ਸ਼ੇਰੀ ਪੰਜਾਬ AM 600 ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਇਹ ਹੈ ਦ ਨਵਜੋਤ ਢਿੱਲੋਂ ਸ਼ੋਅ। ਅੱਜ ਦੇ ਇਸ ਸ਼ੋਅ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਜੀ ਆਇਆਂ ਨੂੰ ਕਹਿੰਦੀ ਹਾਂ। ਅੱਜ ਇਸ ਪ੍ਰੋਗਰਾਮ ਦੇ ਵਿੱਚ ਜਿਸ ਮੁੱਦੇ 'ਤੇ ਗੱਲ ਕਰਨੀ ਹੈ, ਮੁੱਦਾ ਗੰਭੀਰ ਹੈ ਅਤੇ ਉਹ ਗੰਭੀਰ ਧਿਆਨ ਦੀ ਵੀ ਮੰਗ ਕਰਦਾ ਹੈ। ਆਪਾਂ ਦਿਨ ਆਏ ਜਦੋਂ BC ਦੇ ਵਿੱਚ ਗੱਲਾਂ ਬਾਤਾਂ ਕਰਦੇ ਹਾਂ ਕਿ BC ਦੇ ਵਿੱਚ ਕੀ ਹੋ ਰਿਹਾ ਹੈ। ਜਿਨ੍ਹਾਂ ਘਰਾਂ ਦੇ ਵਿੱਚ ਬੱਚੇ ਜਵਾਨ ਹੋ ਰਹੇ, ਉਹਨਾਂ ਘਰਾਂ ਦੇ ਵਿੱਚ ਜ਼ਿਆਦਾ ਪਰੇਸ਼ਾਨੀ ਹੈ। ਲੋਕਾਂ ਨੂੰ ਮਨ ਦੇ ਵਿੱਚ ਸਹਿਮ ਹੈ, ਡਰ ਹੈ ਕਿ ਬੱਚੇ ਸਾਡੇ ਕਿਸੇ ਗਲਤ ਕੰਪਨੀ ਦੇ ਵਿੱਚ ਨਾ ਪੈ ਜਾਣ। ਅਸੀਂ ਵੱਖੋ ਵੱਖਰੇ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਕਰਦੇ ਹਾਂ, ਗਲਤ ਕੰਪਨੀ ਜਾਂ ਕਿਸੇ ਮਾੜੀ ਸੰਗਤ ਵਗੈਰਾ ਵਗੈਰਾ। ਅਸੀਂ ਉਹ ਕਹਿਣਾ ਨਹੀਂ ਚਾਹੁੰਦੇ ਹੁੰਦੇ ਜੋ ਅਸਲ ਦੇ ਵਿੱਚ ਸਾਡੇ ਮਨ ਦੇ ਵਿੱਚ ਹੁੰਦਾ, ਉਹ ਜ਼ੁਬਾਨ 'ਤੇ ਨਹੀਂ ਆਉਂਦਾ। ਜ਼ਿਆਦਾ ਜਿਹੜਾ ਖਤਰਾ ਮਾਪੇ ਇੱਥੇ ਮਹਿਸੂਸ ਕਰਦੇ ਆ ਕਿ ਬੱਚੇ ਕਿਸੇ ਡਰੱਗਸ ਵਾਲੇ ਪਾਸੇ ਨਾ ਤੁਰ ਪੈਣ, ਇਹ ਨਸ਼ਾ ਖਾਣ ਪੀਣ ਨਾ ਲੱਗ ਜਾਣ, ਜਾਂ ਫਿਰ ਇਸ ਤਰ੍ਹਾਂ ਨਾ ਹੋਵੇ ਕਿ ਜਿਹੜੀ ਡਰੱਗਸ ਦੀ ਡੀਲਿੰਗ ਹੁੰਦੀ ਹੈ, ਕੋਈ ਇਸ ਤਰ੍ਹਾਂ ਜਿਹੜੇ ਗੈਂਗਸ ਆ ਉਹਨਾਂ ਦੇ ਨਾਲ ਜੁੜ ਜਾਣ। ਕਿਉਂ ਸਾਡੇ ਮਨਾਂ ਦੇ ਵਿੱਚ ਇਹ ਗੱਲ ਹੈਗੀ ਹੈ? ਸਾਨੂੰ ਤਾਂ ਇਸ ਗੱਲ ਦਾ ਭਰੋਸਾ ਹੋਣਾ ਚਾਹੀਦਾ ਹੈ ਕਿ BC ਦੇ ਵਿੱਚ ਜਦੋਂ ਸਰਕਾਰ ਨੇ ਇਸ ਚੀਜ਼ ਨੂੰ ਰੀਅਲਾਈਜ਼ ਕਰ ਲਿਆ ਸੀ, ਸਾਲ 2016 ਦੀ ਗੱਲ ਹੈ, ਕਿ ਇਹ ਤਾਂ ਕੰਮ ਲਗਾਤਾਰ ਵੱਧਦਾ ਜਾ ਰਿਹਾ, ਜਾਂ ਉਸ ਤੋਂ ਪਹਿਲਾਂ ਗੈਂਗ ਵਾਇਲੈਂਸ ਦੀ ਭੇਂਟ ਇੰਨੇ ਜ਼ਿਆਦਾ ਨੌਜਵਾਨ ਚੜ੍ਹ ਗਏ ਸੀ, ਇੰਨੀਆਂ ਡੈਥਸ ਹੋ ਗਈਆਂ ਸੀ। ਅਤੇ 2016 ਦੇ ਵਿੱਚ ਜਦੋਂ ਗਵਰਨਮੈਂਟ ਨੇ ਇਹ ਗੱਲ ਰੀਅਲਾਈਜ਼ ਕੀਤੀ ਕਿ ਭਾਈ ਇਹ ਤਾਂ ਇੱਕ ਐਮਰਜੈਂਸੀ ਬਣ ਰਹੀ ਹੈਗੀ ਆ, ਇਹ ਸਾਨੂੰ ਸਮਝਣ ਦੀ ਜ਼ਰੂਰਤ ਹੈ ਕਿ ਇਹਦਾ ਜਿਹੜਾ ਰਿਜ਼ਲਟ ਹੈ ਉਹ ਬਹੁਤ ਮਾੜਾ ਹੈ। ਹੁਣ ਰੋਜ਼ ਗੱਲਾਂ ਇਹਨਾਂ ਦੇ ਦੌਰਾਨ ਹੋਰ ਉੱਠ ਪਈਆਂ ਨੇ ਕਿ ਜਿਹੜਾ ਯੂਥ ਇੱਥੇ, ਸਪੈਸ਼ਲੀ ਸਾਡੇ ਭਾਈਚਾਰੇ ਦਾ ਯੂਥ ਹੈ, ਜੇ ਆਪਾਂ ਕਹਿ ਲਈਏ ਕਿ ਇੰਡੋ ਕੈਨੇਡੀਅਨ ਕਮਿਊਨਿਟੀ ਦਾ, ਕਿਤੇ ਨਾ ਕਿਤੇ ਪਾਸੇ ਦੇਖੀਏ ਕਿ ਉਹ ਬਦਨਾਮ ਹੋ ਰਿਹਾ ਹੈ। ਦੂਸਰੇ ਪਾਸੇ ਬਦਨਾਮੀ ਇਸ ਗੱਲ ਦੀ ਵੀ ਹੋ ਰਹੀ ਹੈ ਕਿ ਇਹ ਲੋਕ ਸ਼ਾਇਦ ਡਰੱਗਸ ਦੇ ਨਾਲ ਇੰਨੇ ਕੁ ਜ਼ਿਆਦਾ ਜੁੜੇ ਹੋਏ ਆ ਕਿ ਜਿਹੜੇ ਨਵੇਂ ਵੀ ਲੋਕ ਆ ਰਹੇ ਆ, ਉਹ ਵੀ ਆ ਕੇ ਇਸ ਚੀਜ਼ ਤੋਂ ਆਪਣੇ ਆਪ ਨੂੰ ਵੱਖਰਾ ਨਹੀਂ ਕਰ ਸਕਦੇ। ਪੰਜਾਬ ਦੇ ਵਿੱਚੋਂ ਲੋਕ ਲਗਾਤਾਰ ਆਪਣੇ ਬੱਚਿਆਂ ਨੂੰ ਇੱਥੇ ਇਹ ਕਹਿ ਕੇ ਭੇਜੀ ਜਾ ਰਹੇ ਆ ਕਿ ਪੰਜਾਬ ਦੇ ਵਿੱਚ ਹੁਣ ਕੁਝ ਨਹੀਂ ਰੱਖਿਆ, ਪੰਜਾਬ ਨਸ਼ਿਆਂ ਦੇ ਨਾਲ ਗ੍ਰਸਤ ਹੋ ਗਿਆ, ਸਾਡੇ ਬੱਚੇ ਸੇਫ ਨਹੀਂ ਹੈਗੇ, ਇਸ ਲਈ ਇਹਨਾਂ ਨੂੰ ਅਸੀਂ ਬਾਹਰਲੇ ਮੁਲਕਾਂ 'ਚ ਭੇਜ ਰਹੇ ਹਾਂ। ਹੁਣ ਉਲਟਾ ਸਿਲਸਿਲਾ ਸ਼ੁਰੂ ਹੋ ਗਿਆ। ਜੇ ਉਹ ਬੱਚੇ ਇੱਥੇ ਆ ਰਹੇ ਆ, ਉਹਨਾਂ ਦੀਆਂ ਲਾਸ਼ਾਂ ਉੱਥੇ ਪਹੁੰਚ ਰਹੀਆਂ ਨੇ ਅਗੇਨ। ਫਿਰ ਜਾਣਾ ਹੋਵੇ ਤਾਂ ਕਿੱਧਰ ਨੂੰ ਜਾਣਾ ਹੋਵੇ? ਉੱਥੋਂ ਇੱਧਰ ਨੂੰ ਆ ਰਹੇ ਆ, ਇੱਧਰੋਂ ਲਾਸ਼ਾਂ ਜਾ ਰਹੀਆਂ ਨੇ, ਉੱਥੋਂ ਉਹਨਾਂ ਨੇ ਬਿਹਤਰ ਜ਼ਿੰਦਗੀ ਲਈ ਇੱਥੇ ਭੇਜਿਆ ਸੀ। ਇਹਦੇ ਦੌਰਾਨ ਕਈ ਤਰ੍ਹਾਂ ਦੇ ਜਿਹੜੇ ਖਿਆਲਾਤ ਸਾਹਮਣੇ ਆ ਰਹੇ ਹੈਗੇ ਆ ਕਿ ਇਹ ਹੋ ਕੀ ਰਿਹਾ। ਜੇ ਪੰਜਾਬ ਦੇ ਵਿੱਚ ਇਹ ਸਿਚੁਏਸ਼ਨ ਸੀ, ਇੱਥੇ BC ਦੇ ਵਿੱਚ ਜਿੱਥੇ ਅਸੀਂ ਇੱਕ ਵਧੀਆ ਮੁਲਕ ਦੇ ਵਿੱਚ ਬੈਠੇ ਹੋਣ ਦਾ ਦਾਅਵਾ ਕਰਦੇ ਹਾਂ, ਇੱਥੇ ਵੀ ਇਹੀ ਸਭ ਕੁਝ ਹੋ ਰਿਹਾ। ਰਾਦਰ ਪੰਜਾਬ ਨਾਲੋਂ ਵੀ ਹਾਲਤ ਦੇਖੀ ਜਾਵੇ ਤਾਂ ਖਰਾਬ ਹੈ। ਹੁਣ ਅੰਕੜੇ ਕੱਢ ਕੇ ਤੁਸੀਂ ਦੇਖ ਲਓ ਕਿ ਸਾਲ ਦੇ ਵਿੱਚ ਕਿੰਨੀਆਂ ਡੈਥਸ ਹੋ ਰਹੀਆਂ ਨੇ। ਮੈਂ ਕੁਝ ਅੰਕੜਿਆਂ 'ਤੇ ਝਾਤ ਮਾਰ ਰਹੀ ਸੀ, ਜਿੱਥੇ ਮੈਂ ਦੇਖ ਰਹੀ ਸੀ ਕਿ ਕਹਿੰਦੇ ਕਿ ਤਕਰੀਬਨ ਸਾਨੂੰ ਰੋਜ਼ ਦੇ ਆਧਾਰ ਦੇ ਉੱਤੇ ਅਸੀਂ ਦੇਖੀਏ ਕਿ 5-6 ਡੈਥਸ ਜਿਹੜੀਆਂ ਉਹ ਡੇਲੀ ਬੇਸਿਸ 'ਤੇ ਹੋ ਰਹੀਆਂ ਆ। BC ਐਮਰਜੈਂਸੀ ਹੈਲਥ ਸਰਵਿਸਿਜ਼ ਵਾਲਿਆਂ ਦੇ ਵੀ ਮੈਂ ਅੰਕੜੇ ਕੱਢ ਕੇ ਦੇਖੇ ਕਿ ਜਦੋਂ 2016 ਦੇ ਵਿੱਚ ਸਰਕਾਰ ਨੇ ਇਹ ਐਮਰਜੈਂਸੀ ਡਿਕਲੇਅਰ ਕਰ ਦਿੱਤੀ ਕਿ BC ਦੇ ਵਿੱਚ ਓਵਰਡੋਜ਼ਸ ਦੇ ਨਾਲ ਬਹੁਤ ਲੋਕ ਮਰ ਰਹੇ ਆ, ਉਹਨਾਂ ਦਿਨਾਂ ਦੇ ਵਿੱਚ, ਅਤੇ ਜੇ ਆਪਾਂ ਅੱਜ ਇੰਨੇ ਸਾਲਾਂ ਬਾਅਦ ਦੇਖੀਏ, ਸਾਲ 2023 ਦੇ ਵਿੱਚ ਜਿਹੜੀ ਹਾਲਤ ਹੈ ਕੋਈ ਉਹ ਬਿਹਤਰ ਨਹੀਂ ਹੈਗੀ। ਮੈਂ ਅੰਕੜੇ ਦੱਸ ਰਹੀ ਹਾਂ ਤੁਹਾਨੂੰ ਕਿ ਸਾਲ 2016 ਦੇ ਵਿੱਚ ਜਿਹੜਾ BC ਐਮਰਜੈਂਸੀ ਹੈਲਥ ਸਰਵਿਸਿਜ਼ ਵਾਲੇ ਸੀ, ਉਹਨਾਂ ਨੇ ਕਿਹਾ ਸੀ ਕਿ ਸਾਨੂੰ ਜਿਹੜੀਆਂ ਓਵਰਡੋਜ਼ ਦੇ ਕਰਕੇ ਕਾਲਸ ਆ ਰਹੀਆਂ, ਉਹਨਾਂ ਦੀ ਸੰਖਿਆ ਕਿੰਨੀ ਸੀ। ਉਸ ਵੇਲੇ 2016 ਦੇ ਵਿੱਚ ਟੋਟਲ ਸੰਖਿਆ ਜਿਹੜੀ ਇਸ ਤਰ੍ਹਾਂ ਦੀ ਓਵਰਡੋਜ਼ ਕਾਲਸ ਦੀ ਸੀ, ਉਹ 19,275 ਸੀ। 2021 ਦੇ ਅੰਕੜੇ ਮੇਰੇ ਕੋਲ ਸੀ, 22 ਦੇ ਨਹੀਂ। 2021 ਦੇ ਵੀ ਮੈਂ ਤੁਹਾਡੇ ਨਾਲ ਸਾਂਝੇ ਕਰ ਦਿੰਦੀ ਹਾਂ। 35,525 ਓਵਰਡੋਜ਼ ਕਾਲਸ ਜਿਹੜੀਆਂ ਉਹਨਾਂ ਨੂੰ ਆਈਆਂ। ਹੁਣ ਤੁਸੀਂ ਹਿਸਾਬ ਲਾ ਲਓ ਕਿ ਤਕਰੀਬਨ ਇਹ ਦੁੱਗਣੀ ਵਾਲੀ ਜਿਹੜੀ ਸੰਖਿਆ ਹੋ ਗਈ ਹੈ। ਵੈਨਕੂਵਰ ਦੇ ਵਿੱਚ, ਸਰੀ ਦੇ ਵਿੱਚ, ਐਬਸਫੋਰਡ ਦੇ ਵਿੱਚ, ਕਲੋਨਾ ਦੇ ਵਿੱਚ, ਇਹ ਮੁੱਖ ਤੌਰ 'ਤੇ ਇਹਨਾਂ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਕਾਲਸ ਦੀ ਸੰਖਿਆ ਲਗਾਤਾਰ ਦੁੱਗਣੀ ਹੋਈ ਹੈ, ਜੇ ਕਈ ਥਾਵਾਂ 'ਤੇ ਦੁੱਗਣੇ ਨਾਲੋਂ ਵੱਧ ਵੀ ਹੈ। ਹੁਣ ਇਸ ਸਥਿਤੀ 'ਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ,
ਪਰ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ 2 ਇਹੋ ਜਿਹੇ ਗੈਸਟ ਮੈਂ ਸ਼ਾਮਿਲ ਕੀਤੇ ਆ ਜਿਹੜੇ ਨੌਜਵਾਨ ਨੇ ਅਤੇ ਉਹਨਾਂ ਦੀ ਜਿਹੜੀ ਸਟੱਡੀ ਹੈ, ਉਹਨਾਂ ਦੀ ਰਿਸਰਚ ਹੈ, ਉਹ ਖਾਸ ਕਰਕੇ ਇਸੇ ਨੂੰ ਹੀ ਫੋਕਸ ਕਰਕੇ ਕਰ ਰਹੇ ਨੇ। ਇਹ ਜਿਹੜੀ ਸਿਚੁਏਸ਼ਨ ਇੱਥੇ ਸਾਡੀ ਬਣੀ ਹੋਈ ਹੈ, ਇਸ ਸਮੱਸਿਆ ਨੂੰ ਕਿਵੇਂ ਸੁਲਝਾਇਆ ਜਾ ਸਕਦਾ, ਸ਼ਾਇਦ ਇਹਨਾਂ ਦੇ ਕੋਲ ਕੁਝ ਸੁਜੈਸ਼ਨਸ ਵੀ ਹੋਣਗੀਆਂ। ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ 2 ਮਹਿਮਾਨ, ਪਹਿਲੇ ਨੇ ਟਾਈਸਨ ਸਿੰਘ ਕੈਲਸਲ, ਜਿਹੜੇ ਕਿ ਇੱਕ ਟ੍ਰੇਨਡ ਸੋਸ਼ਲ ਵਰਕਰ ਨੇ, PhD ਦੇ ਸਟੂਡੈਂਟ ਨੇ SFU ਦੇ ਵਿੱਚ। ਟਾਈਸਨ, ਵੈਲਕਮ ਟੂ ਸ਼ੇਰੇ ਪੰਜਾਬ। ਥੈਂਕ ਯੂ ਫॉर ਹੈਵਿੰਗ ਮੀ ਨਵਜੋਤ। ਇਹਨਾਂ ਦੇ ਨਾਲ ਨੇ ਇਸ ਵੇਲੇ ਅਨਮੋਲ ਸਵੈਚ, ਜਿਹੜੇ ਆਪਣੀ ਮਾਸਟਰਸ ਡਿਗਰੀ ਕਰ ਰਹੇ ਨੇ SFU ਤੋਂ। ਅਨਮੋਲ, ਵੈਲਕਮ ਜੀ ਆਇਆਂ ਨੂੰ। ਹਾਈ, ਥੈਂਕ ਯੂ ਫॉर ਹੈਵਿੰਗ ਅਸ। ਸੋ ਅਨਮੋਲ, ਮੈਂ ਬਹੁਤ ਕੁਝ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੈ ਐਂਡ ਟਾਈਸਨ ਬਾਰੇ ਮੈਂ ਆਪਣੇ ਸੁਣਨ ਵਾਲੇ ਨੂੰ ਦੱਸਣਾ ਚਾਹੁੰਦੀ ਕਿ ਟਾਈਸਨ ਅੰਗਰੇਜ਼ੀ ਸਮਝਦੇ ਆ, ਅੰਗਰੇਜ਼ੀ ਬੋਲਦੇ ਆ। ਅਨਮੋਲ ਪੰਜਾਬੀ ਅਤੇ ਅੰਗਰੇਜ਼ੀ ਦੋਨੇ ਹੀ ਸਮਝਦੇ ਨੇ। ਇਹ ਪੰਜਾਬੀ ਅਤੇ ਅੰਗਰੇਜ਼ੀ ਦੋਹਾਂ ਭਾਸ਼ਾਵਾਂ ਦੇ ਵਿੱਚ ਗੱਲ ਕਰਨਗੇ। ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਾਂ ਇਹਨਾਂ ਕੋਲੋਂ ਇਹਨਾਂ ਦੀ ਹੀ ਆਪਾਂ ਡਿਟੇਲ ਜਾਣਦੇ ਹਾਂ। ਸੋ ਟਾਈਸਨ, ਕੈਨ ਯੂ ਇੰਟਰੋਡਿਊਸ yourself to our audience, please? Yeah, thank you for the introduction. And yeah, still working on my language skills, but my name's Tyson Singh Khalsal. I'm a PhD student at Simon Fraser University in the Faculty of Health Sciences, and part of my research looks at drug policy. I'm also, and I have been a outreach social worker in Vancouver's downtown east side since 2018, and I worked various frontline positions before that. So what's the exact topic of your PhD? Yeah, my PhD will look more at police accountability around the way police treat drug users in the province. But along with that, I'll be doing smaller projects with my supervisor around other aspects of drug policy too. Anmol? Hi, yes, sat sri akal everybody. मैं भी master's student at SFU. मैं of the research कर रही हैं on looking at how toxicity in the drug supply, so ਜਿਹੜੇ unregulated drug markets ਉਹਦੇ ਵਿੱਚ ਜਿਹੜੇ drugs available ਨੇ ਉਹ like we don't know ਉਹਨਾਂ ਦੇ ਵਿੱਚ ਕੀ ਹੈ, right? Like you're it's all unregulated and everything is mixed and laced with different things, and we don't know. And ਮੈਂ research ਕਰ ਰਹੀ ਹਾਂ ਵੀ ਉਹ ਜਿਹੜੇ ਲੋਕ ਵਰਤਦੇ ਨੇ ਉਹ drugs ਵੀ ਉਹਨਾਂ ਨੂੰ violence ਨੂੰ ਕਿਵੇਂ vulnerable ਨੇ ਵੀ like ਜੇ ਤੁਹਾਨੂੰ ਪਤਾ ਨਹੀਂ ਤੁਸੀਂ ਕੀ ਵਰਤ ਰਹੇ ਹੋ, like how ਉਹਦਾ effect ਕੀ ਹੁੰਦਾ, and how the nature of the drug market being unregulated opens people up to violence and experiencing other social harms. Yeah, मैं hun kush salan de for the last few years मैं kush salan the like harm reduction vich ite in the Lower Mainland and Victoria vich interest hai and thoda kam kita, and just we're both very passionate about how a larger issue of prohibition apni community nu impact kar raha hai. ਓਕੇ, ਇਸ ਤੋਂ ਪਹਿਲਾਂ ਕਿ ਆਪਾਂ ਅੱਗੇ ਚੱਲੀਏ, ਮੈਂ ਥੋੜ੍ਹਾ ਜਿਹਾ ਸਾਡੇ ਸੁਣਨ ਵਾਲਿਆਂ ਨੂੰ ਜੇ ਤੁਸੀਂ ਡਿਸਕਰਾਈਬ ਕਰ ਸਕੋ। ਅਸੀਂ ਅਕਸਰ ਰਿਸਰਚ ਦੀ ਗੱਲ ਕਰਦੇ ਹਾਂ, ਜਿਹੜੇ ਕੋਈ ਸਕੋਲਰਸ ਰਿਸਰਚ ਕਰਦੇ ਆ, ਅਸੀਂ ਰਿਸਰਚ ਜ਼ਰੂਰ ਸ਼ੇਅਰ ਕਰ ਦਿੰਦੇ ਹਾਂ, ਰਿਸਰਚ ਦਾ ਰਿਜ਼ਲਟ ਜਿਹੜਾ ਉਹ ਸ਼ੇਅਰ ਕਰ ਦਿੰਦੇ ਹਾਂ। ਜੇ ਅਨਮੋਲ ਥੋੜ੍ਹਾ ਜਿਹਾ ਤੁਸੀਂ ਦੱਸ ਸਕੋ ਕਿ ਜਿਹੜੀ ਤੁਸੀਂ ਸਟੱਡੀ ਕਰ ਰਹੇ ਹੋ ਉਹਦੇ ਵਿੱਚ ਤੁਹਾਨੂੰ ਕੀ ਕੀ ਕਰਨਾ ਪੈਂਦਾ, ਕਿਹਨਾਂ ਲੋਕਾਂ ਦੇ ਨਾਲ ਪ੍ਰੈਕਟੀਕਲੀ ਡੀਲ ਕਰਨਾ ਪੈਂਦਾ, ਇੰਟਰੈਕਟ ਕਰਨਾ ਪੈਂਦਾ, ਕਿਸੇ ਲੋਕੇਸ਼ਨਸ 'ਤੇ ਜਾਣਾ ਪੈਂਦਾ, ਜੇ ਥੋੜ੍ਹੀ ਉਹਦੇ ਬਾਰੇ ਵੀ ਦੱਸ ਸਕੋ। Sure, yeah. So ਬਹੁਤ ਤਰ੍ਹਾਂ ਦੇ ਰਿਸਰਚ ਹੈਗੇ ਨੇ, like ਵੀ ਜੇ ਤੁਸੀਂ ਜਿਹੜੀ ਸਪੈਸੀਫਿਕਲੀ ਤੁਸੀਂ ਕਰ ਰਹੇ ਹੋ। ਮੈਂ ਸਪੈਸੀਫਿਕਲੀ ਕਰ ਰਹੀ ਹਾਂ, yeah. So ਮੈਂ ਇੱਕ so ਜਿਹੜੇ ਗਰੁੱਪ ਤੋਂ ਮੈਂ ਡੇਟਾ ਵਰਤਣਾ ਉਹ ਬਹੁਤ ਸਾਲਾਂ ਦਾ ਇੱਕ ਚੱਲ ਰਿਹਾ cohort, so ਉਹਦਾ ਮਤਲਬ ਹੈਗਾ ਵੀ ਉਹ ਡੇਟਾ I think maybe 20-30 years they collect ਕਰਦੇ ਨੇ, ਤੇ ਉਹ ਲੋਕਾਂ ਨੂੰ ਇੰਟਰਵਿਊ ਕਰਦੇ ਨੇ ਬਹੁਤ ਜ਼ਿਆਦਾ ਸਵਾਲਾਂ 'ਤੇ, ਤੇ ਉਹ ਸਵਾਲਾਂ ਦੇ like notes ਲੈਂਦੇ ਨੇ, and so over time we have ਬਹੁਤ like historical information ਹੈਗਾ ਤੇ short term ਵੀ ਹੈਗਾ, and so ਨਾਲ ਦੀ ਨਾਲ ਜਿਹੜਾ ਕੁਛ society ਵਿੱਚ ਹੋ ਰਿਹਾ ਉਹ ਦੇਖ ਕੇ ਜਿਹੜਾ data collect ਕੀਤਾ ਹੁੰਦਾ ਹਜ਼ਾਰ plus ਲੋਕਾਂ ਤੋਂ ਜਿਹੜੇ drugs ਵਰਤਦੇ ਨੇ, ਉਹ data ਵਿੱਚੋਂ let's say like ਹੁਣੇ ਜੇ ਆਪਾਂ ਦੇਖ ਰਹੇ like we ask people ਵੀ ਉਹਨਾਂ ਦੇ questions ਬਾਰੇ drug use ਦੇ related, ਉਹਨਾਂ ਦੇ like social situations ਬਾਰੇ, like ਉਹ ਕਿੱਥੇ ਰਹਿੰਦੇ ਨੇ, like ਕੀ ਕਰਦੇ ਨੇ, ਉਹਨਾਂ ਦੇ recent ਕੀ experiences ਹੋਏ ਨੇ, and all of that, and then ਉਹਦੇ ਵਿੱਚੋਂ like ਜਿਹੜੇ ਆਪਣੀ society ਵਿੱਚ ਸਵਾਲ ਹੈਗੇ ਨੇ ਉਹ data ਨੂੰ ਵਰਤਦੇ ਆ ਦੇਖਣ ਨੂੰ ਵੀ if I'm curious ਵੀ ਇਹ ਜੇ ਮੈਂ just theory like one example ਸੋਚੀਏ ਜੇ ਮੈਨੂੰ ਲੱਗਦਾ ਵੀ ਜਿਹੜੇ ਲੋਕ ਇਹ ਜਗ੍ਹਾ 'ਚ ਰਹਿੰਦੇ ਨੇ ਉਹਨਾਂ ਨੂੰ ਜ਼ਿਆਦਾ ਇਹ ਪ੍ਰੋਬਲਮ ਹੁੰਦੀ ਹੈ, so now we can look at the data and say
yes or no bia ho rea. And so like that's kind of what it is. It's the Vancouver rich people who use drugs. Yeah. So Tyson, what are you aiming to get out of this research you are doing? Yeah, I mean, a number of things. I think the way that criminalization has harmed drug users has led to stigma around drug use, and has interfered with the overdose response in this province, has led to a number of deaths. So I'm hoping that we can have a new mechanism to keep police accountable, and I'm hoping that we can destigmatize drug use a little bit, especially in our communities where people don't always feel comfortable coming forward with their use or asking for help. ਸਾਡੇ ਸੁਣਨ ਵਾਲੇ ਇਸ ਗੱਲ ਤੋਂ ਅਵੇਅਰ ਨੇ ਕਿ ਕਈ ਤਰ੍ਹਾਂ ਦੀਆਂ ਡਿਸਕਸ਼ਨਸ ਚੱਲਦੀਆਂ ਨੇ ਕਿ ਵੀ ਜਿਹੜੇ ਕੁਝ ਸਪੈਸੀਫਿਕ ਡਰੱਗਸ ਹੈਗੇ ਆ ਉਹਨਾਂ ਨੂੰ ਲੀਗਲਾਈਜ਼ ਕਰ ਦਿੱਤਾ ਜਾਣਾ ਚਾਹੀਦਾ। ਪਿਛਲੇ ਸਮੇਂ ਦੇ ਦੌਰਾਨ ਮੈਰਵਾਨਾ ਨੂੰ ਜਦੋਂ ਲੀਗਲਾਈਜ਼ ਕੀਤਾ ਗਿਆ ਉਦੋਂ ਵੀ ਦੋ ਹੀ ਪਾਸੇ ਦੀ ਡਿਸਕਸ਼ਨ ਚੱਲ ਰਹੀ ਸੀ ਕਿ ਵੀ ਇਹ ਫਾਇਦਾ ਆ ਨੁਕਸਾਨ ਆ ਜਾਂ ਪ੍ਰੋਜ਼ ਕੌਨ ਜਿਹੜੇ ਉਹ ਡਿਸਕਸ ਕੀਤੇ ਗਏ ਸੀ। ਹੁਣ ਬਹੁਤ ਸਾਰੇ ਇਹੋ ਜਿਹੇ ਹੋਰ ਡਰੱਗਸ ਆ ਜਿਨ੍ਹਾਂ ਦਾ ਜ਼ਿਕਰ ਆ ਰਿਹਾ ਹੈ, ਪਰ ਓਵਰਆਲ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਉਹ ਇਹ ਹੈ ਕਿ ਹੁਣ ਜਿਹੜੀਆਂ ਡੈਥਸ ਹੋ ਰਹੀਆਂ ਹੈਗੀਆਂ, ਜੇ ਮੈਂ ਆਪਣੀ ਕਮਿਊਨਿਟੀ ਦੀ ਖਾਸ ਕਰਕੇ ਜਦੋਂ ਮੈਂ ਆਪਣੀ ਕਮਿਊਨਿਟੀ ਕਹਿ ਰਹੀ ਹਾਂ ਕਿ ਜਿਹੜੇ ਲੋਕ ਇਸ ਸਟੇਸ਼ਨ ਨੂੰ ਸੁਣ ਰਹੇ ਆ ਜਿਹੜੇ ਪੰਜਾਬੀ ਹਿੰਦੀ ਅੰਗਰੇਜ਼ੀ ਹੈ ਨਾ ਲੈਂਗੁਏਜਿਸ ਸਮਝਦੇ ਹੈਗੇ ਆ, ਇੱਕ ਪਿਛਲੇ ਦਿਨੀ ਇੱਕ ਆਰਟੀਕਲ ਸਾਹਮਣੇ ਆਇਆ ਜਿਹਦੇ ਵਿੱਚ ਇਹ ਗੱਲ ਖਾਸ ਕਰਕੇ ਕੀਤੀ ਗਈ ਹੈ ਕਿ ਜਿਹੜੇ ਸਾਡੇ ਕੋਲ ਸਟੂਡੈਂਟਸ ਆ ਰਹੇ ਚਾਹੇ ਇੰਟਰਨੈਸ਼ਨਲ ਸਟੂਡੈਂਟਸ ਹੈਗੇ, ਜਿਹੜਾ ਯੂਥ ਹੈਗਾ ਆ ਵੱਡੀ ਗਿਣਤੀ ਦੇ ਵਿੱਚ ਉਹ ਵਲਨੇਬਲ ਇਹਨਾਂ ਦਾ ਹੈਗਾ। ਤੁਸੀਂ ਵਲਨੇਬਿਲਿਟੀ ਦੀ ਹੁਣੇ ਗੱਲ ਕਰਕੇ ਹਟੇ ਅਨਮੋਲ। ਸੋ ਤੁਹਾਡੇ ਕੋਲ ਕੁਛ ਹੈ ਇਸ ਸਿਲਸਿਲੇ 'ਚ ਕਹਿਣ ਲਈ ਕਿ ਜਿਹੜਾ ਇੰਡੀਆ ਤੋਂ ਸਪੈਸ਼ਲੀ ਯੂਥ ਆਇਆ ਹੈ, ਕਿਉਂਕਿ ਮੈਂ ਅਗਲੇ ਹਿੱਸੇ ਦੇ ਵਿੱਚ ਆਪਣੇ ਗਿਆਨੀ ਨਰਿੰਦਰ ਸਿੰਘ ਹੁਣਾਂ ਨਾਲ ਵੀ ਗੱਲ ਕਰਨੀ ਆ ਜਿਨ੍ਹਾਂ ਨੇ ਆਪਣੇ ਵੱਲੋਂ ਉਸ ਆਰਟੀਕਲ ਦੇ ਵਿੱਚ ਇਹ ਗੱਲ ਸਾਡੇ ਨਾਲ ਸਾਡੇ ਜਿੰਨੇ ਲਿਸਨਰ ਨੇ ਜਾਂ ਰੀਡਰਸ ਨੇ ਉਹਨਾਂ ਦੇ ਨਾਲ ਸਾਂਝੀ ਕੀਤੀ ਹੈ। ਜ਼ਿਕਰ ਕਰਨਾ ਚਾਹੁੰਦੀ ਹਾਂ, ਕਹਿੰਦੇ ਕਿ ਸਾਨੂੰ ਮਿਲੀਆਂ 80% ਰਿਪੋਰਟਾਂ ਦੇ ਵਿੱਚ ਅਸੀਂ ਇਹ ਨੋਟ ਕੀਤਾ ਹੈ ਕਿ ਮੌਤ ਦਾ ਕਾਰਨ ਡਰੱਗ ਨਾਲ ਸੰਬੰਧਿਤ ਹੁੰਦਾ ਹੈ, ਪਰ ਬਿਕੋਜ਼ ਸਟਿਗਮਾ ਉਹਦੇ ਨਾਲ ਅਟੈਚਡ ਹੈ। ਕਿਸੇ ਵੀ ਤਰ੍ਹਾਂ ਦੀ ਜਿਹੜੀ ਜੇ ਡਰੱਗ ਦੇ ਨਾਲ ਡੈਥ ਹੁੰਦੀ ਹੈ ਲੋਕ ਕੋਈ ਹੋਰ ਐਕਸਕਿਊਜ਼ ਬਣਾ ਕੇ ਪੇਸ਼ ਕਰ ਦਿੰਦੇ ਆ ਕਿ ਸੁੱਤਾ ਹੀ ਰਹਿ ਗਿਆ ਬੱਚਾ ਸਾਡਾ ਜਾਂ ਉਹਨੂੰ ਹਾਰਟ ਅਟੈਕ ਹੋ ਗਿਆ। Tyson, would you like to comment on the stigma attached with the drug use? Yeah, for sure. I think a lot of people in our ethnic community don't always want to discuss their drug use. It's still seen as like a shameful act in many cases, but I think there's a lot of work to do to normalize drug use. And I also think that right now we're having this conversation around normalizing drug use, and I think that an important context is that for many years, for centuries in Punjab, like people use drugs without dying, and I think that's like a really important thing to touch on, is that policies that have been implemented have led to an unstable, unregulated, unpredictable drug market, and stigmatize into that in the sense that we continue to criminalize drug use, and those things are tied together very strongly. The criminalization of drug use adds to stigma, and stigma towards drug users slows us down in terms of reducing the criminalization of drug use. And I'll just say that like prohibition policies were imposed in Canada for reasons attached to racism, and the same thing was done in Punjab during the Indian Hemp Commission of the 1850s. So prohibition is imposed by like colonial forces, and we can look at our history to understand that we used to have a much different relationship to drug use, and it did not lead to death. ਅਸੀਂ ਅਨਮੋਲ ਇੰਡੀਆ ਦੇ ਵਿੱਚ ਅਸੀਂ ਜਦੋਂ ਛੋਟੇ ਹੁੰਦੇ ਸੀ ਅਸੀਂ ਦੇਖਦੇ ਹੁੰਦੇ ਸੀ ਕਿ ਜਿਹੜੇ ਬਜ਼ੁਰਗ ਆ ਉਹ ਹੁੱਕਾ ਪੀਂਦੇ ਆ, ਈਵਨ ਸ਼ਰਾਬ ਵੀ ਪੀਤੀ ਜਾਂਦੀ ਸੀ। ਇਹ ਕਈ ਲੋਕ ਅਫੀਮ ਦਾ ਵੀ ਸੇਵਨ ਕਰਦੇ ਹੁੰਦੇ ਸੀ, ਡੋਡੇ ਪੀਂਦੇ ਹੁੰਦੇ ਸੀ, ਬਜ਼ੁਰਗਾਂ ਨੂੰ ਅਸੀਂ ਇਹ ਦੇਖਿਆ ਹੋਇਆ। ਅਤੇ ਬੇਸ਼ੱਕ ਇਹ ਬੜਾ ਇੰਡੀਆ ਦੇ ਵਿੱਚ ਸਾਰੀਆਂ ਚੀਜ਼ਾਂ ਇਹ ਓਪਨਲੀ ਹੁੰਦੀਆਂ ਸੀ। ਉਦੋਂ ਅਸੀਂ ਛੋਟੇ ਹੁੰਦੇ ਸੀ, ਸਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਸੀ ਕਿ ਇਹ ਕ੍ਰਿਮੀਨਲਾਈਜੇਸ਼ਨ ਡੀਕ੍ਰਿਮੀਨਲਾਈਜੇਸ਼ਨ ਜਾਂ ਇਹ ਚੀਜ਼ ਹੈ। ਉਦੋਂ ਬੜਾ ਓਪਨਲੀ ਕਹਿੰਦੇ ਸੀ ਕਿ ਫਲਾਣਾ ਬੰਦਾ ਡੋਡਿਆਂ ਦਾ ਸੇਵਨ ਕਰਦਾ ਜਾਂ ਅਫੀਮ ਖਾਂਦਾ ਹੈਗਾ, ਸਾਰਾ ਦਿਨ ਉਹ ਕੰਮ ਕਰਦਾ ਰਹਿੰਦਾ ਅਫੀਮ ਦੀ ਲੋਰ ਦੇ ਵਿੱਚ, ਅਫੀਮ ਦੇ ਨਸ਼ੇ ਦੇ ਵਿੱਚ।
ਜੇ ਥੋੜ੍ਹਾ ਜਿਹਾ ਆਪਾਂ ਹਿਸਟਰੀ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰੀਏ ਕਿ ਵੀ ਇਹ ਸਟਿਗਮਾਟਾਈਜ਼ ਕਿਵੇਂ ਸਿਚੁਏਸ਼ਨ ਜਿਹੜੀ ਆ ਉਹ ਬਣ ਗਈ ਆ ਜਾਂ ਸਟਿਗਮਾ ਕਿੱਦਾਂ ਬਣ ਗਿਆ ਡਰੱਗਸ ਦੇ ਨਾਲ ਜੁੜਿਆ ਕਿ ਈਵਨ ਹੁਣ ਮਾਪੇ ਬੱਚਿਆਂ ਦੇ ਨਾਲ ਗੱਲ ਕਰਨ ਤੋਂ ਡਰਦੇ ਆ, ਬੱਚੇ ਗੱਲ ਸੁਣਨ ਤੋਂ ਪਰਹੇਜ਼ ਕਰਦੇ ਆ ਕਿ ਵੀ ਓਕੇ ਸਾਨੂੰ ਇਸ ਤਰ੍ਹਾਂ ਸਮਝਦੇ ਆ ਇਹ ਇਸ਼ੂ ਹੀ ਇਸ ਤਰ੍ਹਾਂ ਦਾ ਬਣ ਗਿਆ ਕਿ ਅਸੀਂ ਡਿਸਕਸ ਹੀ ਨਹੀਂ ਕਰਨਾ ਚਾਹੁੰਦੇ। ਥੋੜ੍ਹਾ ਜਿਹਾ ਆਪਾਂ ਬੈਕ ਚੱਲੀਏ। ਹਾਂਜੀ ਸੋ ਟਾਈਸਨ ਹੁਣੇ ਕਹਿ ਰਹੇ ਸੀ ਸੋ ਇਹ ਜਿਹੜਾ ਸਟਿਗਮਾ ਹੈਗਾ ਉਹ ਪਾਲਿਸੀ ਨਾਲ ਜੁੜਿਆ ਹੋਇਆ। ਪਾਲਿਸੀ ਤੋਂ ਬਿਨਾਂ ਸਟਿਗਮਾ ਨਹੀਂ ਹੁੰਦਾ। ਜਦੋਂ ਆਪਾਂ ਕੋਈ ਚੀਜ਼ ਨੂੰ ਲੀਗਲ ਤੌਰ 'ਤੇ ਅਲੀਗਲ ਬਣਾਉਂਦੇ ਹਾਂ ਫਿਰ ਆਪਾਂ ਐਜ਼ ਅ ਸੋਸਾਇਟੀ ਆਪਾਂ ਅਫਕੋਰਸ ਸੋਚਾਂਗੇ ਵੀ ਇਹ ਚੀਜ਼ ਗਲਤ ਆ। ਪਰ ਜਿਵੇਂ ਤੁਸੀਂ ਕਹਿ ਰਹੇ ਹੋ ਅੱਗੇ ਪੰਜਾਬ ਦੇ ਵਿੱਚ ਲਾਈਕ ਫੀਮ ਡੋਡੇ ਆਲ ਆਫ ਦੈਟ ਸਾਰੇ ਵਰਤਦੇ ਸੀਗੇ ਤੇ ਹੋ ਸਕਦਾ ਕਈਆਂ ਨੂੰ ਆਪਾਂ ਆਪਣੀ ਕਮਿਊਨਿਟੀ 'ਚ ਦੇਖ ਸਕਦੇ ਹਾਂ ਸ਼ਰਾਬ ਨਾਲ ਕਈ ਲੋਕਾਂ ਨੂੰ ਆਪਣੀ ਕਮਿਊਨਿਟੀ ਵਿੱਚ ਹੈਗੀ ਹੈ ਪ੍ਰੋਬਲਮ, ਕਈਆਂ ਨੂੰ ਨਹੀਂ ਹੈਗੀ। ਪਰ ਜੇ ਲੈਟਸ ਸੇ ਆਪਾਂ ਸ਼ਰਾਬ ਨੂੰ ਐਵੇਂ ਬਣਾ ਦਈਏ ਵੀ ਤੁਹਾਨੂੰ ਪਤਾ ਨਹੀਂ ਤੁਹਾਨੂੰ ਕਿਤੋਂ ਲੀਗਲ ਤੌਰ 'ਤੇ ਖਰੀਦਣੀ ਪੈਣੀ ਹੈ, ਤੁਹਾਨੂੰ ਪਤਾ ਨਹੀਂ ਕਿੱਥੋਂ ਮਿਲਣੀ ਹੈ, ਕਿਸੇ ਦੇ ਘਰੇ ਬਣਾਈ ਹੋਈ ਔਰ ਵਟਐਵਰ ਹੈ ਨਾ, ਅਤੇ ਬਹੁਤ ਕੌਨਸਨਟਰੇਟਿਡ ਅਮਾਊਂਟਸ ਤੇ ਹੋ ਸਕਦੇ ਵੀ ਇੱਕ ਦਿਨ ਤੁਹਾਡੀ ਠੀਕ ਮਿਲ ਰਹੀ ਹੈ ਪਰ ਇੱਕ ਦਿਨ ਸੇਫ ਨਹੀਂ ਹੈਗੀ ਹੈ ਨਾ। ਜੇ ਉਹ ਦਿਨ ਪੁਲਿਸ ਨੇ ਫੜ ਲਈ ਉਹ ਡੀਲਰ ਨੂੰ ਫੜ ਲਿਆ ਅਤੇ ਫਿਰ ਤੁਹਾਨੂੰ ਹੋਰ ਕਿਤੋਂ ਲੈਣੀ ਪਈ ਐਂਡ ਫਿਰ ਆਲ ਆਫ ਅ ਸਡਨ ਜਿਹੜੀ ਤੁਹਾਡੀ ਬਾਡੀ ਯੂਜ਼ਡ ਟੂ ਸੀਗੀ ਹੁਣ ਉਹ ਯੂਜ਼ਡ ਟੂ ਨਹੀਂ ਹੈਗੀ ਅਤੇ ਫਿਰ ਤੁਹਾਡੇ ਨੈਗੇਟਿਵ ਹਾਰਮ ਆਉਣਗੇ ਹੈ ਨਾ। ਐਂਡ ਸੋ ਉਹ ਗੱਲਾਂ ਵਿੱਚੋਂ ਉਹ ਸਟਿਗਮਾ ਆਉਂਦਾ ਹੈ ਜਿਹੜੀ ਇਹ ਗੱਲ ਇਹ ਡਰੱਗਸ ਨੂੰ ਨੈਗੇਟਿਵ ਬਣਾਇਆ ਇਵੇਂ ਗਿਆ। ਇੱਥੇ ਕੈਨੇਡਾ ਵਿੱਚ ਵੀ 1900s ਦੇ ਸ਼ੁਰੂਆਤ ਵਿੱਚ 100 ਸਾਲ ਪਹਿਲਾਂ ਔਰ ਆਈ ਗੈਸ ਹੁਣ 120 years ਪਹਿਲਾਂ ਇਹ ਲੀਗਲ ਨਹੀਂ ਸੀਗਾ। ਪਰ ਜਦੋਂ ਇੱਥੇ ਇਲੀਗਲ ਨਹੀਂ ਸੀਗਾ ਜਦੋਂ ਚਾਈਨੀਜ਼ ਲੋਕ ਵਰਤਦੇ ਸੀ ਓਪੀਐਮ ਉਹ ਗੱਲ ਵਿੱਚੋਂ like white Christian movement ਸੀਗਾ ਵੀ ਇਹ ਗਲਤ ਆ like we shouldn't have this ਵੀ ਹੋਣਾ ਨਹੀਂ ਚਾਹੀਦਾ ਇਹ ਓਪੀਐਮ ਵਰਤਦੇ ਨੇ ਤੇ ਫਿਰ ਇਲੀਗਲ ਬਣਾਇਆ ਗਿਆ। ਪਰ ਜਦੋਂ ਆਪਾਂ ਉਹ ਹਿਸਟਰੀ ਦੇਖਦੇ ਹਾਂ ਉਹ ਇਲੀਗਲ it was ਜਿਵੇਂ racism ਸੀਗਾ ਉਹ ਹੋਰਾਂ ਤੋਂ ਆਪਾਂ ਜਦੋਂ ਹੋਰ ਲੋਕ ਹੁੰਦੇ ਨੇ ਆਪਾਂ ਉਹਨਾਂ ਤੋਂ ਡਰਦੇ ਹਾਂ ਜਾਂ ਆਪਾਂ ਚਾਹੁੰਦੇ ਨਹੀਂ ਉਹ ਸਾਡੀ ਜਗ੍ਹਾ ਜਾ ਕੇ ਰਹਿਣ or whatever ਹੈ ਨਾ। like ਉਹ ਇਹ ਡਰੱਗ ਨੂੰ ਇਲੀਗਲ ਕੋਈ ਕਾਮਨ ਸੈਂਸ ਵਿੱਚੋਂ ਨਹੀਂ ਬਣਾਇਆ ਗਿਆ, ਇਹ ਬਣਾਇਆ ਗਿਆ ਲੋਕਾਂ ਦੇ ਆਪਦੇ ਫੀਲਿੰਗਸ ਵਿੱਚੋਂ ਵੀ ਇਹ ਨਹੀਂ ਅਸੀਂ ਚਾਹੁੰਦੇ। ਅਤੇ ਹੁਣ ਆਪਾਂ ਦੇਖਦੇ ਹਾਂ ਵੀ ਇਹਦਾ ਇੰਨਾ ਜ਼ਿਆਦਾ ਅਸਰ ਹੋ ਰਿਹਾ ਇੰਨਾ ਜ਼ਿਆਦਾ ਹਾਰਮ ਹੋ ਰਿਹਾ ਆਪਣੀ ਕਮਿਊਨਿਟੀ ਵਿੱਚ। ਸੋ ਆਪਾਂ ਨੂੰ ਦੇਖਣਾ ਪੈਣਾ ਵੀ ਕਿਉਂ ਇਹ ਇਲੀਗਲ ਬਣਾਈ ਗਈ। ਕਾਮਨ ਸੈਂਸ ਹੈ ਜੇ ਨਹੀਂ ਹੈਗਾ ਹੈ ਨਾ। ਲੋਕਾਂ ਨੂੰ ਜੇ ਇੰਨੇ ਜ਼ਿਆਦਾ ਹਜ਼ਾਰਾਂ ਲੋਕ ਹਰੇਕ ਸਾਲ ਮਰਦੇ ਨੇ ਐਂਡ ਤੁਸੀਂ ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ ਕੀਤੀ ਸੀ ਆਪਾਂ ਉੱਥੇ ਵੀ ਆਪਾਂ ਦੇਖ ਸਕਦੇ ਹਾਂ ਪਾਲਿਸੀ ਦਾ ਬਹੁਤ ਵੱਡਾ ਰੋਲ ਹੈਗਾ। 2011 ਤੋਂ ਪਹਿਲਾਂ ਇੱਥੇ ਇੰਨੇ ਜ਼ਿਆਦਾ ਇੰਟਰਨੈਸ਼ਨਲ ਸਟੂਡੈਂਟ ਨਹੀਂ ਸੀਗੇ। ਉਦੋਂ ਫੈਡਰਲ ਗਵਰਨਮੈਂਟ ਨੇ ਇੱਥੇ ਕਿਹਾ ਵੀ ਅਸੀਂ ਇੰਟਰਨੈਸ਼ਨਲ ਸਟੂਡੈਂਟ ਉਹਨਾਂ ਨੇ ਇੱਕ ਰਿਪੋਰਟ ਕੱਢੀ ਸੀ ਵੀ ਇੰਟਰਨੈਸ਼ਨਲ ਸਟੂਡੈਂਟਸ ਕੈਨੇਡਾ's future to prosperity। ਸੋ ਵੀ ਹੋਰ ਇੰਟਰਨੈਸ਼ਨਲ ਸਟੂਡੈਂਟਸ ਨੂੰ ਲਿਆਓ ਉਹਦੇ ਨਾਲ ਇੱਥੇ ਆਪਣੇ ਐਕਨੋਮਿਕ ਤੌਰ 'ਤੇ ਬੈਨੀਫਿਟ ਹੋਣਗੇ ਹੈ ਨਾ। ਸੋ ਅੱਜ ਤੁਸੀਂ ਦੇਖਦੇ ਹੋ ਇੰਟਰਨੈਸ਼ਨਲ ਸਟੂਡੈਂਟਸ ਮੈਨੂੰ ਹੁਣੇ ਨੰਬਰ ਨਹੀਂ ਯਾਦ ਆ ਰਿਹਾ ਪਰ either 40 or 50% ਕੈਨੇਡਾ ਦਾ ਪਬਲਿਕ ਪੋਸਟ ਸੈਕੰਡਰੀ ਸਿਸਟਮ ਦੀ like ਜਿਹੜੇ ਪੈਸੇ ਉਹ ਦਿੰਦੇ ਨੇ ਉਹਦੇ ਨਾਲ ਆਪਣਾ ਸਿਸਟਮ ਇਹ ਪੋਸਟ ਸੈਕੰਡਰੀ ਸਿਸਟਮ ਖੜਾ ਹੋਇਆ। ਉਹ ਇੰਨੇ ਜ਼ਿਆਦਾ ਫਿਰ ਵੀ ਹੁਣ ਬਹੁਤ ਜ਼ਿਆਦਾ ਵਧੇ ਨੇ ਇੰਟਰਨੈਸ਼ਨਲ ਸਟੂਡੈਂਟ ਪਰ ਫਿਰ ਵੀ ਉਹ 50% ਸਟੂਡੈਂਟ ਤਾਂ ਨਹੀਂ ਹੈਗੇ ਇਨ ਕੈਨੇਡਾ ਹੈ ਨਾ। ਉਹ ਜਿਹੜਾ ਉਹਨਾਂ 'ਤੇ ਬੋਝ ਪਾਇਆ ਜਾ ਰਿਹਾ ਅਤੇ ਇਹ ਕੈਨੇਡਾ ਦੀ ਗਵਰਨਮੈਂਟ ਨੇ ਕਲੋਨੀਅਲ ਗਵਰਨਮੈਂਟ ਨੇ ਆਪਦੀ ਮਰਜ਼ੀ ਨਾਲ ਸੋਚੇ ਵੀ ਇਹ ਤਰੀਕਾ ਨਾਲ ਆਪਾਂ ਹੋਰ ਕੰਟਰੀਜ਼ ਤੋਂ ਲਿਆਉਂਦੇ ਹਾਂ। ਇੱਥੇ ਆ ਕੇ ਉਹ ਸਟੂਡੈਂਟਸ ਨੂੰ ਫਿਰ ਸਹੂਲਤਾਂ ਨਹੀਂ ਉਹ ਹੁੰਦੀਆਂ। ਐਜ਼ ਅ ਡੋਮੈਸਟਿਕ ਸਟੂਡੈਂਟ ਮੈਨੂੰ ਪਤਾ ਟਿਊਸ਼ਨ ਦੇਣੀ ਔਖੀ ਹੈ right it's hard you have to work on the side ਸਾਰਾ ਕੁਛ। ਪਰ ਜੇ ਮੇਰੀ ਟਿਊਸ਼ਨ instead of 4,000 20,000 ਹੁੰਦੀ ਮੈਨੂੰ ਤਾਂ ਪਤਾ ਨਹੀਂ ਮੈਂ ਕਿਵੇਂ ਦੇਣਾ ਸੀ right and ਤੁਸੀਂ ਹੁਣੇ ਕਹਿੰਦੇ ਸੀ ਵੀ ਅੱਗੇ ਲੋਕ ਫੀਮ ਵਰਤ ਕੇ ਖੇਤਾਂ 'ਚ ਪੂਰਾ ਦਿਨ ਕੰਮ ਕਰਦੇ ਸੀਗੇ। ਐਗਜ਼ੈਕਟਲੀ ਲੋਕ ਡਰੱਗਸ ਨੂੰ ਹਜ਼ਾਰਾਂ ਰੀਜ਼ਨਸ ਲਈ ਵਰਤਦੇ ਕਈ ਵਾਰੀ ਰਿਲੈਕਸ ਹੋਣ ਲਈ ਕਈ ਵਾਰੀ ਜਾਗਦੇ ਰਹਿਣ ਲਈ and that's what we're seeing with international students। ਉਹਨਾਂ ਨੂੰ ਇੰਨੇ ਟਾਈਟ ਪੋਜੀਸ਼ਨ ਵਿੱਚ ਪਾਇਆ ਜਾ ਰਿਹਾ ਹੈ ਨਾ ਕਿਉਂਕਿ ਕੈਨੇਡਾ ਨੇ ਆਪਦੀ ਮਰਜ਼ੀ ਨਾਲ ਕਿਹਾ ਵੀ ਅਸੀਂ ਉਹਨਾਂ ਨੂੰ ਲਿਆਉਣਾ। ਸੋ ਉੱਥੇ ਜਾ ਕੇ ਏਜੰਟ ਮਾਰਕੀਟ ਕਰਦੇ ਨੇ ਵੇਚਦੇ ਨੇ ਵੀ ਆਓ and ਇੱਥੇ ਆ ਕੇ that's not their reality and ਉਹ ਸਫਰ ਕਰ ਰਹੇ ਨੇ। ਅਤੇ ਉਹੀ prohibition policies ਜਿਹੜੀ ਬ੍ਰਿਟਿਸ਼ colonialism ਨੇ ਇੰਡੀਆ 'ਚ ਉਦੋਂ ਪੰਜਾਬ ਦੇ ਵਿੱਚ illegal ਕੀਤੇ ਡਰੱਗ ਉਹੀ ਇੱਥੇ ਕੀਤੇ ਇੱਥੇ anti Chinese racism ਵਿੱਚੋਂ ਉਹੀ prohibition non-common sense policies ਕਰਕੇ ਹੁਣ ਆਪਾਂ ਦੇਖ ਰਹੇ ਹਾਂ ਇੱਥੇ ਇੰਟਰਨੈਸ਼ਨਲ ਸਟੂਡੈਂਟਸ ਦੇ ਵਿੱਚ ਕੀ ਹੋ ਰਿਹਾ। ਵਾਹ
ਬੜੀ ਪਿਕਚਰ ਦਿੱਤੀ ਡਿਟੇਲ ਦੇ ਵਿੱਚ ਸਾਨੂੰ ਅਨਮੋਲ ਨੇ। ਅਗਲੇ ਹਿੱਸੇ ਦੇ ਵਿੱਚ ਆਪਾਂ ਗੱਲਬਾਤ ਇਹਨਾਂ ਦੇ ਕੋਲੋਂ ਹੋਰ ਸੁਣਨੀ ਹੈ, ਕਿਉਂਕਿ ਇਹ ਨੌਜਵਾਨ ਨੇ, ਇਹ ਖੁਦ ਰਿਸਰਚ ਕਰ ਰਹੇ ਨੇ, ਇਹ ਪੜ੍ਹ ਰਹੇ ਨੇ। ਰੋਜ਼ ਬਿਆਨਬਾਜ਼ੀਆਂ ਹੋ ਜਾਣੀਆਂ ਅਤੇ ਗਵਰਨਮੈਂਟ ਵੱਲੋਂ ਮੋਸਟ ਆਫ ਦਾ ਟਾਈਮਸ ਇਹ ਚੀਜ਼ ਕਹਿ ਦਿੱਤੀ ਜਾਣੀ ਕਿ ਵੀ ਆਹ ਚੀਜ਼ ਸਾਡੀ ਨੌਲੇਜ ਦੇ ਵਿੱਚ ਨਹੀਂ ਸੀ, ਅਸੀਂ ਕੁਝ ਕਰਾਂਗੇ। ਕਈ ਵਾਰ ਐਵੇਂ ਲੱਗਦਾ, ਪਰ ਅਸਲ ਦੇ ਵਿੱਚ ਕੁਝ ਐਂਗਲਸ ਇਹੋ ਜਿਹੇ ਹੁੰਦੇ ਆ ਜਿੱਥੋਂ ਅਸੀਂ ਦੇਖਦੇ ਨਹੀਂ। ਪਿਛਲੇ ਦਿਨੀ ਇੱਕ ਆਰਟੀਕਲ ਸਾਡੇ ਸਾਹਮਣੇ ਆਇਆ, ਰਮਨੀਕ ਜੌਲ ਉਹਨਾਂ ਦਾ ਲਿਖਿਆ, ਉਹਦੇ ਵਿੱਚ ਕਈ ਜਿਹੜੇ ਪੱਖ ਆ ਉਹ ਕਵਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਸੇ ਸਿਲਸਿਲੇ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਸੀ ਗਿਆਨੀ ਨਰਿੰਦਰ ਸਿੰਘ ਵਾਲੀਆ ਉਹਨਾਂ ਦੇ ਨਾਲ, ਜਿਹੜੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਨਾਲ ਸੰਬੰਧਿਤ ਨੇ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਨਾਲ ਗੱਲ ਹੋ ਸਕੇ। ਗਿਆਨੀ ਨਰਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਧੰਨਵਾਦ ਤੁਹਾਡਾ ਜੀ। ਸੋ ਅੱਜ ਜਿਹੜੀ ਗੱਲ ਕਰ ਰਹੇ ਹਾਂ, ਸ਼ਾਇਦ ਹੁਣ ਤੁਸੀਂ ਜੇ ਸੁਣ ਰਹੇ ਸੀ ਤਾਂ ਤੁਹਾਨੂੰ ਥੋੜ੍ਹਾ ਜਿਹਾ ਇਸ ਗੱਲ ਦਾ ਖਿਆਲ ਹੋਊਗਾ ਕਿ ਅਸੀਂ ਕਿਹੜੇ ਸਿਲਸਿਲੇ 'ਚ ਗੱਲ ਸ਼ੁਰੂ ਕੀਤੀ ਆ। ਮੈਂ ਤੁਹਾਡਾ ਜਿਹੜਾ ਉਹ ਇੰਟਰਵਿਊ ਹੈ ਉਹ ਪੜ੍ਹਿਆ। ਉਸ ਆਰਟੀਕਲ ਦੇ ਵਿੱਚ ਤੁਸੀਂ ਬਹੁਤ ਦਿਲ ਕੰਬਾ ਦੇਣ ਵਾਲੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ, ਕਿਉਂਕਿ ਮੇਰੇ ਖਿਆਲ ਉਹ ਕੋਈ ਆਪਣੇ ਕੋਲੋਂ ਤਾਂ ਲਾਈਆਂ ਗਈਆਂ ਗੱਲਾਂ ਹੈ ਨਹੀਂ, ਉਹ ਯਕੀਨਨ ਤੌਰ 'ਤੇ ਤੁਹਾਡਾ ਆਪਣਾ ਤਜਰਬਾ ਹੈ। ਜੇ ਥੋੜ੍ਹਾ ਜਿਹਾ ਸਾਡੇ ਸੁਣਨ ਵਾਲਿਆਂ ਦੇ ਨਾਲ ਸਾਂਝਾ ਕਰ ਸਕੋ ਕਿ ਜਿਹੜੇ ਅੱਜ ਕੱਲ੍ਹ ਨੌਜਵਾਨ ਜਿਨ੍ਹਾਂ ਦੀਆਂ ਮੌਤਾਂ ਹੋ ਰਹੀਆਂ ਨੇ, ਖਾਸ ਕਰਕੇ ਜਿਹੜੇ ਸਟੂਡੈਂਟਸ ਨੇ, ਉਹਨਾਂ ਬਾਰੇ ਕਮਿਊਨਿਟੀ ਦੇ ਵਿੱਚ ਚਿੰਤਾ ਹੈ, ਇੰਡੀਆ ਦੇ ਵਿੱਚ ਬੈਠੇ ਲੋਕ ਆ ਉਹ ਚਿੰਤਤ ਹੈਗੇ ਆ। ਜੋ ਗੱਲਾਂ ਤੁਹਾਡੇ ਸਾਹਮਣੇ ਆ ਰਹੀਆਂ ਨੇ, ਤੁਸੀਂ ਕੋਰੋਨਰ ਰਿਪੋਰਟਸ ਵੀ ਮਿਲਦੀਆਂ ਹੋਣਗੀਆਂ, ਤੁਹਾਨੂੰ ਸਾਡੇ ਸੁਣਨ ਵਾਲਿਆਂ ਨਾਲ ਸਾਂਝੀਆਂ ਕਰ ਸਕੋਗੇ ਪਲੀਜ਼? ਬਿਲਕੁਲ ਜੀ, ਐਕਚੁਅਲੀ ਇਹ ਹੈ ਤੇ ਥੋੜਾ ਬਹੁਤ ਦਰਦਨਾਕ ਖਬਰ ਹੈਗੀ ਆ, ਤੇ ਪਰ ਜਿੰਨਾ ਚਿਰ ਆਪਾਂ ਇਹਦੇ ਤੇ ਖੁੱਲ ਕੇ ਗੱਲ ਨਹੀਂ ਕਰਦੇ ਤੇ ਉਹਨਾਂ ਚਿਰ ਇਹਦਾ ਕੋਈ ਸੋਲੂਸ਼ਨ ਵੀ ਲੱਭ ਸਕਦਾ। ਜਿਹੜਾ ਆਪਾਂ ਇੰਡੀਆ ਦੇ ਵਿੱਚ ਵੀ ਸਾਡੇ ਚੋਂ ਇੱਕ ਸਟਿਗਮੇ ਵਾਲੀ ਜਿਹੜੀ ਗੱਲ ਆ ਨਾ ਜੀ, ਉਹ ਜਿਹੜਾ ਵੀ ਸਾਡਾ ਪਤਾ ਨਾ ਲੱਗੇ ਕਿਸੇ ਨੂੰ ਜਾਂ ਕਿਸੇ ਗੱਲ ਇੱਥੇ ਕਰਨੀ ਨਹੀਂ, ਮੈਨੂੰ ਲੱਗਦਾ ਇਹ ਅੱਜ ਤੱਕ ਸਾਡੀ ਇਹ ਇੱਕ ਕਹਿ ਲਓ ਤਰਾਸਦੀ ਵੀ ਆ ਵੀ ਅਸੀਂ ਇੱਥੇ ਖੁੱਲ ਕੇ ਗੱਲ ਕਰਨੇ ਨੂੰ ਤਰਜੀਹ ਨਹੀਂ ਦਿੰਦੇ। ਤੇ ਜੇ ਕੋਈ ਕਰਦਾ ਵੀ ਆ ਤੇ ਉਹਦੇ ਤੇ ਫਿਰ ਕਿੰਤੂ ਪਰੰਤੂ ਵੀ ਹੁੰਦਾ, ਡੈਫੀਨੇਟ ਆ, ਹਨਾ। ਸੋ ਪਰ ਜਿਹੜੇ ਤੱਥ ਇਸ ਵੇਲੇ ਸਾਹਮਣੇ ਆ ਰਹੇ ਆ ਉਹਦੇ ਵਿੱਚ ਪਹਿਲਾਂ ਮੈਂ ਇਹ ਜ਼ਰੂਰ ਕਲੀਅਰ ਕਰਨੀ ਚਾਹੁੰਦਾ ਗੱਲ ਕਿ ਜਦੋਂ ਸਟੂਡੈਂਟਸ ਦਾ ਨਾਂ ਆਉਂਦਾ ਨਾ, ਇਹਦਾ ਮਤਲਬ ਇਹ ਨਹੀਂ ਵੀ ਇਕੱਲੇ ਇਸ ਡਰੱਗ ਦੇ ਨਾਲ ਸਟੂਡੈਂਟ ਹੀ ਮਰ ਰਹੇ ਆ। ਸਟੂਡੈਂਟਸ ਦਾ ਨਾਂ ਜਦੋਂ ਸਾਡੇ ਨਾਲ ਗੱਲ ਹੁੰਦੀ ਆ ਉਹ ਤਾਂ ਵਿੱਚ ਆ ਜਾਂਦਾ ਕਿਉਂਕਿ ਅਸੀਂ ਬਹੁਤ ਲੰਬੇ ਸਮੇਂ ਤੋਂ ਸਟੂਡੈਂਟਸ ਦੀ ਜਿਵੇਂ ਵੀ ਕਰ ਸਕਦੇ ਉਹਨਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਅਸੀਂ ਵੈਲਕਮ ਪੈਕੇਜ ਆਉਣ ਲੱਗਿਆਂ ਨੂੰ ਆਉਂਦਿਆਂ ਨੂੰ ਦਿੰਦੇ ਹਾਂ, ਜਿਹਦੇ ਵਿੱਚ ਬਲੈਂਕਟ, ਮੈਟਰੈਸ ਵਗੈਰਾ, ਪਿੱਲੋ, ਬੈੱਡ ਸ਼ੀਟ ਐਂਡ ਉਹਨਾਂ ਨੂੰ ਗਰੋਸਰੀ ਆਫਰ ਕਰਦੇ ਹਾਂ ਜਿੰਨਾ ਚਿਰ ਉਹ ਲੋੜ ਸਮਝਦੇ ਆ। ਸੋ ਇਹਨਾਂ ਕਰਕੇ ਸਾਡਾ ਸਟੂਡੈਂਟਸ ਦੇ ਨਾਲ ਜ਼ਿਆਦਾ ਜਿਹੜਾ ਬਾਹ ਪੈਂਦਾ ਸੀ। ਤੇ 2 ਸਾਲ ਪਹਿਲਾਂ ਇੱਕ ਇੱਥੇ ਡੈਥ ਹੋਈ ਸੀਗੀ, ਪਹਿਲੀ ਤਕਰੀਬਨ ਮੈਨੂੰ ਲੱਗਦਾ BC ਦੇ ਵਿੱਚ ਬਹੁਤ ਚਿਰਾਂ ਤੋਂ ਬਾਅਦ ਉਹ ਡੈਥ ਸੀਗੀ, ਜਿਹੜੀ ਕਲਟਸ ਲੇਕ ਦੇ ਵਿੱਚ ਇੱਕ ਮੁੰਡਾ ਡੁੱਬ ਗਿਆ ਸੀ ਸਟੂਡੈਂਟ, ਉਹਦੀ ਡੈਥ ਹੋਈ ਸੀ। ਉਸ ਕੇਸ ਵਿੱਚ ਅਸੀਂ ਪਹਿਲੀ ਵਾਰੀ ਇਨਵੋਲਵ ਹੋਏ ਸੀ ਉਹਦੀ ਡੈਡ ਬੋਡੀ ਇੰਡੀਆ ਨੂੰ ਭੇਜਣ ਲਈ। ਉਹਦੇ ਤੋਂ ਬਾਅਦ ਸਾਨੂੰ ਇਉਂ ਲੱਗਿਆ ਵੀ ਇਹ ਇੱਕ ਗੰਭੀਰ ਮਸਲਾ ਵਾ। ਜਦੋਂ ਕਿਸੇ ਦੇ ਕੋਈ ਇਹੋ ਜਿਹੀ ਵਿਪਤਾ ਪੈਂਦੀ ਆ ਤੇ ਉਦੋਂ ਫਿਰ ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਅਸੀਂ ਕਿਹਦੇ ਨਾਲ ਕੰਟੈਕਟ ਕਰੀਏ, ਕੀ ਕਰੀਏ। ਕੋਈ ਐਸੀ ਸੁਸਾਇਟੀ ਨਹੀਂ ਹੈਗੀ ਸਾਡੀ ਜਿਹੜੀ ਇਹਨਾਂ ਦੀ ਟੇਕ ਕੇਅਰ ਕਰ ਸਕੇ ਮੁੜ ਕੇ ਜਦੋਂ ਇਹੋ ਜਿਹਾ ਹੈਪਨ ਹੋ ਜਾਂਦਾ। ਤੇ ਅਸੀਂ ਉਦੋਂ ਇਹ ਅਨਾਊਂਸ ਕੀਤੀ ਸੀਗੀ ਮੀਡੀਆ ਤੇ ਵੀ ਜੇ ਕੋਈ ਵੀ ਰੱਬ ਨਾ ਕਰੇ ਕਿਸੇ ਨਾਲ ਵੀ, ਪਰ ਜੇ ਕੋਈ ਇਹੋ ਜਿਹਾ ਹੈਪਨ ਹੋ ਜਾਂਦਾ ਤੇ ਜਿਹਦਾ ਕੋਈ ਇੱਥੇ ਬਾਲੀ ਵਾਰਸ ਨਹੀਂ ਹੈਗਾ, ਉਹਦੀ ਡੈਡ ਬੋਡੀ ਦੀ ਟੇਕ ਕੇਅਰ ਜਿਹੜੀ ਅਸੀਂ ਕਰਾਂਗੇ। ਉਸ ਤੋਂ ਬਾਅਦ 2 ਸਾਲ ਸਾਨੂੰ ਤਕਰੀਬਨ ਇਹਦੇ ਵਿੱਚ ਇਨਵੋਲਵ ਹੋਇਆਂ ਨੂੰ ਹੋ ਗਏ ਆ ਤੇ ਕਾਫੀ ਸਾਰੀਆਂ ਡੈਥ ਜਿਹੜੀਆਂ ਹੋ ਗਈਆਂ ਇਹਨਾਂ 2 ਸਾਲਾਂ ਦੇ ਵਿੱਚ। ਪਰ ਹੁਣ ਆ ਕੇ ਥੋੜਾ ਜਿਹਾ ਜਦੋਂ ਇਹ ਨਿਊਜ਼ ਬਾਹਰ ਆਉਣ ਦੀ ਗੱਲ ਹੋਈ ਆ, ਉਦੋਂ ਤਕਰੀਬਨ ਇਹ ਸੀਗਾ ਵੀ ਸਾਡੇ ਕੋਲ ਨਵੰਬਰ, ਦਸੰਬਰ, ਅਜੇ ਜਨਵਰੀ ਤਾਂ ਚੜਿਆ ਹੀ ਆ, ਰਾਈਟ। ਸੋ ਇੰਨੇ ਤਕਰੀਬਨ 2 ਮਹੀਨਿਆਂ ਦੇ ਵਿੱਚ 6 ਡੈਡ ਬੋਡੀ ਸਾਡੇ ਕੋਲ ਜਿਹੜੀਆਂ ਆਈਆਂ ਨੇ, ਹਨਾ। ਜਦੋਂ ਕੋਈ ਵੀ ਡੈਥ ਹੁੰਦੀ ਆ ਜਿਹੜੇ ਔਰ ਜਿੰਨੀਆਂ ਵੀ ਡੈਥ ਹੋ ਰਹੀਆਂ ਨੇ ਸਾਰੀਆਂ ਅੰਡਰ 30 ਆ। ਅੰਡਰ 30 ਕੁਝ ਉਹਨਾਂ ਵਿੱਚ ਸਟੂਡੈਂਟ ਜਿਹੜੇ ਸਟੂਡੈਂਟ ਆਏ ਸੀ ਵਰਕ ਪਰਮਿਟ ਲੈ ਚੁੱਕੇ ਆ, ਰਾਈਟ। ਪਰ ਉਹ ਜਿਹੜਾ ਬੇਸਿਕ ਜਿਹੜਾ ਹੈਗਾ ਉਹਦਾ ਅੰਡਰ 30 ਆ, ਰਾਈਟ। ਪਰ ਜਦੋਂ ਉਹਦੀ ਸਾਡੇ ਕੋਲ ਰਿਪੋਰਟ ਆਉਂਦੀ ਆ, ਜਦੋਂ ਸਾਡੇ ਨਾਲ ਕਾਂਟੈਕਟ ਕੀਤਾ ਜਾਂਦਾ ਤੇ ਉਦੋਂ ਇਹ ਹੁੰਦਾ ਵੀ ਉਹਨੂੰ ਹਾਰਟ ਅਟੈਕ ਹੋ ਗਿਆ ਤੇ ਬਈ ਹੋਰ ਕਈ ਕਾਰਨ ਉਹਦੀ ਮੌਤ ਦੇ ਹੁੰਦੇ ਆ। ਪਰ ਸਾਡਾ ਇੱਕ ਪ੍ਰੋਸੀਜਰ ਹੁੰਦਾ ਜੀ, ਜਦੋਂ ਸਾਡੇ ਕੋਲ ਜਿਹੜਾ ਵੀ ਕੇਸ ਆਉਂਦਾ ਵਾ ਉਹ ਅਸੀਂ ਸਭ ਤੋਂ ਪਹਿਲਾਂ ਉਹਦੇ ਪੇਰੈਂਟਸ ਦੀ ਸਾਨੂੰ ਉੱਥੋਂ ਪਾਵਰ ਅਟਾਰਨੀ ਚਾਹੀਦੀ ਹੁੰਦੀ ਆ ਉਹਦੇ ਤੇ ਐਕਟ ਕਰਨ ਵਾਸਤੇ।
ਉਸ ਤੋਂ ਬਾਅਦ ਹੀ ਅਸੀਂ ਫਿਊਨਰਲ ਹੋਮ ਦੇ ਨਾਲ ਜਾ ਕੇ ਤੇ ਕੰਟਰੈਕਟ ਸਾਈਨ ਕਰਦੇ ਹਾਂ। ਫਿਰ ਫਿਊਨਰਲ ਹੋਮ ਨੇ ਜਦੋਂ ਮੈਰਿਜ ਜਿਹੜੀ ਆਪਣੀ ਡੈਥ ਰਜਿਸਟਰ ਕਰਾਉਣੀ ਹੁੰਦੀ ਆ, ਉਹਦੇ ਲਈ ਉਹਨਾਂ ਨੂੰ ਕੋਰਨਰ ਦੀ ਰਿਪੋਰਟ ਚਾਹੀਦੀ ਹੁੰਦੀ ਆ। ਬਿਲਕੁਲ, ਕਿਉਂਕਿ ਜਦੋਂ ਵੀ ਕੋਈ ਸਡਨਲੀ ਕੋਈ ਡੈਥ ਹੁੰਦੀ ਆ ਤੇ ਉਹਦੇ ਵਿੱਚ ਕੋਰਨਰ ਜਿਹੜਾ ਉਹ ਇਨਵੋਲਵ ਹੁੰਦਾ ਵਾ, ਤੇ ਕੋਰਨਰ ਦੀ ਰਿਪੋਰਟ ਦੇ ਅਕੋਰਡਿੰਗਲੀ ਹੀ ਉਹਦੀ ਡੈਥ ਜਿਹੜੀ ਆ ਰਜਿਸਟਰਡ ਹੁੰਦੀ ਆ। ਤੇ ਜਦੋਂ ਉਹ ਹੁਣ ਰਿਪੋਰਟ ਜਿਹੜੀ ਆ, ਕਿਉਂਕਿ ਸਾਡੇ ਕੋਲ ਪਾਵਰ ਅਟਾਰਨੀ ਹੁੰਦੀ ਆ ਤੇ ਡੈਫੀਨੇਟ ਉਹ ਰਿਪੋਰਟ ਸਾਡੇ ਕੋਲ ਆਉਣੀ ਹੁੰਦੀ ਆ, ਤੇ ਜਦੋਂ ਉਹ ਰਿਪੋਰਟ ਦੇਖੀ ਜਾਂਦੀ ਆ ਤੇ ਮੈਂ ਇਹ ਕਹਿ ਸਕਦਾ ਵੀ ਜਿੰਨੀਆਂ ਕੇਸ ਸਾਡੇ ਕੋਲ ਆਏ ਨੇ ਉਹਦੇ ਵਿੱਚੋਂ 80% ਕੇਸ ਜਿਹੜੇ ਨੇ ਉਹ ਕਾਜ਼ ਆਫ ਡੈਥ ਜਿਹੜਾ ਉਹਨਾਂ ਦਾ ਹੁੰਦਾ ਉਹ ਓਵਰਡੋਜ਼ ਹੁੰਦਾ ਵਾ। ਅੱਛਾ, ਹੈ ਨਾ ਜੀ। ਪਰ ਇਹਦੇ ਵਿੱਚ ਫਿਰ ਜਦੋਂ ਇਹ ਸਾਰਾ ਕੁਛ ਹੋਇਆ ਤੇ ਇਸ ਪਾਸੇ ਨੂੰ ਗੱਲ ਚੱਲਣ ਲੱਗੀ, ਜਦੋਂ 6 ਕੇਸ ਆਏ ਤੇ ਮੈਂ ਬਹੁਤ ਪਾਸੇ ਇਹਨਾਂ ਦੀ ਬੰਦੇ ਜਿਹੜੇ ਇਹਦੇ ਵਿੱਚ ਕੰਸਰਨ ਹੈਗੇ ਸੀ ਉਹਨਾਂ ਨਾਲ ਗੱਲਬਾਤ ਕੀਤੀ, ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਵੀ ਕੀ ਹੈਗਾ, ਕੀ ਕਿਵੇਂ ਹੋ ਸਕਦਾ, ਤੇ ਮੈਂ ਪੁਲਿਸ ਵਾਲਿਆਂ ਨਾਲ ਵੀ ਗੱਲ ਕੀਤੀ। ਤੇ ਇਹ ਵੀ ਤੱਥ ਸਾਹਮਣੇ ਆਇਆ ਵੀ ਇਸ ਵੇਲੇ ਜਿਹੜੀ ਡਰੱਗ ਵਾ ਉਹ ਇੰਨੀ ਕੁ ਜ਼ਿਆਦਾ ਖਤਰਨਾਕ ਵਿਕ ਰਹੀ ਆ, ਕਿਸੇ ਨੂੰ ਕੋਈ ਪਤਾ ਨਹੀਂ ਉਹਦੇ ਵਿੱਚ ਕੀ ਮਿਲਾਇਆ ਹੋਇਆ, ਕੀ ਕੀਤਾ ਹੋਇਆ। ਉਹਨਾਂ ਦੇ ਕਹਿਣ ਦੇ ਮੁਤਾਬਕ ਬਈ ਜੇ ਤੁਸੀਂ ਨਹੀਂ ਵੀ ਖਾਂਦੇ, ਕੋਈ ਬੰਦੇ ਨੇ ਮੰਨ ਲਓ ਇੱਕ ਪੈਕਟ ਡਰੱਗ ਵਾਲਾ ਖੋਲਿਆ ਜਿਹੜਾ ਉਹਨੇ ਲਿਆ ਕਿਸੇ ਤੋਂ ਜੀ, ਉਹ ਖੋਲਦੇ ਸਾਰ ਹੀ ਓਵਰਡੋਜ਼ ਹੋ ਸਕਦਾ ਖਾਣ ਤੋਂ ਬਿਨਾਂ। ਅੱਛਾ, ਇੰਨੀ ਸਟਰੋਂਗ ਆ ਉਹ, ਇੰਨੀ ਸਟਰੋਂਗ ਹੋ ਸਕਦੀ ਕਿ ਸੁੰਘਣ ਨਾਲ ਹੋ ਸਕਦਾ? ਸੁੰਘਣ ਨਾਲ ਹੀ ਹੋ ਸਕਦਾ ਜੀ। ਇਹ ਕਿਹਨੇ ਦੱਸਿਆ ਤੁਹਾਨੂੰ? ਇਹ ਮੈਨੂੰ ਪੁਲਿਸ ਆਫਿਸਰ ਸੀਗਾ ਜੈਕ ਖੋਸਾ ਸਾਡੇ ਨਾਲ ਇੱਕ ਟਾਕ ਸ਼ੋਅ 'ਚ, ਉਹਨਾਂ ਨੇ ਇਹ ਗੱਲ ਉੱਥੇ ਕਲੀਅਰ ਕੀਤੀ ਵੀ ਇਹ ਤੇ ਏਡੀ ਖਤਰਨਾਕ ਆ, ਸਾਨੂੰ ਵੀ ਜਦੋਂ ਕਿਤੇ ਅਸੀਂ ਡਰੱਗ ਤੋਂ ਫੜਦੇ ਆ ਇਹ ਚੀਜ਼ ਦਾ ਧਿਆਨ ਰੱਖਣਾ ਪੈਂਦਾ ਵੀ ਖਾਣ ਤੋਂ ਬਿਨਾਂ ਉਹਨੂੰ ਸੁੰਘਣ ਦੇ ਨਾਲ ਵੀ ਬੰਦਾ ਓਵਰਡੋਜ਼ ਹੋ ਸਕਦਾ। That's surprising. ਤੁਹਾਨੂੰ ਪਤਾ, ਹਾਂਜੀ, ਤੁਹਾਨੂੰ ਪਤਾ ਨਹੀਂ ਉਹਦੇ ਵਿੱਚ ਕਿੰਨੀ ਉਹਦੇ ਵਿੱਚ ਮਿਲਾਵਟ ਆ, ਕੀ ਉਹਦੇ ਵਿੱਚ ਪਾਇਆ ਹੋਇਆ ਵਾ। ਹੁਣ ਜਿਹੜੇ ਮਰ ਵੀ ਰਹੇ ਆ ਉਹਨਾਂ ਦੇ ਵਿੱਚ ਵੀ ਜਦੋਂ ਆਪਾਂ ਸਾਰੀ ਗੱਲਬਾਤ ਤੋਂ ਦੇਖਦੇ ਹਾਂ, ਇਹਦਾ ਇਹ ਨਹੀਂ ਹੈਗਾ ਵੀ ਉਹ ਪੱਕੇ ਖਾਂਦੇ ਹੀ ਹੋਣਗੇ ਜਾਂ ਉਹ ਡਰੱਗੀ ਸੀਗੇ। ਹੋ ਸਕਦਾ ਕਿਸੇ ਨੇ ਪਹਿਲੀ ਵਾਰੀ ਪੂੜੀ ਖੋਲੀ ਆ ਤੇ ਉਹਦੇ ਵਿੱਚ ਉਹਦੀ ਮੌਤ ਬੰਦ ਹੋ ਗਈ। ਅੱਛਾ, ਇੰਨਾ ਡੇਂਜਰਸ ਹੋ ਸਕਦਾ? ਇਹ ਤੁਹਾਨੂੰ ਦੱਸਿਆ, ਪੁਲਿਸ ਨੇ ਦੱਸਿਆ ਹੈ? ਹਾਂਜੀ, ਬਿਲਕੁਲ। ਸੋ ਇੰਨਾ ਡੇਂਜਰਸ ਇਹ ਹੋ ਸਕਦਾ ਵਾ। ਸੋ ਜਿਹੜਾ ਐਕਚੁਅਲੀ ਹੁਣ ਸਾਡੇ ਕੋਲ ਸਟੂਡੈਂਟ ਦਾ ਨਾਂ ਤਾਂ ਇਹਦੇ ਵਿੱਚ ਮੋਹਰੇ ਆ ਜਾਂਦਾ ਕਿਉਂਕਿ ਸਾਡੇ ਨਾਲ ਤੇ ਅਸੀਂ ਇਹ ਅਨਾਉਂਸ ਵੀ ਇਹੀ ਕੀਤਾ ਵੀ ਜਿਹਦਾ ਕੋਈ ਬਾਲੀ ਵਾਰਸ ਨਹੀਂ ਹੈਗਾ, ਜਿਹਦਾ ਕੋਈ ਰਿਸ਼ਤੇਦਾਰ ਪੇਰੈਂਟਸ ਇੱਥੇ ਨਹੀਂ ਹੈਗੇ, ਜਿਹਦੀ ਕੋਈ ਨਹੀਂ ਟੇਕ ਕੇਅਰ ਕਰ ਸਕਦਾ, ਉਹਦੀ ਟੇਕ ਕੇਅਰ ਅਸੀਂ ਕਰਾਂਗੇ। ਤੇ ਡੈਫੀਨੇਟ ਸਾਡੇ ਕੋਲ ਗਿਆਨੀ ਨਰਿੰਦਰ ਸਿੰਘ ਜੀ, ਮੈਂ ਇਸ ਗੱਲ ਨੂੰ ਤਾਂ ਤੁਹਾਡੀ ਨੂੰ ਬਹੁਤ ਐਪਰੀਸ਼ੀਏਟ ਕਰਦੀ ਹਾਂ। ਪੂਰੀ ਕਮਿਊਨਿਟੀ ਇਸ ਗੱਲ ਦੇ ਉੱਤੇ ਨਾਲ ਹੈਗੀ ਆ। ਦੇਖੋ, ਹੁਣ ਤੁਸੀਂ ਇਹ ਇਨੀਸ਼ੀਏਟਿਵ ਲੈ ਲਿਆ, ਤੁਸੀਂ ਦੱਸਿਆ ਕਿ 2 ਸਾਲ ਪਹਿਲਾਂ ਤੁਸੀਂ ਇੱਕ ਲਾਸ਼ ਇੰਡੀਆ ਭੇਜੀ ਸੀ, ਪਰ ਹੁਣ 2 ਮਹੀਨਿਆਂ ਦੇ ਵਿੱਚ ਤੁਸੀਂ ਦੱਸਿਆ 6 ਜਿਹੜੇ ਤੁਹਾਨੂੰ ਇਸ ਤਰ੍ਹਾਂ ਦੇ ਪ੍ਰਬੰਧ ਕਰਨੇ ਪਏ ਆ। ਪਰ ਇਹ ਤਾਂ ਕੋਈ ਪੱਕਾ ਜਿਹੜਾ ਕੋਈ ਸੋਲਿਊਸ਼ਨ ਨਹੀਂ ਨਾ ਹੋਇਆ, ਇਹ ਤਾਂ ਕੋਈ ਪੱਕਾ ਹੱਲ ਨਹੀਂ ਹੋਇਆ। ਕਮਿਊਨਿਟੀ ਨੇ ਤਾਂ ਇੱਕ ਇਹ ਜਿਹੜੀ ਤਕਲੀਫ ਹੈ ਉੱਥੇ ਇੱਕ ਦੂਜੇ ਦੇ ਨਾਲ ਕਮਿਊਨਿਟੀ ਨੇ ਤਾਂ ਖੜਨਾ ਹੀ ਖੜਨਾ। ਖਾਸ ਕਰਕੇ ਸਾਡੇ ਮਨ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ ਜਿਨ੍ਹਾਂ ਦੇ ਮਾਪੇ ਇੰਡੀਆ ਬੈਠੇ ਆ, ਉਹ ਵਿਚਾਰੇ ਕਿਸ ਚੀਜ਼ 'ਚੋਂ ਲੰਘ ਰਹੇ ਹੋਣਗੇ। ਇਸੇ ਕਰਕੇ ਤੁਹਾਡੇ ਵਰਗੇ ਲੋਕ ਕੰਮ ਕਰ ਰਹੇ ਆ। ਨਾਲ ਬਹੁਤ ਸਾਰੇ ਜਿਹੜੇ ਫੰਡ ਰੇਜ਼ਿੰਗ ਇਵੈਂਟਸ ਵੀ ਹੁੰਦੇ ਆ, ਕੋਈ ਗੋ ਫੰਡ ਮੀ ਸ਼ੁਰੂ ਕਰ ਲੈਂਦਾ, ਪਰ ਇਹ ਸੋਲਿਊਸ਼ਨ ਤਾਂ ਹੈ ਨਹੀਂ। ਪਰ ਕਿਸੇ ਲੈਵਲ ਦੇ ਉੱਤੇ, ਜਿਵੇਂ ਹੁਣ ਤੁਸੀਂ ਪੁਲਿਸ ਦੇ ਨਾਲ ਵੀ ਗੱਲ ਕੀਤੀ ਹੈ, ਕਿਤੇ ਹੋਰ ਵੱਡੇ ਲੈਵਲ 'ਤੇ ਤੁਸੀਂ ਐਜ਼ ਅ ਕਮਿਊਨਿਟੀ ਮੈਂਬਰ ਆਪਣੇ ਵੱਲੋਂ ਗਵਰਨਮੈਂਟ ਦੇ ਨਾਲ ਇੰਟਰੈਕਟ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਕੀ ਸੋਲਿਊਸ਼ਨ ਹੋ ਸਕਦਾ ਇਸ ਚੀਜ਼ ਦਾ, ਜਾਂ ਤੁਸੀਂ ਕੋਈ ਸੁਜੈਸ਼ਨਸ ਵੀ ਦਿੱਤੀਆਂ? ਬਿਲਕੁਲ ਜੀ, ਇਹਦੇ ਬਾਰੇ ਅਸੀਂ ਬਹੁਤ ਸ਼ਿੱਦਤ ਨਾਲ ਕੰਮ ਕਰ ਰਹੇ ਹਾਂ ਔਰ ਅਸੀਂ ਜਿਹੜੀ 12 ਫਰਵਰੀ ਆ ਰਹੀ ਆ, ਇਸ 12 ਫਰਵਰੀ ਨੂੰ ਇੱਕ ਬਹੁਤ ਵੱਡਾ ਸੈਮੀਨਾਰ ਵੀ ਰੱਖ ਰਹੇ ਹਾਂ ਜਿਹਦੇ ਵਿੱਚ ਵੱਖਰੇ ਵੱਖਰੇ ਐਂਗਲ ਤੋਂ ਵੱਖਰੇ ਵੱਖਰੇ ਬੁਲਾਰੇ ਅਸੀਂ ਉਹਦੇ ਵਿੱਚ ਅਰੇਂਜ ਕਰ ਰਹੇ ਹਾਂ ਤਾਂ ਕਿ ਇੱਕ ਤੇ ਜਿਹੜੀ ਲੋਕਾਂ ਨੂੰ ਨੌਲੇਜ ਹੋ ਸਕੇ। ਇੱਕ ਉਸ ਦਿਨ ਅਸੀਂ ਟਰਾਈ ਕਰ ਰਹੇ ਹਾਂ ਸਾਡੇ ਜਿਹੜੇ ਪੋਲੀਟੀਸ਼ੀਅਨ ਆ ਅਸੀਂ ਉਹਨਾਂ ਨੂੰ ਵੀ ਇਨਵਾਈਟ ਕਰੀਏ, ਬਜਾਏ ਕਿ ਅਸੀਂ ਇਕੱਲੇ ਇਕੱਲੇ ਦੇ ਆਫਿਸ ਵਿੱਚ ਜਾ ਕੇ ਸਵਾਲ ਪੁੱਛੀਏ। ਅਸੀਂ ਸਾਹਮਣੇ ਬੈਠਿਆਂ ਤੇ ਕੁਐਸਚਨ ਕਰਾਂਗੇ ਵੀ ਜਿਹੜਾ ਇਹ ਹੋ ਰਿਹਾ ਵਾ ਇਹਨੂੰ ਆਪਾਂ ਕਿਵੇਂ। ਮੈਨੂੰ ਨਾ ਬਹੁਤ ਕਈ ਵਾਰੀ ਕਿਉਂਕਿ ਗਵਰਨਮੈਂਟ ਦੀਆਂ ਆਪਣੀਆਂ ਪਾਲਿਸੀਜ਼ ਹੈਗੀਆਂ, ਮੈਂ ਉਸੇ ਦਿਨ ਗੱਲਬਾਤ ਜਦੋਂ ਤੁਸੀਂ ਕਰਦੇ ਆ ਕੋਈ ਨਾ ਕੋਈ ਗੱਲ ਦੇ ਵਿੱਚੋਂ ਗੱਲ ਨਿਕਲਦੀ ਆ। ਹੁਣ ਦੇਖੋ, ਪਹਿਲਾਂ ਜਿਹੜਾ ਸੀ ਵੀ ਇੱਥੇ ਟੀਕੇ ਲਾਉਣੇ, ਆਪਾਂ ਇੱਥੇ ਆਹ ਕਰਨਾ, ਉਹ ਜਿਹੜੀਆਂ ਚੀਜ਼ਾਂ ਸੀਗੀਆਂ ਕਈ ਵਾਰੀ ਸਾਨੂੰ ਬਾਅਦ ਚ ਸਮਝ ਆਉਂਦੀਆਂ। ਹੁਣ ਜਿਹੜਾ ਇਸ ਵੇਲੇ ਚੱਲ ਰਿਹਾ ਵਾ ਬਈ ਜਿਹੜੀ 2.5 ਗ੍ਰਾਮ ਜਿਹੜਾ ਨਸ਼ਾ ਵਾ ਉਹ ਬੰਦਾ ਕੋਲ ਰੱਖ ਸਕਦਾ ਜਿਹੜਾ ਖਾਂਦਾ ਵਾ ਜੀ। ਅੱਛਾ, ਹੈ ਨਾ ਜੀ। ਹੁਣ ਤੁਸੀਂ ਦੱਸੋ, ਇੱਕ ਗੱਡੀ ਦੇ ਵਿੱਚ ਜੇ 8 ਬੰਦੇ ਬੈਠੇ ਆ, 2.5 ਗ੍ਰਾਮ ਉਹਨਾਂ ਕੋਲ ਸਾਰਿਆਂ ਦੇ ਕੋਲ ਪੈਕਟ ਦਾ ਕਿੰਨੀ ਹੋ ਗਈ ਉਹ। ਇਹਦਾ ਮਤਲਬ ਆ ਵੀ ਨੈਕਸਟ ਜਿਹੜਾ ਟਾਈਮ ਆ ਰਿਹਾ ਉਹਦੇ ਵਿੱਚ ਇਹ ਵੀ ਕੋਈ ਪਾਬੰਦੀ ਨਹੀਂ, ਹਰੇਕ ਬੰਦਾ 2.5 ਗ੍ਰਾਮ ਜੇ ਰੱਖ ਰਿਹਾ ਵਾ ਤੇ ਉਹਨੂੰ ਕੋਈ ਫੜ ਨਹੀਂ ਸਕਦਾ, ਉਹਦੇ ਤੇ ਕੋਈ ਚਾਰਜ ਨਹੀਂ ਲੱਗ ਸਕਦਾ ਤੇ ਉਹ ਲੀਗਲ ਵਾ।
ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਉਹ ਪਹਿਲਾਂ ਤਾਂ ਸਾਨੂੰ ਉਹਨਾਂ ਦਾ ਨਹੀਂ ਪਤਾ ਲੱਗਦਾ ਵੀ ਇਹ ਕੀ ਹੋ ਰਿਹਾ ਵਾ, ਪਰ ਜਦੋਂ ਉਹ ਚੀਜ਼ਾਂ ਹੋ ਜਾਂਦੀਆਂ ਵਾ, ਹੁਣ ਤੁਸੀਂ ਦੇਖੋ ਡਰੱਗ ਜਿਹੜੀ ਆ ਜਦੋਂ ਲੀਗਲ ਹੋਈ ਆ ਉਦੋਂ ਆਪਾਂ ਸਾਰੇ ਇਹ ਗੱਲ ਕਹਿੰਦੇ ਸੀਗੇ ਬਈ ਇਹ ਜਿਹੜੀ ਡਰੱਗ ਲੀਗਲ ਹੋਈ ਆ ਇਹਦੇ ਨਾਲ ਜੀ ਜਿਹੜੀ ਆ ਲੋਕ ਜਿਹੜੇ ਚੋਰੀ ਵੇਚਦੇ ਆ ਜਿਹੜੀ ਉਹ ਘੱਟ ਜਾਊਗੀ, ਆਹ ਹੋ ਜਾਊਗਾ, ਆਹ ਹੋ ਜਾਊਗਾ। ਉਹਦੇ ਨਾਲ ਹੋਇਆ ਕੀ ਆ ਕਿ ਹਰ ਕਾਰਨਰ ਤੇ ਵੇਪ ਦੀ ਦੁਕਾਨ ਖੁੱਲ ਗਈ ਤੇ ਜਿੱਥੋਂ ਮਰਜ਼ੀ ਕੋਈ ਖਰੀਦ ਸਕਦਾ। ਹਰ ਸਕੂਲ ਦੇ ਵਿੱਚ ਜਿਹੜੀ ਵੇਪਿੰਗ, ਹੁਣ ਤੁਸੀਂ ਦੇਖੋ ਪਿੱਛੇ ਇਹਨਾਂ ਦੀ ਆਪਣੀ ਜਿਹੜੀ ਇਨਕੁਆਇਰੀ ਜਿਹੜੀ ਆਈ ਆ ਕਿ ਇੱਕ ਵੇਪਿੰਗ ਸ਼ਾਪ ਦੇ ਵਿੱਚੋਂ ਜਿਹੜਾ 60% ਉਹਦੇ ਕੋਲ ਜਿਹੜਾ ਸਟਾਕ ਪਿਆ ਸੀ ਉਹ ਜਿਹੜਾ ਇਲੀਗਲ ਸੀ, ਓਕੇ, ਤੇ 40% ਲੀਗਲ ਸੀ। ਤੇ ਤੁਸੀਂ ਜੇ ਉਹ ਕੁੱਲ ਮਿਲਾ ਕੇ ਤੁਸੀਂ ਸੁਜੈਸ਼ਨਸ ਦੀ ਗੱਲ ਕਰਦੇ ਹੋ ਵੀ ਜਿਹੜੀਆਂ ਗਵਰਨਮੈਂਟ ਵੱਲੋਂ ਕੀ ਚੇਂਜਿਸ ਹੋਣੀਆਂ ਚਾਹੀਦੀਆਂ, ਕੋਈ ਉਹ ਵੀ ਸੁਝਾਅ ਦੇ ਰਹੇ ਹੋ ਤੁਸੀਂ? ਬਿਲਕੁਲ ਦੇ ਰਹੇ ਹਾਂ ਜੀ। ਉਹ ਕੀ ਚੇਂਜਿਸ ਚਾਹੁੰਦੇ ਹੋ ਤੁਸੀਂ? ਦੇਖੋ ਜਿਹੜੀਆਂ ਪਹਿਲੀ ਗੱਲ ਜਿਹੜਾ ਆਹ ਹੁਣ 2.5 ਗ੍ਰਾਮ ਦੀ ਲੀਗਲ ਹੋ ਰਹੀ ਆ ਇਹ ਬਿਲਕੁਲ ਨਹੀਂ ਚਾਹੀਦੀ। ਤਾਂ ਤੁਸੀਂ ਕਹਿੰਦੇ ਹੋ ਕਿ ਲੀਗਲ ਨਹੀਂ ਹੋਣਾ ਚਾਹੀਦਾ ਡਰੱਗ? ਨਹੀਂ ਹੋਣਾ ਚਾਹੀਦਾ ਜੀ। ਅੱਛਾ, ਕਿਉਂਕਿ ਜਦੋਂ ਲੀਗਲ ਹੋ ਜਾਂਦਾ ਫਿਰ ਤਾਂ ਸਾਰੀਆਂ ਛੁੱਟੀਆਂ ਮਿਲ ਜਾਂਦੀਆਂ, ਸਾਰਾ ਕੁਝ ਖੁੱਲ ਜਾਂਦਾ। ਹੁਣ ਅੱਜ ਤੁਸੀਂ ਦੇਖੋ ਹਰ ਮੈਂ ਤਾਂ ਇੱਕ ਐਗਜ਼ਾਮਪਲ ਹੀ ਦੇ ਰਿਹਾ, ਤੁਸੀਂ ਦੇਖੋ ਹੁਣ ਵੇਪ ਅੱਗੇ ਵੇਪ ਦੀ ਕੋਈ ਸ਼ਾਪ ਨਹੀਂ ਸੀ ਹੁੰਦੀ, ਪਰ ਅੱਜ ਵੇਪ ਦੀਆਂ ਸ਼ਾਪਾਂ ਵਾ ਹਰ ਸਕੂਲ ਦੇ ਵਿੱਚ, ਹਰ ਥਾਂ ਤੇ ਤੁਹਾਨੂੰ ਵੇਪ ਮਿਲਦਾ ਵਾ, ਹਨਾ। ਕਿਉਂਕਿ ਜਦੋਂ ਲੀਗਲ ਹੀ ਹੋ ਗਿਆ ਤੇ ਜਿਵੇਂ ਫਿਰ ਲੋਕ ਸੋਸ਼ਲਾਈਜ਼ ਕਰਦੇ ਸ਼ਰਾਬ ਦੇ ਨਾਲ, ਉੱਤੇ ਉਹਨਾਂ ਨਾਲ ਕਰਦੇ ਆ। ਗਿਆਨੀ ਨਰਿੰਦਰ ਸਿੰਘ ਜੀ, ਇਹ ਇੱਕ ਆਪਣੇ ਆਪ ਦੇ ਵਿੱਚ ਵੱਡੀ ਇੱਕ ਡਿਬੇਟ ਹੈਗੀ ਆ ਇਹੀ ਚੀਜ਼ ਦੀ ਕਿ ਵੀ ਲੀਗਲਾਈਜ਼ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਮੇਰੇ ਨਾਲ ਜਿਹੜੇ ਇਸ ਵੇਲੇ ਸਟੂਡੈਂਟਸ ਬੈਠੇ ਜਿਹੜੇ ਰਿਸਰਚ ਕਰ ਰਹੇ ਆ, ਇਹ ਵੀ ਕੁਝ ਸੁਜੈਸ਼ਨਸ ਅੱਜ ਲੈ ਕੇ ਆਏ, ਇਹਨਾਂ ਦੀਆਂ ਵੀ ਸੁਣਨੀਆਂ। ਇੱਕ ਦੋ ਪੁਆਇੰਟ ਜੇ ਤੁਸੀਂ ਹੋਰ ਸਾਡੇ ਨਾਲ ਸ਼ੇਅਰ ਕਰ ਸਕੋ ਤਾਂ। ਹਾਂਜੀ, ਸੋ ਇਹ ਜਿਹੜੀ ਸਾਡੀ ਜਿਹੜੀ ਅਸੀਂ ਨਾ ਜੀ ਇਹਦੇ ਤੇ ਬਹੁਤ ਇੱਕ ਲਿਖ ਰਹੇ ਹਾਂ, ਅਸੀਂ ਪੂਰੇ ਦਾ ਪੂਰਾ ਇੱਕ ਬਰੋਸ਼ਰ ਬਣਾ ਰਹੇ ਹਾਂ ਜਿਹੜਾ ਅਸੀਂ 12 ਤਰੀਕ ਨੂੰ ਫਰਵਰੀ ਨੂੰ ਉਹ ਵੀ ਲਾਂਚ ਕਰਨਾ, ਸਟੂਡੈਂਟਸ ਵਾਸਤੇ ਵੀ ਹੋਰ ਲੋਕਾਂ ਵਾਸਤੇ ਵੀ। ਉਹਦੇ ਵਿੱਚ ਪੂਰੀ ਜਿਹੜੀ ਜਾਣਕਾਰੀ ਹੋਊਗੀ ਕਿ ਆਪਣੇ ਆਪ ਨੂੰ ਆਪਾਂ ਸੇਫ ਕਿਵੇਂ ਰੱਖ ਸਕਦੇ ਹਾਂ। ਠੀਕ ਹੈ, ਕਿਸੇ ਤੇ ਆਸ ਰੱਖ ਕੇ ਮੈਨੂੰ ਲੱਗਦਾ ਆਪਾਂ ਸੇਫ ਆਪਣੇ ਆਪ ਨੂੰ ਰੱਖਣਾ ਥੋੜਾ ਜਿਹਾ ਔਖਾ ਹੁੰਦਾ। ਆਪਣੀ ਸੇਫਟੀ ਆਪ ਨੂੰ ਹੀ ਕਰਨੀ ਪੈਣੀ ਆ, ਤਾਂ ਹੀ ਆਪਾਂ ਸੇਫ ਰਹਿ ਸਕਣਾ ਵਾ, ਰਾਈਟ। ਆਪਾਂ ਤੇ ਜਿਹੜਾ ਜਿਵੇਂ ਤੁਸੀਂ ਕਿਹਾ ਬਿਲਕੁਲ ਸਾਡੀ ਗੱਲ ਸਹੀ ਆ, ਜਿਹੜਾ ਅਸੀਂ ਕਰਦੇ ਹਾਂ ਕੰਮ, ਜੋ ਅਸੀਂ ਡੈਡ ਬੋਡੀ ਦੀ ਸੇਵਾ ਸੰਭਾਲ, ਇਹ ਕੋਈ ਪਰਮਾਨੈਂਟ ਹੱਲ ਤੇ ਹੈ ਨਹੀਂ। ਇਹ ਤੇ ਸਿਰਫ ਇਹ ਆ ਵੀ ਚਲੋ ਜਿਹਦੇ ਨਾਲ ਕੋਈ ਭਾਵੀ ਬੀਤ ਜਾਂਦੀ ਆ ਉਹਨੂੰ ਅਸੀਂ ਥੋੜਾ ਬਹੁਤਾ ਕਿੰਨਾ ਕੁ ਰਿਲੀਫ ਦੇ ਸਕਦੇ ਆ, ਰਾਈਟ। ਬਿਲਕੁਲ, ਇਹ ਤਾਂ ਇਹ ਆ। ਪਰ ਜਿਹੜਾ ਅਸਲੀ ਕੰਮ ਆ ਉਹ ਤੇ ਬਿਲਕੁਲ ਇਹੀ ਆ। ਅਸੀਂ ਪਹਿਲਾਂ ਵੀ ਇਹ ਪ੍ਰੋਗਰਾਮ ਕੀਤੇ ਆ, ਗੁਰਦੁਆਰਿਆਂ ਦੇ ਵਿੱਚ ਵੀ ਪਾਇਲਟ ਪ੍ਰੋਗਰਾਮ ਕੀਤੇ ਆ, ਯੂਨੀਵਰਸਿਟੀ ਨਾਲ, ਪੁਲਿਸ ਨਾਲ ਮਿਲ ਕੇ, ਰਾਈਟ। ਸੋ ਅਸੀਂ ਹੁਣ ਫੇਰ ਦੁਬਾਰੀ ਤੋਂ ਅਸੀਂ ਕਿਸੇ ਤੇ ਆਸਾਂ ਰੱਖਣ ਦੀ ਬਜਾਏ, ਗੌਰਮੈਂਟਾਂ ਤੇ ਆਸਾਂ ਰੱਖਣ ਦੀ ਬਜਾਏ, ਅਸੀਂ ਆਪਣੇ ਤੌਰ ਤੇ ਐਵਰੀ ਮੰਥ ਜਿਹੜਾ ਰੈਗੂਲਰ ਜਿਹੜੀ ਓਰੀਐਂਟੇਸ਼ਨ ਜਿਹੜੀ ਆ ਇਹ ਸ਼ੁਰੂ ਕਰ ਰਹੇ ਹਾਂ। ਔਰ ਇਹਦੇ ਵਿੱਚ ਅਸੀਂ ਸਟੂਡੈਂਟਸ ਨੂੰ ਵੀ ਇਨਵੋਲਵ ਕਰ ਰਹੇ ਹਾਂ। ਯੂਨੀਵਰਸਿਟੀ ਦੇ ਵਿੱਚ ਸਾਡੀਆਂ ਗੱਲਾਂ ਚੱਲ ਰਹੀਆਂ, ਉਹਨਾਂ ਪ੍ਰੈਜ਼ੀਡੈਂਟ ਨਾਲ ਅੱਜ ਮੇਰੀ ਮੀਟਿੰਗ ਆ। ਸੋ ਅਸੀਂ ਇਹ ਆਪਣੇ ਤੌਰ ਤੇ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਕਿਵੇਂ ਬਚਣਾ ਇਸ ਤੋਂ। ਗਿਆਨੀ ਨਰਿੰਦਰ ਸਿੰਘ ਜੀ, ਸ਼ੁਕਰੀਆ ਤੁਹਾਡਾ ਇਹ ਇਨਪੁਟ ਦੇਣ ਦੇ ਲਈ। ਤੇ ਮੈਂ ਗੁਜ਼ਾਰਿਸ਼ ਕਰੂੰਗੀ ਕਿ ਅੱਗੋਂ ਜਿਹੜੀ ਗੱਲਬਾਤ ਹੋਣੀ ਹੈ, ਜੇ ਪੋਸੀਬਲ ਹੋਈ ਤਾਂ ਉਹ ਵੀ ਤੁਸੀਂ ਜ਼ਰੂਰ ਸੁਣਿਓ। ਆਉਂਦੇ ਦਿਨਾਂ ਦੇ ਵਿੱਚ ਆਪਾਂ ਇਸ ਗੱਲ ਨੂੰ ਚੱਲਦੀ ਰੱਖਣਾ ਚਾਹੁੰਦੇ ਹਾਂ। ਥੈਂਕ ਯੂ ਸੋ ਮਚ। ਹਾਂ, ਥੈਂਕ ਯੂ ਜੀ, ਥੈਂਕ ਯੂ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਮੇਰੇ ਨਾਲ ਇਸ ਵੇਲੇ ਟਾਈਸਨ ਤੇ ਅਨਮੋਲ ਦੋਵੇਂ ਸਟੂਡੀਓ ਦੇ ਵਿੱਚ ਨੇ, ਪਰ ਸਾਡੇ ਕੁਝ ਲਿਸਨਰਸ ਵੀ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਆ। ਪਰ ਦੂਸਰੀ ਇਹ ਆ ਕਿ ਜਿਹੜੀ ਗਿਆਨੀ ਨਰਿੰਦਰ ਸਿੰਘ ਗੱਲ ਕਰਕੇ ਗਏ ਆ, ਰਮਨੀਕ ਦੇ ਆਰਟੀਕਲ ਦੇ ਵਿੱਚ ਬਹੁਤ ਸਾਰੀਆਂ ਹੋਰ ਗੱਲਾਂ ਵੀ ਸਾਹਮਣੇ ਆਈਆਂ, ਟਾਈਸਨ ਐਂਡ ਅਨਮੋਲ, ਜਿਹਦੇ ਵਿੱਚ ਇਹ ਗੱਲ ਉਭਾਰ ਕੇ ਪੇਸ਼ ਕੀਤੀ ਗਈ ਆ ਕਿ ਜਿਹੜਾ ਡੇਟਾ ਹੈ ਉਹ ਐਥਨੀਸਿਟੀ ਦੇ ਆਧਾਰ ਦੇ ਉੱਤੇ ਉਹ ਗਵਰਨਮੈਂਟ ਕਹਿ ਰਹੀ ਆ ਵੀ ਉਹ ਇਕੱਠਾ ਨਹੀਂ ਕੀਤਾ ਜਾ ਸਕਦਾ ਜਾਂ ਇਕੱਠਾ ਨਹੀਂ ਕੀਤਾ ਗਿਆ। ਇਸ ਕਰਕੇ ਸ਼ਾਇਦ ਜਿਹੜੇ ਸਾਡੇ ਕੁਝ ਕਲਚਰਲੀ ਸੈਂਸਿਟਿਵ ਇਸ਼ੂਜ਼ ਹੈਗੇ ਆ ਉਹਨਾਂ ਨੂੰ ਵੀ ਐਡਰੈਸ ਨਹੀਂ ਕੀਤਾ ਜਾ ਰਿਹਾ, ਜਿਹਦੇ ਨਤੀਜੇ ਦੇ ਤੌਰ ਤੇ ਇਹ ਜਿਹੜੀ ਸਿਚੁਏਸ਼ਨ ਬਣੀ ਹੋਈ ਆ। ਇੱਕ ਆਪਾਂ ਲਿਸਨਰ ਲੈ ਲੈਂਦੇ ਹਾਂ ਕਿਉਂਕਿ ਉਹ ਤਕਰੀਬਨ 1 ਘੰਟੇ ਤੋਂ ਹੋਲਡ ਤੇ ਨੇ, ਤਕਰੀਬਨ 45 ਮਿੰਟ ਹੋ ਗਏ ਆ। ਉਹਨਾਂ ਦੀ ਆਪਾਂ ਗੱਲ ਸੁਣ ਲੈਂਦੇ ਹਾਂ, ਨੋਟ ਕਰ ਲੈਂਦੇ ਹਾਂ, ਅਤੇ ਜੇ ਪੋਸੀਬਲ ਹੋਇਆ ਉਹਨਾਂ ਦਾ ਔਨ ਦਾ ਸਪੋਟ ਤੁਸੀਂ ਆਨਸਰ ਦੇ ਦਿਓ, ਨਹੀਂ ਤਾਂ ਖਬਰਾਂ ਲਈ ਆਪਾਂ ਬ੍ਰੇਕ ਲੈਣੀ ਹੈ, ਉਸ ਤੋਂ ਬਾਅਦ ਆਪਾਂ ਇਹ ਗੱਲਬਾਤ ਜਾਰੀ ਰੱਖਾਂਗੇ। ਰਾਜਦੀਪ ਜੀ, ਤੁਸੀਂ ਬਹੁਤ ਦੇਰ ਦੇ ਹੋਲਡ ਤੋਂ ਆ ਜੀ। ਹਾਂਜੀ ਨਵਜੋਤ ਜੀ, ਗੱਲ ਇਹ ਵੀ ਜੇ ਸਟੂਡੈਂਟਸ ਨਾਲ ਨਾ ਤੁਸੀਂ ਜਿਹੜੇ ਆਮ ਸਟੂਡੈਂਟਸ ਨੇ ਜਾਂ ਉਹਨਾਂ ਨਾਲ ਆਪ ਗੱਲ ਕਰਕੇ ਦੇਖੋ ਤਾਂ ਤੁਹਾਨੂੰ ਪ੍ਰੋਬਲਮਾਂ ਹੋਰ ਲੱਭਣਗੀਆਂ ਕਈ। ਜਿਵੇਂ ਕਿ ਇੱਕ ਤਾਂ ਕਈ ਸਟੂਡੈਂਟਾਂ ਨੂੰ ਕਰਜ਼ਾ ਚੱਕ ਕੇ ਭੇਜਿਆ ਹੋਇਆ, ਕਈ ਸਟੂਡੈਂਟਾਂ ਦੇ ਨਾਂ ਤੇ ਕੁੜੀਆਂ ਨੂੰ, ਮਤਲਬ ਕਈ ਮੁੰਡੇ ਵਾਲਿਆਂ ਨੇ ਕੁੜੀਆਂ ਨੂੰ ਆਈਲੈਟਸ ਕਰਾ ਕੇ ਇੱਥੇ ਭੇਜਤਾ,
ਔਰ ਬਾਅਦ ਦੇ ਵਿੱਚ ਉਹਨਾਂ ਦਾ ਰੌਲਾ ਪੈ ਗਿਆ, ਉਹ ਕੁੜੀਆਂ ਵਾਲੇ ਤੇ ਪ੍ਰੈਸ਼ਰ ਪਾ ਰਹੇ ਆ ਵੀ ਸਾਡੇ ਪੈਸੇ ਮੋੜੋ। ਜਿਹੜੀਆਂ ਕੁੜੀਆਂ ਬਾਏ ਕੀਤੀਆਂ ਹੋਈਆਂ ਨੇ ਆਈਲੈਟਸ ਕਰਾ ਕੇ ਇੱਥੇ ਸਟੂਡੈਂਟ ਦੇ ਨਾਂ ਤੇ ਭੇਜਣ ਲਈ ਵੀ ਸਾਡਾ ਮੁੰਡੇ ਆ ਜਾਣਗੇ, ਇੱਕ ਉਹ ਵੀ ਚੱਕਰ ਆ। ਮੁੰਡੇ ਵਾਲਿਆਂ ਨੇ ਕੁੜੀਆਂ ਵਾਲੇ ਤੇ ਪ੍ਰੈਸ਼ਰ ਪਾਇਆ, ਕੁੜੀ ਹੁਣ ਉਰੇ ਆ ਕੇ ਕਹਿੰਦੀ ਵੀ ਅਸੀਂ ਮੈਂ ਬੁੱਝੜ ਦੇ ਨਾਲ ਕਿਉਂ ਵਿਆਹ ਕਰਾਵਾਂ ਕਿਸੇ ਦੇ ਨਾਲ ਧੱਕੇ ਦੇ ਨਾਲ, ਹਨਾ। ਉਹ ਕੁੜੀਆਂ ਮੁੱਕਰ ਜਾਂਦੀਆਂ ਨੇ ਆ ਕੇ ਵੀ ਅਸੀਂ ਆਪਣੀ ਮਰਜ਼ੀ ਨਾਲ ਕਰਾਉਣਾ। ਉਹ ਮੁੰਡੇ ਵਾਲੇ ਪ੍ਰੈਸ਼ਰ ਪਾਉਂਦੇ ਆ ਕੁੜੀਆਂ ਵਾਲੇ ਤੇ ਵੀ ਸਾਡੇ ਪੈਸੇ। ਤੁਸੀਂ ਇਹ ਇਸ਼ੂਜ਼ ਦੀ ਗੱਲ ਕਰ ਰਹੇ ਹੋ, ਹਨਾ। ਤੇ ਇੱਕ ਹੋਰ ਗੱਲ ਜਿਹੜੀ ਆਪਾਂ ਨਸ਼ੇ ਦੀ ਕਰਦੇ ਆ, ਨਸ਼ਾ ਉਰੇ ਫੀਮ ਭੁੱਕੀ ਸਾਰਾ ਕੁਝ ਪਹਿਲਾਂ ਵੀ ਮਿਲਦਾ ਸੀ, ਬੰਦ ਕਰਾਉਣ ਦੇ ਨਾਲ ਕੁਝ ਨਹੀਂ ਹੁੰਦਾ। ਜਿਹਨੇ ਲੈ ਕੇ ਖਾਣੀ ਆ ਉਹਨੇ ਖਾ ਹੀ ਲੈਣੀ ਆ, ਲੀਗਲ ਹੋਈ ਵੀ ਖਾ ਲੈਣੀ ਆ, ਉਹਨੇ ਇਲੀਗਲ ਲੈ ਕੇ ਵੀ ਖਾ ਲੈਣੀ ਆ। ਫੀਮ ਭੁੱਕੀ ਡੋਡੇ ਅੱਜ ਤੱਕ ਇਲੀਗਲ ਹੀ ਮਿਲਦੇ ਰਹੇ ਆ, ਸੁੱਖਾ ਸਾਖਾ ਸਾਰਾ ਕੁਝ। ਸੋ ਇਹ ਜਿਹੜੀਆਂ ਆਪਾਂ ਪ੍ਰੋਬਲਮਾਂ ਕਹਿੰਦੇ ਆ ਨਾ ਵੀ ਸਰਕਾਰ ਕੁਛ ਕਰੇ, ਇਹਦੇ 'ਚ ਸਰਕਾਰ ਕੁਝ ਨਹੀਂ ਕਰ ਸਕਦੀ। ਹੁਣ ਜਿਵੇਂ ਇੱਕ ਤੁਹਾਡੇ ਗਿਆਨੀ ਜੀ ਆਏ ਸੀਗੇ, ਉਹਨਾਂ ਨੂੰ ਇਹ ਕਹੋ ਵੀ ਜਿਹੜੇ ਸਟੂਡੈਂਟ ਤੋਂ ਕਰਜ਼ਾ ਕੁਰਜ਼ਾ ਨਹੀਂ ਮੁੜਦਾ ਜਾਂ ਫੀਸਾਂ ਨਹੀਂ ਦੇ ਹੁੰਦੀਆਂ, ਗੁਰਦੁਆਰੇ ਵਾਲੇ ਦੇ ਦੇਣ, ਇਹ ਉਹਨਾਂ ਦਾ ਕਰਜ਼ਾ ਮੋੜ ਦੇਣ, ਗੱਲ ਖਤਮ। ਕਿਉਂਕਿ ਸਾਰਿਆਂ ਤੇ ਤਾਂ ਨਹੀਂ ਹੁੰਦਾ ਕਰਜ਼ਾ, ਕੋਈ ਨਾ ਕੋਈ ਉਹ ਡਿਪਰੈਸ਼ਨ 'ਚ ਆਉਂਦਾ ਕਰਜ਼ੇ ਵਾਲੇ ਚੱਕਰ 'ਚ। ਰਾਜਦੀਪ ਜੀ, ਕੋਈ ਕੁਐਸਚਨ ਤੁਸੀਂ ਇਹਨਾਂ ਨੂੰ ਵੀ ਕਰਨਾ, ਬਿਕੋਜ਼ ਇਹ ਪਾਲਿਸੀ ਨੂੰ ਹੋਰ ਐਂਗਲ ਤੋਂ ਦੇਖ ਰਹੇ ਆ। ਇਹ ਸੋਚਦੇ ਆ ਕਿ ਪਾਲਿਸੀ ਜਿਹੜੀ ਆ ਉਹ ਡਿਫਰੈਂਟ ਹੋਣੀ ਚਾਹੀਦੀ, ਜਿਹਦੀ ਕਿ ਹਾਲੇ ਤੱਕ ਇਹ ਪ੍ਰੋਪਰਲੀ ਗਵਰਨ ਨਹੀਂ ਕਰ ਸਕੇ। ਆਪਾਂ ਹਾਲੇ ਤੱਕ ਸਿਰਫ ਬੇਸ ਹੀ ਬਣਾਇਆ। ਐਗਜ਼ੈਕਟਲੀ ਇਹ ਕੀ ਚਾਹੁੰਦੇ ਆਪਾਂ ਇਹਨਾਂ ਕੋਲੋਂ ਪੁੱਛਾਂਗੇ। ਹਾਂਜੀ। ਸਟੂਡੈਂਟ ਕਈ ਕਾਰ ਕ੍ਰੈਸ਼ ਦੇ ਵਿੱਚ ਐਕਸੀਡੈਂਟ 'ਚ ਮਰ ਗਏ, ਤੇ ਉਹ ਮਤਲਬ ਕਾਰਾਂ ਵੀ ਬੰਦ ਕਰਾਉਣੀ ਚਾਹੀਦੀਆਂ ਫਿਰ ਤਾਂ। ਥੈਂਕ ਯੂ। ਅਨਮੋਲ, ਕੋਈ ਕਮੈਂਟ ਤੁਹਾਡਾ? ਹਾਂਜੀ, ਥੈਂਕ ਯੂ for your call, and ਤੁਸੀਂ ਬਹੁਤ ਵਧੀਆ points raise ਕੀਤੇ ਨੇ। honestly, international students ਬਹੁਤ ਜ਼ਿਆਦਾ issues face ਕਰਦੇ ਨੇ। you're right, ਉਹਨਾਂ ਨੂੰ ਜਿਹੜਾ like ਕਰਜ਼ੇ ਦੇ problems ਨੇ। ਇੱਥੇ ਨਾਲੇ ਆਪਾਂ ਭੁੱਲ ਜਾਂਦੇ ਹਾਂ ਕਈ ਵਾਰੀ ਕਿ 18 ਸਾਲਾਂ ਦੇ ਜਵਾਕ ਨੇ mostly ਜਿਹੜੇ ਆਉਂਦੇ ਨੇ। that's very young। ਉਹ age ਤੇ like it's very hard life ਨੂੰ navigate ਕਰਨਾ, ਤੇ ਸਪੈਸ਼ਲੀ ਉਹਦੇ ਉੱਤੇ ਜੀ ਇੰਨੇ ਜ਼ਿਆਦਾ ਬੋਝ ਨੇ ਉਹਨਾਂ ਦੇ ਉੱਤੇ। ਅਤੇ ਮੈਂ ਨਾਲ ਇਹ ਵੀ ਮੰਨਦੀ ਹਾਂ ਵੀ ਜਿਹੜੇ ਤੁਸੀਂ ਜਿਹੜੇ ਕਾਲਰ ਨੇ ਉਹ ਕਹਿ ਕੇ ਗਏ ਨੇ ਵੀ ਜਿਹੜੇ ਲੋਕਾਂ ਨੇ ਡਰੱਗਸ ਵਰਤਣੇ ਆ ਉਹਨਾਂ ਨੇ ਵਰਤਣੇ ਆ ਜੇ ਇਲੀਗਲ ਆ, ਜੇ ਨਾ ਇਲੀਗਲ, ਜੇ ਲੀਗਲ ਆ, ਹੈ ਨਾ। ਪਰ 100 ਸਾਲ ਪਹਿਲਾਂ ਜਦੋਂ ਲੀਗਲ ਹੁੰਦੀ ਸੀਗੀ ਉਦੋਂ ਲੋਕ ਐਵੇਂ ਮਰ ਨਹੀਂ ਰਹੇ ਸੀਗੇ ਜਿਵੇਂ ਹੁਣ ਆਪਾਂ ਦੇਖ ਰਹੇ ਹਾਂ। you're right, ਇਕੱਲੇ ਇੰਟਰਨੈਸ਼ਨਲ ਸਟੂਡੈਂਟ ਨਹੀਂ ਮਰ ਰਹੇ, ਸਾਰੇ ਲੋਕ ਮਰ ਰਹੇ ਨੇ। ਅਸੀਂ ਅੱਜ ਇੱਥੇ ਆਏ ਸੀ ਜ਼ਿਆਦਾ ਆਪਣੀ ਕਮਿਊਨਿਟੀ ਬਾਰੇ ਗੱਲ ਕਰਨ ਲਈ। ਜੇ 2015 ਅਤੇ 2018 ਦੇ ਵਿਚਾਲੇ ਦੇਖੋ, ਫਰੇਜ਼ਰ ਹੈਲਥ ਰੀਜਨ ਦੇ ਵਿੱਚ ਜਿਹੜੇ ਆਮ ਕਮਿਊਨਿਟੀ ਆ ਸਾਰੇ ਲੋਕ ਨੇ, ਉਹਨਾਂ ਦੇ ਵਿੱਚ 138% ਇਨਕਰੀਜ਼ ਸੀਗਾ ਓਵਰਡੋਸ ਰੇਟਸ ਵਿੱਚ। ਬਟ ਸਾਊਥ ਏਸ਼ੀਅਨ ਯੰਗ ਮੈਨ ਦੇ ਵਿੱਚ ਸੀਗਾ 255% ਇਨਕਰੀਜ਼ ਇਨ ਓਵਰਡੋਸ ਰੇਟਸ। ਸੋ ਜਿਹੜਾ ਆਪਣੀ ਕਮਿਊਨਿਟੀ 'ਤੇ ਅਸਰ ਪੈ ਰਿਹਾ, ਐਂਡ ਆਈ ਐਗਰੀ ਬਹੁਤ ਜ਼ਿਆਦਾ ਇਸ਼ੂਜ਼ ਨੇ। ਲਾਈਕ ਯੂ ਨੋ ਆਪਣੀ ਕਮਿਊਨਿਟੀ ਵਿੱਚ ਮੇਬੀ we have like you know ਜੇ ਫਾਈਨੈਂਸ਼ੀਅਲ ਪ੍ਰੋਬਲਮਸ ਹੋ ਸਕਦੇ ਨੇ, ਲੋਕਾਂ ਨੂੰ ਹੋਰ ਤਰ੍ਹਾਂ ਦੇ ਸਟ੍ਰੈਸਰ ਹੋ ਸਕਦੇ ਨੇ। ਇਮੀਗ੍ਰੇਟ ਜਦੋਂ ਕਰਕੇ ਆਉਂਦੇ ਹੋ ਇੱਥੇ, ਬਹੁਤ ਔਖੀ ਲਾਈਫ ਹੈ, ਰਾਈਟ। ਐਂਡ ਸੈਂਚੁਰੀਜ਼ ਦੇ, ਹਜ਼ਾਰਾਂ ਸਾਲਾਂ ਦੇ ਲੋਕ ਸਬਸਟੈਂਸਿਸ ਨੂੰ ਵਰਤਦੇ ਨੇ, ਡਿਫਰੈਂਟ ਤਰ੍ਹਾਂ ਦੇ ਨਸ਼ਾ ਵਰਤਦੇ ਨੇ ਆਪਦੇ ਆਪ ਨੂੰ ਰਿਲੈਕਸ ਕਰਨ ਲਈ, ਕੋਪ ਕਰਨ ਲਈ, ਆਪਦੀ ਲਾਈਫ ਦੀਆਂ ਪ੍ਰੋਬਲਮਸ ਨੂੰ ਨੈਵੀਗੇਟ ਕਰਨ ਲਈ। ਕਈ ਵਾਰੀ ਲੋਕ ਖੁਸ਼ੀ ਲਈ ਵਰਤਦੇ ਪਰ ਵਿਆਹਾਂ 'ਚ ਫਨ ਲਈ ਵਰਤਦੇ ਆ, ਰਾਈਟ। ਲਾਈਕ it's very normal, but at the end of the day ਆਪਾਂ ਲੀਗਲ ਦੇਖੀ ਨਹੀਂ ਇੱਥੇ। 100 ਸਾਲ ਪਹਿਲਾਂ ਦੇਖੀਏ, ਉਦੋਂ ਲੋਕ ਇੱਥੇ ਮਰ ਨਹੀਂ ਰਹੇ ਸੀਗੇ, ਮੈਂ ਇਹ ਜਿਹੇ ਨੈਗੇਟਿਵ ਨਹੀਂ ਦੇਖ ਰਹੇ ਸੀਗੇ। ਗਵਰਨਮੈਂਟ ਨੂੰ ਇਹ ਡਰੱਗਸ, ਇਹ ਪਾਲਿਸੀ, ਇਹ ਸੋਲਿਊਸ਼ਨਸ ਨੇ। ਲਾਈਕ ਮੈਂ ਦੂਜੇ ਜਿਹੜੇ ਅੰਕਲ ਜੀ ਬੋਲ ਕੇ ਗਏ ਨੇ ਫਰਮ ਦ ਗੁਰਦੁਆਰਾ, ਉਹਨਾਂ ਦੀ ਗੱਲ 'ਤੇ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਉਹ ਕਹਿ ਕੇ ਗਏ ਨੇ ਵੀ ਸਮੈਲ ਕਰਕੇ ਬਸ ਸੁੰਘ ਕੇ ਡਰੱਗ ਤੁਸੀਂ ਤੁਹਾਨੂੰ ਉਵੇਂ ਵੀ ਓਵਰਡੋਸ ਹੋ ਸਕਦਾ, ਉਹ ਗੱਲ ਸੱਚ ਨਹੀਂ ਹੈਗੀ। ਆਪਣੀ ਕਮਿਊਨਿਟੀ ਨੂੰ ਓਨੈਸਟਲੀ ਬਹੁਤ ਜ਼ਿਆਦਾ ਹਾਰਮ ਹੋ ਰਿਹਾ, ਬਹੁਤ ਦੁੱਖ ਹੋ ਰਿਹਾ ਆਪਣੀ ਕਮਿਊਨਿਟੀ ਨੂੰ ਜਦੋਂ ਜ਼ਿਆਦਾ ਆਪਾਂ ਨੂੰ ਇਨਫੋਰਮੇਸ਼ਨ ਪੁਲਿਸ ਵਾਲਿਆਂ ਤੋਂ ਮਿਲਦੀ ਹੈ, ਰਾਈਟ। ਬਿਕਾਜ਼ ਪੁਲਿਸ ਵਾਲੇ ਅਲਟੀਮੇਟਲੀ ਉਹ ਆਪਦੇ ਲੈਂਸ ਤੋਂ ਦੱਸ ਰਹੇ ਨੇ, ਹੈ ਨਾ। ਤੇ ਐਂਡ ਦੈਟਸ ਵਾਈ ਅਸੀਂ ਇਹ ਰਿਸਰਚ ਕਰਨਾ ਚਾਹੁੰਦੇ ਹਾਂ। ਮੈਨੂੰ ਇਹ ਲੱਗਦਾ ਕਿ ਪੋਸੀਬਲੀ ਕੋਈ ਹੋ ਸਕਦਾ ਕਿ ਸਮਝਣ ਜਾਂ ਦੱਸਣ ਦੇ ਵਿੱਚ ਵੀ ਮਿਸਅੰਡਰਸਟੈਂਡਿੰਗ ਹੋ ਸਕਦੀ ਹੈ। ਮੇਬੀ, ਪਰ ਇਟਸ ਟਰੂ ਕਿ ਹੁਣ ਜਿਹੜੀ ਸਬਸਟੈਂਸਿਸ ਨੇ ਹੁਣ ਬਹੁਤ ਜ਼ਿਆਦਾ ਕਨਸਨਟਰੇਟਡ ਨੇ, ਬਹੁਤ ਜ਼ਿਆਦਾ। ਪਰ ਇਹ ਗੱਲ ਜਿਹੜੀ ਕਹਿ ਕੇ ਗਏ ਨੇ ਵੀ ਸਮੈਲ ਕਰਕੇ ਤੁਹਾਨੂੰ ਓਵਰਡੋਸ ਹੋ ਜਾਂਦਾ, ਇਹ ਆਪਾਂ ਨੂੰ ਡਰੱਗਸ ਤੋਂ ਇਵੇਂ ਜਿਹੜਾ ਆਪਾਂ ਡਰ ਕੇ ਕਹਿੰਦੇ ਹਾਂ ਵੀ ਇਹ ਬਹੁਤ ਬੁਰੀ ਗੱਲ ਆ, ਆਪਾਂ ਇੱਕ ਮੋਰਲ ਲੈਂਸ ਉੱਤੇ ਪਾ ਰਹੇ ਹਾਂ। ਪਰ ਆਪਾਂ ਐਜ਼ ਹਿਊਮਨਸ ਕਿਵੇਂ ਪਾ ਸਕਦੇ ਹਾਂ ਜਦੋਂ ਹਜ਼ਾਰਾਂ ਸੈਂਚੁਰੀਜ਼ ਦੇ ਲੋਕ ਡਰੱਗਸ ਵਰਤਦੇ ਨੇ? ਆਪਾਂ we're not solving anything ਜੇ ਆਪਦੇ ਬਿਲੀਫ ਇੱਕ ਦੂਜੇ 'ਤੇ ਪਾਈਏ। ਬਸ ਆਪਾਂ ਦੇਖ ਸਕਦੇ ਹਾਂ ਵੀ ਲੋਕ ਨੂੰ ਕਿਹੜੀਆਂ ਗੱਲਾਂ ਤੋਂ ਹਾਰਮ ਹੋ ਰਹੇ ਨੇ, ਕਿਉਂ ਹੋ ਰਹੇ ਨੇ, and how do we fix those, right? And when we see this, people are dying from overdoses. That means कि ਜਿਹੜੀ ਜ਼ਹਿਰ in the streets ਉਹ ਹੋਣੀ ਨਹੀਂ ਚਾਹੀਦੀ। Like decriminalization
ਦੇ ਨਾਲ ਆਪਾਂ ਜੇ ਕਹਿ ਰਹੇ ਹਾਂ ਵੀ ਸਟਿਗਮਾ ਬੰਦ ਕਰਨਾ ਚਾਹੀਦਾ then we do need to decriminalize this ਕਿਉਂਕਿ ਫਿਰ ਜਦੋਂ ਆਪਾਂ ਕਿਸ ਨੂੰ ਕਹਿੰਦੇ ਹੋ ਵੀ ਜਿਹੜੀ ਤੁਸੀਂ ਚੀਜ਼ ਕਰਦੇ ਹੋ is bad ਉਹਨਾਂ ਨੇ ਲੁਕੋ ਕੇ ਕਰਨੀ ਹੈ ਪਰ ਜਿਹੜੇ ਲੋਕਾਂ ਨੇ ਹਮੇਸ਼ਾ ਦੇ ਲੋਕ ਡਰੱਗਸ ਵਰਤਦੇ ਨੇ ਤੇ ਹਮੇਸ਼ਾ ਲਈ ਵਰਤਣਗੇ ਆਪਾਂ ਐਵੇਂ ਕਿਸੇ ਨੂੰ ਇੰਨੀ ਨੈਚੁਰਲ ਚੀਜ਼ ਨੂੰ ਰੋਕ ਨਹੀਂ ਸਕਦੇ ਐਂਡ ਆਈ ਰੀਅਲੀ ਹੋਪ ਕਿ ਆਪਣੀ ਕਮਿਊਨਿਟੀ ਦੇ ਵਿੱਚ ਜਿਹੜੇ ਜ਼ਿਆਦਾ ਐਵੀਡੈਂਸ ਵਾਲੇ ਰਿਸਰਚ ਓਰੀਐਂਟਡ ਨਾ ਕਿ ਪੁਲਿਸ the perspective to views ਆ ਸਕਣ and I'm very appreciative ਕਿ ਰਮਨੀਕ and ਹੋਰ ਵੀ ਆਪਣੀ community ਵਿੱਚ ਲੋਕ ਵਧੀਆ views ਮੁਰੇ ਲਿਆ ਰਹੇ ਮੇਰੇ ਨਾਲ ਇਸ ਵੇਲੇ ਸਟੂਡੀਓ ਦੇ ਵਿੱਚ ਅਨਮੋਲ ਸਿੰਘ ਕਲਸਲ ਤੇ ਮਾਫ ਕਰਨਾ ਟਾਇਸਨ ਸਿੰਘ ਕਲਸਲ ਤੇ ਅਨਮੋਲ ਸਵੈਚ ਦੋਨੋਂ ਸਟੂਡੀਓ ਦੇ ਵਿੱਚ ਮੌਜੂਦ ਨੇ ਪਿਛਲੇ ਅੱਧੇ ਘੰਟੇ ਦੇ ਵਿੱਚ ਇਹਨਾਂ ਨੂੰ ਬਹੁਤ ਘੱਟ ਮੌਕਾ ਦਿੱਤਾ ਸੀ ਬੋਲਣ ਦਾ ਹੁਣ ਪੂਰੀ ਤਰ੍ਹਾਂ ਇਹਨਾਂ ਨੂੰ ਸੁਣਾਂਗੇ ਕਿ ਇਹ ਮੈਸੇਜ ਕੀ ਕਨਵੇ ਕਰਨਾ ਚਾਹੁੰਦੇ ਆ So Tyson, we have heard the Gyani ji from Gurdwara and we also listened to one of our listeners. Yeah. When we talk about decriminalization of drugs, there is lots of information, misinformation and lots of conceptions, misconceptions around this subject. What would you like to say about this? What are your points? Because you are also working on the drug policy and police accountability. That's your research topic as well. So decriminalization of drugs, how do you see it? Yeah, thank you for the question. And just before the break, we had... I just wanted to acknowledge, actually, that Ramneek did an amazing job with the International Students article. I think she covered it in a really mindful way. And I wanted to also just bring attention to Neeraj Walia. Like, it must have been a very difficult story to bring forward. It's tragic that so many international students have passed away. One thing that caught my attention that was mentioned, and it's related to decriminalization, was the idea that you could smell or touch fentanyl and then die. The fact that's not true. If that was true, I would be dead. I've touched and smelled fentanyl many times in my role, and that's not dangerous. The fact that Jack Kosa is saying so... That's the part of your job, right? Hanji, yeah. And the fact that Jack Kosa is saying it is kind of in line with a history of police spreading misinformation about overdoses and overdose response. Before the Vancouver Police Department also spread fear of fentanyl as being that deathly that you could touch it and overdose. That's been disproven many times. But what it did do originally was elicit a fear for people to respond to overdoses because they would be scared to respond and have their own reaction. So we'd really need to be careful about spreading that type of misinformation because we want to keep everyone alive and we want people to feel comfortable in their response. So that Jack Kosa saying that is very disappointing, but it is in line with decriminalization and the police campaign to be part of it. The government is calling it decriminalization. However, the threshold or what is going to be permitted to be allowed, permitted for people to possess, is much lower than any of the people impacted by this policy wanted. And the federal government has stated that that is because of police influence on the threshold. So the threshold is going to be 2.5 grams. It has a number of exceptions. It doesn't include all drugs. It includes 4 drugs. The threshold is very low because of police influence, because police continue to campaign for larger budgets. As we know, in Vancouver, the police are almost getting $400 million a year. The cost of policing in Surrey, we can't even imagine now. That's with right. The transition going on, right? So policing is very expensive. I'm sure Jack Kosa has never touched fentanyl, is maybe a little bit afraid of it. Also probably disappointed. So maybe, Tyson, I was just thinking that maybe there was some misunderstanding or misinformation. Maybe we can talk to Mr. Jack Kosa as well. He can better explain it. And Anmol, je thoda jiha tusi zikr kar sako. Apa ਥੋੜ੍ਹੀ ਦੇਰ ਪਹਿਲਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਕੁਝ ਸਾਡੀ ਫੈਮਲੀਜ਼ ਦੇ ਵਿੱਚ ਵੀ ਸਾਡੇ ਡਰੱਗਸ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਗੱਲਾਂ ਜਦੋਂ ਆਪਾਂ ਸਟਿਗਮਾ ਦੀ ਗੱਲ ਕਰ ਰਹੇ ਸੀ ਉਹਦੇ ਅਰਾਊਂਡ ਵੀ ਕਾਫੀ ਮਿਸਇਨਫੋਰਮੇਸ਼ਨ ਹੈ ਜਾਂ ਇੱਕ ਹੈਜ਼ੀਟੇਸ਼ਨ ਹੈਗੀ ਆ ਬਹੁਤ ਵਾਰੀ ਅਸੀਂ ਇਹ ਚੀਜ਼ ਦੇਖੀ ਆ ਸਪੈਸ਼ਲੀ ਜਦੋਂ ਇੰਡੋ ਕੈਨੇਡੀਅਨ ਪੇਰੈਂਟਸ ਦੀ ਆਪਾਂ ਗੱਲ ਕਰਦੇ ਹਾਂ
ਕਹਿੰਦੇ ਕਿ ਬੱਚਿਆਂ ਦੇ ਲਈ ਅਸੀਂ ਕਰ ਰਹੇ ਹਾਂ ਜੋ ਕੁਝ ਵੀ ਕਰ ਰਹੇ ਹਾਂ। ਇਹ ਬਹੁਤ ਆਮ ਅਸੀਂ ਗੱਲ ਸੁਣੀ ਆ ਕਿ ਮਾਪੇ ਕਹਿੰਦੇ ਅਸੀਂ ਜੋ ਕੁਝ ਕਰ ਰਹੇ ਹਾਂ ਅਸੀਂ ਬੱਚਿਆਂ ਲਈ ਕਰ ਰਹੇ ਹਾਂ। ਦੂਸਰੇ ਪਾਸੇ ਹੁਣ ਲਗਾਤਾਰ ਇਹ ਗੱਲ ਹੋ ਰਹੀ ਹੈ ਕਿ ਬੱਚਿਆਂ ਦੇ ਲਈ ਅਸਲ ਦੇ ਵਿੱਚ ਜੇ ਪੇਰੈਂਟਸ ਜਿਹੜੇ ਆ ਉਹ ਟਾਈਮ ਨਹੀਂ ਦੇ ਰਹੇ ਤਾਂ ਉਹ ਕੁਝ ਵੀ ਨਹੀਂ ਕਰ ਰਹੇ। ਇਹ ਗੱਲ ਵੀ ਬਹੁਤ ਜ਼ਰੂਰੀ ਹੈ, ਟਾਈਮ ਦੇਣ ਦੀ ਜ਼ਰੂਰਤ ਹੈਗੀ ਆ। ਪਰ ਬਹੁਤ ਪੇਰੈਂਟਸ ਉਹ ਵੀ ਨੇ, ਵੱਡੀ ਗਿਣਤੀ 'ਚ ਉਹ ਪੇਰੈਂਟਸ ਨੇ ਜਿਹੜੇ ਕਹਿੰਦੇ ਅਸੀਂ ਬੱਚਿਆਂ ਨੂੰ ਹਰ ਤਰ੍ਹਾਂ ਦੀ ਸਹੂਲਤ ਵੀ ਦੇ ਰਹੇ ਹਾਂ, ਅਸੀਂ ਉਹਨਾਂ ਨੂੰ ਟਾਈਮ ਵੀ ਦੇ ਰਹੇ ਹਾਂ, ਪਰ ਪਤਾ ਨਹੀਂ ਸਾਨੂੰ ਲੱਗਾ ਕਿ ਸਾਡਾ ਬੱਚਾ ਕਦੋਂ ਇਸ ਪਾਸੇ ਚਲਾ ਗਿਆ। What do you have to say about this? ਕਿ ਇਹ ਕਲਚਰਲ ਕੰਟੈਕਸਟ ਦੇ ਵਿੱਚ ਹੀ ਹੋ ਰਿਹਾ ਹੈ ਜਾਂ ਇਹ ਹੋਰਨਾਂ ਕਲਚਰਲਸ ਦੇ ਵਿੱਚ ਵੀ ਇਹ ਚੀਜ਼ ਚੱਲ ਰਹੀ ਹੈ? ਹਾਂਜੀ, ਥੈਂਕ ਯੂ। ਇਹ ਜਿਹੜਾ ਲੀਗਲ ਡਰੱਗ ਮਾਰਕੀਟ ਹੈ ਇਹ ਹਰ ਇੱਕ ਕਮਿਊਨਿਟੀ ਨੂੰ ਇੰਪੈਕਟ ਕਰ ਰਿਹਾ। ਕੋਈ ਕਮਿਊਨਿਟੀ ਨਹੀਂ ਹੈਗੀ ਜਿਹਨੂੰ ਨਹੀਂ ਅਫੈਕਟ ਹੋ ਰਿਹਾ। ਇੰਡੀਜਨਸ ਕਮਿਊਨਿਟੀਜ਼ ਵਿੱਚ ਆਪਾਂ ਕਿਤੋਂ ਜ਼ਿਆਦਾ ਦੇਖ ਰਹੇ ਹਾਂ ਓਵਰਡੋਸ ਰੇਟਸ, ਹੈ ਨਾ। So it's not just our community. ਇਹ ਜਿਹੜਾ ਮੈਸੇਜਿੰਗ ਆਪਾਂ all the time ਹੁੰਦਾ ਵੀ ਇਹ ਆਪਣਾ ਮੁੰਡਾ ਗੈਂਗ ਵਾਇਲੈਂਸ ਵਿੱਚ ਇਨਵੋਲਵ ਸੀ, ਗੈਂਗਸ ਵਿੱਚ ਇਨਵੋਲਵ ਸੀਗਾ, ਇਹ ਜਿੰਨਾ ਇੱਕ ਬਹੁਤ ਬੇਸਿਕ ਸਿੰਪਲ economic principle, supply and demand. ਜਿੰਨਾ ਚਿਰ ਲੋਕਾਂ ਨੇ ਸਬਸਟੈਂਸਿਸ ਨੂੰ ਵਰਤਣਾ ਚਾਹੁੰਦਾ ਉਹਨਾਂ ਚਿਰ ਕਿਸੇ ਨੇ ਸਪਲਾਈ ਕਰਨੇ ਨੇ। ਜਦੋਂ ਆਪਾਂ ਅਲੀਗਲ ਡਰੱਗ ਮਾਰਕੀਟ ਨੂੰ ਰਿਲਾਈ ਕਰਦੇ ਹਾਂ ਜੀ, ਹੈ ਨਾ, ਜੇ ਸ਼ਰਾਬ ਅਲੀਗਲ ਹੁੰਦੀ ਤੇ ਜਦੋਂ ਅਲੀਗਲ ਕੀਤੀ ਗਈ ਸੀ ਸ਼ਰਾਬ ਇੱਥੇ, ਉਦੋਂ ਵੀ ਲੋਕ ਫਿਰ ਵੀ ਕਿਤੋਂ ਤਾਂ ਲੈਂਦੇ ਸੀ, ਘਰੇ ਬਣਾਉਂਦੇ ਸੀਗੇ ਜਾਂ ਕਿਸੇ ਹੋਰ ਦੇ ਘਰੇ ਬਣਾਈ ਹੋਈ ਪੀਂਦੇ ਸੀਗੇ, ਹੈ ਨਾ। ਲਾਈਕ ਇਹ ਇੱਥੇ ਵੀ ਕੈਨੇਡਾ ਵਿੱਚ ਵੀ ਇਹ ਹੋ ਕੇ ਹਟਿਆ। ਤੇ ਉਹਨਾਂ ਚਿਰ ਲੋਕਾਂ ਨੇ ਗੈਂਗਸ ਦਾ ਕੰਮ ਹੋਣਾ, ਹੈ ਨਾ, ਇਲੀਗਲ ਡਰੱਗ ਮਾਰਕੀਟ ਨੇ ਤਾਂ ਕਰਨਾ, ਲੋਕਾਂ ਨੇ ਤਾਂ ਉੱਧਰ ਨੂੰ ਜਾਣਾ ਹੀ ਆ। ਆਪਾਂ ਨੂੰ ਜਿਹੜਾ ਇੰਨਾ ਜ਼ਿਆਦਾ ਵੀ ਹੀਅਰ ਅਬਾਊਟ ਆਪਣੀ ਕਮਿਊਨਿਟੀ ਵਿੱਚ ਹੁੰਦਾ, ਯੂ ਨੋ ਵਟ, 20 ਸਾਲਾਂ ਲਈ ਸਰੀ ਦੇ ਵਿੱਚ ਇੱਥੇ ਸਕੂਲਸ ਨਹੀਂ ਨਵੇਂ ਬਣੇ, ਇੱਥੇ ਕੋਈ ਹੋਰ ਸਹੂਲਤਾਂ ਇੱਥੇ ਬਹੁਤ ਜ਼ਿਆਦਾ ਲਿਮਿਟਡ ਨੇ। When we have so limited resources in Surrey, hospital vagera, all of that, 10 ਸਾਲ ਪਹਿਲਾਂ ਆਪਣੇ ਕੋਲ ਨਵਾਂ ਹਸਪੀਟਲ ਇੱਥੇ ਹੋਣਾ ਚਾਹੀਦਾ ਸੀ, ਇੱਥੇ ਕਿੰਨੇ ਜ਼ਿਆਦਾ ਸਕੂਲ ਹੋਣੇ ਚਾਹੀਦੇ ਸੀਗੇ। ਅਤੇ ਹੁਣ ਬਹੁਤ ਗੱਲਾਂ ਹੁੰਦੀਆਂ ਨੇ ਵੀ ਅਸੀਂ ਸਕੂਲਾਂ 'ਚ ਪੁਲਿਸ ਨੂੰ ਭੇਜਣਾ, ਵੀ ਕੀ ਆਪਣੇ ਜਵਾਕਾਂ ਨੂੰ ਪਹਿਲੇ ਦਿਨ ਤੋਂ ਇਹ ਦੱਸੀ ਜਾਈਏ ਵੀ ਅਸੀਂ ਤੁਹਾਨੂੰ ਟਰਸਟ ਨਹੀਂ ਕਰਦੇ, ਵੀ ਤੁਸੀਂ ਕੁਛ ਗਲਤ ਕਰਨਾ। ਨੋ, ਆਪਣੇ ਜਵਾਕਾਂ ਨੂੰ ਵੀ ਵਧੀਆ ਵੀ ਉਹਨਾਂ ਨੂੰ ਵਧੀਆ ਦੁਨੀਆ ਬਾਰੇ they should be learning, ਹੈ ਨਾ। ਉਹਨਾਂ ਨੂੰ they should have other access to like sports and arts and you know ops ਵਿੱਚ positive things. ਵੀ ਉੱਥੇ ਜਾ ਕੇ ਪੁਲਿਸ ਨੂੰ ਰੱਖੋ, no, that's not fair. ਇਹ ਸਿਸਟਮ ਦੀਆਂ ਬਣਾਈਆਂ ਹੋਈਆਂ ਪ੍ਰੋਬਲਮਸ ਨੇ ਤੇ ਕੀ ਆਪਣੇ ਜਵਾਕ ਇਹ ਪ੍ਰੋਬਲਮਸ ਦੇ ਹੁਣ ਸੋਲੂਸ਼ਨ ਲੱਭਣ? no, illegal drug market ਨੂੰ ਬੰਦ ਕਰੋ, right? ਇਹ ਜਿਵੇਂ ਤੁਸੀਂ ਸ਼ਰਾਬ ਨੂੰ ਰੈਗੂਲੇਟ ਕਰਕੇ ਕਰਦੇ ਹੋ, do that, because ਉਹਨਾਂ ਚਿਰ ਜਵਾਕਾਂ ਨੇ ਜਾਣਾ ਗੈਂਗਸ ਵਿੱਚ ਨੂੰ, because and we have that in other communities too. ਕੱਲੀ ਆਪਣੀ ਕਮਿਊਨਿਟੀ 'ਚ ਨਹੀਂ ਹੈਗਾ, ਗੋਰਿਆਂ ਵਿੱਚ ਵੀ ਹੈਗਾ, ਹਰੇਕ ਕਮਿਊਨਿਟੀ ਵਿੱਚ gangs, violence, all of that happens everywhere in the world, ਹੈ ਨਾ। ਜੇ ਆਪਾਂ ਹੋਰ ਚੀਜ਼ਾਂ ਨੂੰ ਇਲੀਗਲ ਬਣਾਈਏ, ਉਹ ਚੀਜ਼ਾਂ ਦੀ ਵੀ ਮਾਰਕੀਟਸ ਹੋਣਗੇ, ਜਿਹੜੀਆਂ ਚੀਜ਼ਾਂ ਲੋਕ ਵਰਤਦੇ ਨੇ ਉਹਨਾਂ ਦੀ ਮਾਰਕੀਟ ਹੋਣੀ ਹੈ। That's economics, right? And it's not fair. It's not fair ਕਿ ਹੁਣ ਆਪਾਂ ਪੁਲਿਸ ਤੇ ਕਿ ਜਨ ਵੀ ਹੋਰ ਪੁਲਿਸ ਦੀ ਲੋੜ ਹੈ। No, we need to get rid of the illegal drug market. We need it to be legal, and we need to ਕੀ ਵੀ why ਇੰਨੀ ਲਿਮਿਟਡ ਨਹੀਂ ਆਪਣੀ ਸੋਚ ਹੋਣੀ ਚਾਹੀਦੀ ਵੀ ਬਸ ਪਨਿਸ਼ ਕਰਨਾ। no, ਆਪਣੇ ਜਵਾਕ ਨੂੰ ਵੀ ਖੁਸ਼ੀਆਂ ਦੇ ਐਕਸਪੀਰੀਅੰਸ ਹੋਣੇ ਚਾਹੀਦੇ ਨੇ, ਰਾਈਟ? ਉਹੀ ਇੱਕ ਸਮਝਣ ਦੀ ਜ਼ਰੂਰਤ ਆ ਕਿ ਪਿਛਲੇ ਇੰਨੇ ਸਾਲਾਂ ਦੇ ਦੌਰਾਨ ਕੀ ਚੀਜ਼ ਫੇਲ ਹੋਈ ਹੈ। ਜਦੋਂ ਦੀ ਐਮਰਜੈਂਸੀ ਅਨਾਊਂਸ ਕੀਤੀ ਹੈ ਔਰ ਡਰੱਗ ਓਵਰਡੋਸ ਕਾਰਨ BC ਦੇ ਵਿੱਚ ਸਟਿਲ ਜਿਹੜਾ ਨੰਬਰ ਆਫ ਡੈਥਸ ਹੈ ਉਹ ਵਧਿਆ। ਸੋ ਵਾਟ ਹੈਜ਼ ਫੇਲਡ? Okay, so ਆਪਾਂ ਦੇਖ ਸਕਦੇ ਹਾਂ ਕਿ ਜਦੋਂ ਓਵਰਡੋਸ ਐਮਰਜੈਂਸੀ ਡਿਕਲੇਅਰ ਕੀਤੀ, I think 2019 ਦੇ ਵਿੱਚ ਥੋੜ੍ਹੇ ਜਿਹੇ ਲੈਵਲ ਆਊਟ ਹੋਣ ਲੱਗੇ ਸੀ ਓਵਰਡੋਸ ਰੇਟਸ, and ਜਦੋਂ ਕੋਵਿਡ ਸ਼ੁਰੂ ਹੋਇਆ ਫਿਰ ਕਿੰਨੇ ਜ਼ਿਆਦਾ ਇਨਕਰੀਜ਼ ਹੋ ਗਏ। ਐਂਡ ਕੋਵਿਡ ਦੇ ਨਾਲ ਹੋਰ ਕੀ ਹੋਇਆ, ਬੋਰਡਰ ਤੇ ਰਿਸਟ੍ਰਿਕਸ਼ਨਸ ਲਾਏ ਗਏ, ਹੈ ਨਾ। ਸੋ ਦੈਟ ਮੀਨਸ ਕਿ ਜਿਹੜੀ ਡਰੱਗ ਕੈਨੇਡਾ ਦੇ ਵਿੱਚ ਨੂੰ ਆ ਰਹੀ ਸੀ ਉਹ ਹੋਰ ਵੀ ਕੌਨਸਨਟਰੇਟਡ ਕੀਤੀ ਹੋਈ ਸੀਗੀ, ਹੋਰ ਵੀ ਘਟੀਆ ਕੁਆਲਿਟੀ ਦੀ ਡਰੱਗ ਸੀਗੀ, ਅਤੇ ਹੋਰ ਵੀ ਲੋਕਾਂ ਦੇ ਜਿਹੜੇ ਰੈਗੂਲਰ ਡੀਲਰ ਸੀਗੇ ਉਹਨਾਂ ਤੋਂ ਨਹੀਂ ਉਹਨਾਂ ਨੂੰ ਮਿਲ ਰਹੀ ਸੀ ਡਰੱਗ, ਹੈ ਨਾ, ਇੱਧਰ ਉੱਧਰੋਂ whatever the situation was. And that's when we saw overdose rates go increase again, and although it stayed there, right? And maybe
ਉਹਨਾਂ ਨੂੰ ਪ੍ਰੋਫਿਟ ਉਹਦੇ ਵਿੱਚੋਂ ਮਿਲਦਾ ਵੀ ਹੁਣ ਜੇ ਅਸੀਂ ਨਿਕਟੀਆ ਲਈ ਵੇਚੀਏ ਕਿਉਂਕਿ ਉਹਦੇ ਵਿੱਚੋਂ ਡਰੱਗ ਡੀਲਰਸ ਨੂੰ ਪ੍ਰੋਫਿਟ ਮਿਲਦਾ ਹੈ ਨਾ ਜਦੋਂ ਪਿਓਰ ਸਬਸਟੈਂਸ ਵੇਚਦੇ ਹੋ ਉਦੋਂ ਉਹ ਉਹਨਾਂ ਨੂੰ ਵੀ ਕਾਸਟ ਜ਼ਿਆਦਾ ਹੁੰਦਾ ਵੈਰਸ ਜੇ ਤੁਸੀਂ ਹੁਣ ਆਪਾਂ ਬਹੁਤ ਦੇਖਦੇ ਹਾਂ ਵੀ ਜਿਹੜੇ ਫੈਂਟਨਲ ਦੇ ਵਿੱਚ ਹੋਰ ਤਰ੍ਹਾਂ ਦੀ ਬੈਂਜ਼ੋਡਾਇਆਜ਼ੇਪੀਨਸ ਹੋਰ ਡਰੱਗਸ ਪਾਏ ਜਾ ਰਹੇ ਨੇ ਕਿਉਂਕਿ ਉਹ ਸਸਤੇ ਡਰੱਗ ਨੇ ਬੈਂਜ਼ੋਡਾਇਆਜ਼ੇਪੀਨ ਪਰ ਉਹਨਾਂ ਦੇ ਨਾਲ ਓਵਰਡੋਸ ਵਰਸ ਹੁੰਦੇ ਨੇ right like ਵੀ ਛੇਤੀ ਓਵਰਡੋਸ ਹੋ ਜਾਂਦਾ and yeah like I think ਆਪਣੀ like ਜਿਹੜੇ ਮਿਸਕਨਸੈਪਸ਼ਨਸ ਜ਼ਿਆਦਾ ਨੇ ਕਿ ਆਪਾਂ ਜਿਹੜੇ ਇਹ ਸਿਸਟਮ ਨੇ ਪਾਲਿਸੀਜ਼ ਆਪਾਂ like ਆਪਣੇ ਤੇ ਲਾਏ ਗਏ like we ਇੰਡੀਆ ਦੇ ਵਿੱਚ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਬ੍ਰਿਟਿਸ਼ ਨੇ ਆ ਕੇ ਇਲੀਗਲ ਕੀਤੇ ਸਬਸਟੈਂਸਸ ਇੱਥੇ ਕੈਨੇਡਾ ਦੇ ਵਿੱਚ ਕਲੋਨੀਅਲ ਗਵਰਨਮੈਂਟ ਨੇ ਇਲੀਗਲ ਕੀਤੇ ਸਬਸਟੈਂਸਸ ਤੇ ਹੁਣ ਆਪਾਂ ਜਦੋਂ ਉਹਨਾਂ ਦੇ ਇਹ ਬਣਾਏ ਹੋਏ ਪੈਰਾਮੀਟਰਸ ਦੇ ਵਿੱਚ ਸੋਲੂਸ਼ਨਸ ਲੱਭ ਰਹੇ ਆ that's not going to work we need to look to science we need to look to research and see ਕਿ ਕਿਹੜੇ ਸੋਲੂਸ਼ਨਸ ਉੱਥੋਂ ਆ ਸਕਦੇ ਨੇ and science is telling us ਕਿ ਲੋਕਾਂ ਨੂੰ if we want to save lives we have to take the poison away and replace it with a safe quality substance like it needs to be safe reliable predictable decriminalization like ਜਿਹੜੇ 2.5 point Tyson Keki get your 2.5 gram threshold that's very very little ਤੇ ਉਹਦੇ ਨਾਲ what's going to happen is ਕਿ ਲੋਕਾਂ ਨੂੰ ਜੇ ਪੁਲਿਸ ਰੋਕਦੀ ਹੈ ਹਨਾ ਉਹ ਕਹਿੰਦੇ ਨੇ ਵੀ okay fine ਤੁਹਾਡੇ ਕੋਲ 2.5 grams ਤੋਂ ਘੱਟ ਹੈ ਜਾਂ ਤੁਹਾਡੇ 2.5 grams ਤੋਂ ਜ਼ਿਆਦਾ right like police ਨੂੰ ਇੰਨਾ ਉਹ ਗੱਲਾਂ 'ਚ involve ਕਰਨਾ that's not we talk about this as a health issue we say it's a health issue look drugs ਵਰਤਦੇ ਨੇ health issue save lives why is the police going to play such a big role in this and ਤੇ ਨਾਲੇ ਜਦੋਂ BC ਨੇ ਮੂਰੇ ਕੀਤਾ ਸੀ ਐਪਲੀਕੇਸ਼ਨ ਇਹਨਾਂ ਨੇ 4.5 grams ਕਿਹਾ ਸੀ ਵੀ ਉਹ ਲਿਮਿਟ ਹੋਣੀ ਚਾਹੀਦੀ ਹੈ ਹਨਾ ਤੇ ਉਦੋਂ ਜਿਹੜੇ ਕਮਿਊਨਿਟੀ ਦੇ ਵਿੱਚ ਲੋਕ ਸੀ ਉਹ ਕਹਿੰਦੇ ਸੀ ਵੀ ਇਹ ਇਨਫ ਨਹੀਂ ਹੈਗਾ 4.5 grams ਇਨਫ ਨਹੀਂ ਹੈਗਾ ਫੈਡਰਲ ਗਵਰਨਮੈਂਟ ਨੇ ਉਹ ਤੋਂ ਅੱਧ ਕਰਤਾ right and so our community ਆਪਾਂ ਨੂੰ ਜਿਹੜੇ ਇੱਥੇ ਲਿਸਨਰਸ ਹੈ ਆਪਾਂ ਨੂੰ ਸੋਚਣਾ ਚਾਹੀਦਾ ਵੀ ਆਪਾਂ ਇਹ ਜਿਹੜੀਆਂ ਬਿਲੀਫ ਸਿਸਟਮਸ ਨੇ ਵੀ ਮੋਰਲ ਤੌਰ ਤੇ ਕੀ ਠੀਕ ਹੈ ਕੀ ਗਲਤ ਹੈ ਉਹਨੂੰ ਇੱਕ ਸੈਕਿੰਡ ਲਈ ਛੱਡੋ ਤੇ ਆਪਾਂ ਨੂੰ ਇਹ ਸੋਚਣਾ ਚਾਹੀਦਾ ਵੀ ਹਾਊ ਡੂ ਵੀ ਸੇਵ ਆਰ ਕਮਿਊਨਿਟੀ ਹਾਊ ਡੂ ਵੀ ਇਨਸ਼ੋਰ ਕਿ ਆਪਣੀ ਕਮਿਊਨਿਟੀ ਥਰਾਈਵ ਕਰੇ ਨਾ ਕੱਲੀ ਸਰਵਾਈਵ ਪਰ ਥਰਾਈਵ ਕਰੇ ਐਂਡ ਦੈਟ ਇਜ਼ ਬਾਈ like looking to science, looking to evidence for how we can move forward as a society. We should stop trying to police our own community. Eh police banai gaya like police the ਜਿਹੜੇ roots ਨੇ like we can say ਕਿ ਵਧੀਆ ਕੰਮ ਵੀ ਹੁੰਦੇ ਨੇ ਪਰ ਉਹਦੀ ਉਹ roots ਸੀਗੇ ਇੰਡੀਆ ਦੇ ਵਿੱਚ ਵੀ police I think British ਨੇ introduce ਕੀਤਾ ਸੀ ਇੱਥੇ ਵੀ ਆਪਾਂ ਦੇਖ ਸਕਦੇ ਹਾਂ colonial government ਨੇ ਤੇ and ਕਈ you know to some extent maybe the police is doing good in the community right but when it comes to this specific topic about drug markets we're not seeing that because for so many years we're hearing about gang task forces, drug task forces. That's right. And all of that. And I don't think we're hearing that any effect of that on the streets. I think what I'm worried about is that now jada 2.5 gram threshold government ne kita bi edina loka ne kehna bi decriminalization aa gaya par edina koi asar nahi pe raha but in reality that's because it enough nahi hai threshold higher hona chahiye siga right and honje apa I'm sorry just one second ਇਹ ਚੀਜ਼ ਨੂੰ ਆਪਾਂ criticize ਕਰੀ ਗਏ what we need to criticize is ਕਿ decriminalization ਜੇ ਕਰਕੇ ਦੇਖਣਾ properly ਕਰਕੇ ਦੇਖੀਏ we need to increase the threshold right ਅੱਛਾ ਹੁਣ ਇੱਕ ਹੋਰ ਜਿਹੜੀ ਚੀਜ਼ ਹੈ ਜਿਹੜੀ ਪਿਛਲੇ ਦਿਨੀ ਜਿਸ ਆਪਾਂ ਆਰਟੀਕਲ ਦਾ ਵੀ ਜ਼ਿਕਰ ਕਰ ਰਹੇ ਸੀ ਉਹਦੇ ਵਿੱਚ ਵੀ ਇਹ ਗੱਲ ਆਈ ਹੈ ਕਿ ਵੀ ਹਰ ਐਥਨੀਸਿਟੀ ਦਾ ਜਿਹੜਾ ਡੇਟਾ ਹੈ ਉਹ ਗਵਰਨਮੈਂਟ ਦੇ ਕੋਲ ਅਵੇਲੇਬਲ ਨਹੀਂ ਹੈ ਪਰ ਸਾਡੀ ਆਪਣੀ ਕਮਿਊਨਿਟੀ ਨੇ ਹੁਣ ਇਹ ਗੱਲ ਮਹਿਸੂਸ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਵੀ ਹਰ ਕਿਸ ਨੂੰ ਆਪਣਾ ਹੀ ਦਿਸ ਰਿਹਾ ਹੁੰਦਾ ਕਿ ਦੇਖੋ ਸਾਡੇ ਬੱਚੇ ਮਰ ਰਹੇ ਆ ਜਾਂ ਸਾਡੇ ਬੱਚਿਆਂ ਦੇ ਹੱਥਾਂ ਦੇ ਵਿੱਚ ਡਰੱਗ ਆ ਰਹੀ ਆ ਉਹ ਕਿੱਥੋਂ ਆ ਰਹੀ ਹੈਗੀ ਆ ਇੰਨੇ ਸਾਲਾਂ ਤੋਂ ਜਿਹੜੀਆਂ ਟਾਸਕ ਫੋਰਸ ਆ ਉਹ ਵੀ ਕੰਮ ਕਰ ਰਹੀਆਂ ਸਟਿਲ ਕੋਈ ਇਫੈਕਟ ਨਜ਼ਰ ਆ ਨਹੀਂ ਰਿਹਾ ਜਿਵੇਂ ਤੁਸੀਂ ਇਹ ਗੱਲ ਕਰ ਰਹੇ ਹੋ ਹਾਊ ਇੰਪੋਰਟੈਂਟ ਇਜ਼ ਇਟ ਦੈਟ ਵੀ ਸ਼ੁੱਡ ਹੈਵ data from the communities relating to every ethnicity? Yeah, I think it's super important, and I agree with Anmol. Like, we need to work towards a regulated supply of drugs so that we don't need to be responding to deaths. But from now until then, what we're seeing, and this was mentioned earlier, was that international students are treated like an industry here, but we're not funding services to keep them safe. And so I think the main reason behind the importance of culturally
or like race-based data is to have culturally appropriate services, not only for the international students who aren't being kept safe, but also for the Punjabi-speaking community. We don't even have very many educational materials. We don't have sites that are geared towards the Apne community. There's a lot of work that can be done in terms of harm reduction and overdose response that is just not being funded right now. And the race-based data would give us a better idea, community-based data would give us a better idea of which communities need to be served by future services. ਅਨਮੋਲ, ਇੱਕ ਮੈਂ ਚੀਜ਼ ਹੋਰ ਤੁਹਾਡੇ ਕੋਲੋਂ ਪੁੱਛਣਾ ਚਾਹੁੰਦੀ ਹਾਂ. ਤੁਸੀਂ ਡੀਕ੍ਰਿਮੀਨਲਾਈਜੇਸ਼ਨ ਨੂੰ ਬਹੁਤ ਸਟਰੋਂਗਲੀ ਸਪੋਰਟ ਕਰਦੇ ਹੋ, ਪਰ ਦੂਸਰੇ ਪਾਸੇ ਬਹੁਤ ਸਾਰੇ ਜਿਹੜੇ ਜਿਵੇਂ ਹੁਣ ਗਿਆਨੀ ਜੀ ਵੀ ਕਹਿ ਕੇ ਗਏ ਆ ਕਿ ਨਹੀਂ ਥਾਂ ਥਾਂ 'ਤੇ ਮੋੜ 'ਤੇ ਤੁਸੀਂ ਇਹ ਚੀਜ਼ਾਂ ਮੁਹੱਈਆ ਕਰਵਾ ਰਹੇ ਹੋ, ਪ੍ਰੋਵਾਈਡ ਕਰਵਾ ਰਹੇ ਹੋ. ਦੈਟਸ ਨਾਟ ਰਾਈਟ. ਇਹ ਜਿਹੜਾ ਡਿਬੇਟ ਹੈ, ਇਹ ਡਿਬੇਟ ਲਗਾਤਾਰ ਚੱਲ ਰਹੀ ਹੈਗੀ ਆ. ਇੱਕ ਐਂਗਲ ਉਹ ਆ ਜਿਹੜਾ ਤੁਸੀਂ ਲੈ ਰਹੇ ਹੋ, ਦੂਸਰਾ ਐਂਗਲ ਉਹ ਆ ਜਿਹੜਾ ਉਹ ਪ੍ਰੈਜ਼ੈਂਟ ਕਰਕੇ ਗਏ ਹੈਗੇ ਆ. ਇਹਦੇ ਵਿੱਚ ਇੰਨਾ ਗੈਪ ਕਿਉਂ ਆ? I think ਕਿ ਇਹ ਗੈਪ it comes from like ਜੇ ਆਪਾਂ ਹਿਸਟਰੀ ਨੂੰ ਦੇਖੀਏ ਵੀ ਕਿਉਂ ਆਪਾਂ ਇਹ ਆਪਾਂ ਕ੍ਰਿਮੀਨਲਾਈਜ਼ ਪਹਿਲੀ ਪਲੇਸ ਵਿੱਚ ਕੀਤਾ ਕਿਉਂ ਆ, ਹੈ ਨਾ. ਵੀ ਹੈਵ ਬਹੁਤ ਸਟਰੋਂਗ ਬਿਲੀਫ ਨੇ, ਲਾਈਕ ਆਪਾਂ ਨੂੰ ਅੰਦਰੋਂ ਲੱਗਦਾ ਵੀ ਡਰੱਗਸ ਆਰ ਬੈਡ, ਵੀ ਡਰੱਗਸ ਵੀ ਬਹੁਤ ਗਲਤ ਚੀਜ਼ ਹੈ. ਇਹਨੂੰ ਲੁਕਾਓ sorry, ਇਹਨੂੰ hide ਕਰੋ, right? Like ਲੁਕਾਓ, like ਇਹਨੂੰ ਬੰਦ ਕਰੋ. But there's lots of things in our community, and ਆਪਾਂ stigma ਬਾਰੇ ਬਹੁਤ ਗੱਲ ਕਰਦੇ ਹਾਂ, ਪਰ stigma policy ਦੇ ਨਾਲ ਬਣਾਇਆ ਜਾਂਦਾ. ਜਦੋਂ ਆਪਾਂ like policy ਦੇ through ਕੋਈ ਚੀਜ਼ ਨੂੰ bad ਕਹਿੰਦੇ ਆ, ਹੈ ਨਾ, by making it illegal, ਉਦੋਂ ਇਹ stigma ਆਉਂਦਾ. ਲੋਕਾਂ ਨੇ drugs ਵਰਤਣੇ ਨੇ no matter what, and ਆਪਾਂ ਕਹਿ ਸਕਦੇ ਹਾਂ ਵੀ ਵਰਤਣੇ ਨਹੀਂ ਚਾਹੀਦੇ, and ਬਹੁਤ ਲੋਕਾਂ ਨੇ ਨਹੀਂ ਵੀ ਵਰਤਣੇ, you know, like ਬਹੁਤ ਜ਼ਿਆਦਾ ਲੋਕਾਂ ਨੇ ਨਹੀਂ ਵਰਤਣੇ, ਪਰ ਜਿਹੜੇ ਲੋਕ ਵਰਤਦੇ ਨੇ ਉਹ ਵੀ ਆਪਣੀ community ਦੇ members ਨੇ, right? And I know ਕਿ ਆਪਣੀ community ਵਿੱਚ we're seeing ਗੁਰਦੁਆਰੇ ਤੇ ਇੰਨਾ ਜ਼ਿਆਦਾ ਕੰਮ ਹੋ ਰਿਹਾ ਵੀ ਜਿਹੜੇ ਜਵਾਕ overdose ਤੋਂ ਮਰ ਰਹੇ ਨੇ ਜਾਂ ਜਿਹੜੇ ਹੋਰ reasons ਤੋਂ ਮਰ ਰਹੇ ਨੇ ਵੀ ਉਹਨਾਂ ਨੂੰ ਆਪਣੀ families ਤੱਕ ਪਹੁੰਚਾਓ, right? ਆਪਣੀ community ਇੱਕ ਦੂਜੇ ਬਾਰੇ ਬਹੁਤ ਜ਼ਿਆਦਾ ਕੇਅਰ ਕਰਦੀ ਹੈ, ਤੇ ਆਪਾਂ ਨੂੰ ਡੀਕ੍ਰਿਮੀਨਲਾਈਜੇਸ਼ਨ ਨੂੰ ਵੀ ਉਹ ਲੈਂਸ ਦੇ ਥਰੂ ਦੇਖਣਾ ਚਾਹੀਦਾ. ਜੇ ਆਪਣੇ ਕੋਈ ਫੈਮਿਲੀ ਮੈਂਬਰ ਹੋਵੇ, ਆਪਣੀ ਕੋਈ ਨੇਬਰ ਹੋਵੇ, ਰਿਸ਼ਤੇਦਾਰ ਹੋਣ ਜਿਹੜੇ ਨੂੰ you know ਕੁਛ ਵੀ ਹੋ ਸਕਦਾ ਲਾਈਫ ਵਿੱਚ, ਕੋਈ ਰੀਜ਼ਨ ਲਈ ਵੀ ਆਪਾਂ drugs ਵਰਤ ਸਕਦੇ ਹਾਂ, ਹੈ ਨਾ. ਜੇ ਕੋਈ ਵੀ ਕੰਮ ਹੋ ਸਕਦਾ, ਜੇ ਕੋਈ ਚਾਂਸ ਨਾ ਮਿਲੇ, right? Like all of a sudden then you're using drugs and all of a sudden ਹੁਣ ਤੁਸੀਂ criminal justice system ਵਿੱਚ ਪਹੁੰਚ ਗਏ. That sucks. ਹਰੇਕ person ਤੋਂ ਆਪਾਂ ਰੋਜ਼ we make 100 decisions, 1 million decisions in our lives, and ਬਹੁਤ ਵਾਰੀ ਮੈਂ ਤਾਂ ਨਹੀਂ ਕਹਿ ਸਕਦੀ ਵੀ ਮੈਂ ਹਮੇਸ਼ਾ ਸਹੀ ਡਿਸੀਜ਼ਨ ਬਣਾਉਣੀ ਹੈ. ਮੈਨੂੰ ਲੱਗਦਾ ਬਹੁਤ ਲਿਸਨਰਸ ਕਹਿਣਗੇ ਵੀ ਉਹ ਵੀ ਐਗਰੀ ਕਰਦੇ ਨੇ ਆਪਾਂ ਹਮੇਸ਼ਾ ਸਹੀ ਡਿਸੀਜ਼ਨ ਨਹੀਂ ਬਣਾਉਂਦੇ, ਰਾਈਟ? ਪਰ ਇਹਦੇ ਮਤਲਬ ਡੈਥ ਨਹੀਂ ਹੋਣਾ ਚਾਹੀਦਾ, ਨਾ ਇਹਦਾ ਮਤਲਬ ਹੋਣਾ ਚਾਹੀਦਾ ਵੀ ਤੁਸੀਂ ਕ੍ਰਿਮੀਨਲ ਜਸਟਿਸ ਸਿਸਟਮ ਵਿੱਚ ਪਹੁੰਚ ਕੇ. ਤੇ ਜਦੋਂ ਲੋਕ ਕ੍ਰਿਮੀਨਲ ਯੂ ਕੈਨ ਟਾਕ ਟੂ ਪੀਪਲ ਜਿਹੜੇ ਪ੍ਰਿਜ਼ਨਸ ਵਗੈਰਾ ਵਿੱਚ ਕੰਮ ਕਰਦੇ ਨੇ, ਜਿਹੜੇ ਉੱਥੇ ਰਿਸਰਚ ਕਰਦੇ ਨੇ, ਪ੍ਰਿਜ਼ਨ ਵਿੱਚ ਜਾ ਕੇ ਲੋਕਾਂ ਦੀ ਲਾਈਫ ਬੈਟਰ ਨਹੀਂ ਹੁੰਦੀ. ਉਹ ਸਿਸਟਮ ਵਿੱਚ ਜਦੋਂ ਪਹੁੰਚ ਜਾਂਦੇ ਹੋ, ਯੂਜੂਅਲੀ ਲੋਕ ਜ਼ਿਆਦਾ ਡਰੱਗਸ ਵੀ ਵਰਤਣ ਲੱਗ ਸਕਦੇ ਨੇ, ਕਿਉਂਕਿ they have to survive ਉੱਥੇ ਦੇ ਹਾਰਮਸ, ਉੱਥੇ ਜਿਹੜਾ ਉਹ ਸਫਰ ਕਰ ਰਹੇ ਨੇ, ਰਾਈਟ? ਐਂਡ ਆਈ ਥਿੰਕ ਕਿ ਆਪਣੀ ਕਮਿਊਨਿਟੀ ਨੂੰ ਹੁਣ ਇਹ ਲੈਂਸ ਦੇ ਥਰੂ ਦੇਖਣਾ ਚਾਹੀਦਾ ਵੀ ਆਪਾਂ ਇੱਕ ਦੂਜੇ ਨੂੰ ਕਿਵੇਂ ਬਚਾ ਕੇ ਅੱਗੇ ਤੱਕ ਪਹੁੰਚਾ ਸਕਦੇ ਹਾਂ, ਰਾਈਟ? ਲਾਈਕ ਜੇ ਆਪਾਂ ਨੂੰ ਲੱਗਦਾ ਵੀ ਇਹ ਪਰਸਨ ਡਰੱਗਸ ਵਰਤ ਰਿਹਾ, ਇਹਨੂੰ ਐਡਿਕਸ਼ਨ ਦੀ ਪ੍ਰੋਬਲਮ ਹੈ, ਇਹਨੂੰ ਅੱਗੇ ਸਪੋਰਟ ਦੀ ਲੋੜ ਹੈ, ਵੀ ਹੈਵ ਟੂ ਥਿੰਕ ਵੀ ਆਪਾਂ ਇੱਕ ਦੂਜੇ ਨੂੰ ਪ੍ਰੋਟੈਕਟ ਕਰਕੇ ਉੱਥੇ ਤੱਕ ਪਹੁੰਚਾਈਏ, ਨਾ ਕਿ ਉਹ ਕਹੀਏ ਵੀ ਇਹ ਪਰਸਨ ਗਲਤ ਹੈ, ਵੀ ਇਹਨੂੰ ਬੰਦ ਕਰੋ, ਇਹ ਡਰੱਗਸ ਵਰਤੇ, ਇਹਨੂੰ ਲੁਕੋ ਦਿਓ. No, right? Like we need to be here for each other. ਇੱਕ ਦੂਜੇ ਦੇ ਨਾਲ ਖੜਨਾ ਪੈਣਾ, and although our society is gonna do better. ਇਹ ਜਿਹੜੀ debate decriminalization versus pro decriminalization, ਮੇਰੀ ਉਹ specific ਗੱਲ ਤੇ debate ਨਹੀਂ ਹੈਗੀ. ਮੇਰਾ view ਹੈਗਾ ਕਿ ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਨਾਲ ਖੜਨਾ ਚਾਹੀਦਾ, ਇੱਕ ਦੂਜੇ ਨੂੰ support ਕਰਨਾ ਚਾਹੀਦਾ, ਨਾ ਕਿ ਇੱਕ ਦੂਜੇ ਨੂੰ police ਦੇ ਹੱਥਾਂ 'ਚ prisons ਵਿੱਚ ਸਿੱਟੋ, right? Like we need to prevent those things from even happening in the first place. So do passe ne, ek passe decriminalization, dooja passe hega a legal regulated supply, so that ਆਪਾਂ gangs ਦੇ ਕੰਮ ਬੰਦ ਕਰ ਸਕਦੇ ਹਾਂ, ਵੀ ਉਹਨਾਂ ਦੀ ਜਿਹੜੀ ਮੇਨ ਪ੍ਰੋਡਕਟ ਜਿਹਦੇ ਤੋਂ ਪ੍ਰੋਫਿਟ ਬਣਾਉਂਦੇ ਨੇ ਵੀ ਉਹ ਬੰਦ ਹੋਣੀ ਚਾਹੀਦੀ ਹੈ. ਤੇ ਦੂਜੇ ਪਾਸਿਓਂ ਜਿਹੜੀ decriminalization ਹੈ ਵੀ like everything else I've said. ਮੈਂ ਜਿੱਥੋਂ ਅੱਜ ਗੱਲ ਸ਼ੁਰੂ ਕੀਤੀ ਸੀ ਇਸ ਪ੍ਰੋਗਰਾਮ ਦੇ ਵਿੱਚ ਕਿ ਅਸੀਂ ਨਸ਼ਿਆਂ ਦੀ ਗੱਲ ਕਰਦੇ ਹਾਂ, ਅਸੀਂ ਡਰੱਗਸ ਦੀ ਗੱਲ ਕਰਦੇ ਹਾਂ,
ਪੰਜਾਬ ਦੇ ਬਾਰੇ ਇੰਨੀ ਪੂਰੀ ਦੁਨੀਆ ਦੇ ਵਿੱਚ ਬਦਨਾਮੀ ਹੋ ਗਈ। ਉੜਤਾ ਪੰਜਾਬ ਫਿਲਮ ਆ ਗਈ ਜਿਹਦੇ ਵਿੱਚ ਦਿਖਾਇਆ ਕਿ ਪੰਜਾਬ ਦਾ ਬੁਰਾ ਹਾਲ ਹੈ। ਮੈਂ ਇਹ ਨਹੀਂ ਕਹਿ ਰਹੀ ਕਿ ਅਸੀਂ ਇਹ ਕਹਿ ਰਹੇ ਹਾਂ, ਇਸ ਚੀਜ਼ ਤੋਂ ਅਸੀਂ ਡਿਨਾਇਲ ਦੇ ਵਿੱਚ ਹਾਂ ਕਿ ਪੰਜਾਬ ਦੇ ਵਿੱਚ ਇਹ ਸਭ ਕੁਝ ਨਹੀਂ ਹੋ ਰਿਹਾ। ਪਰ ਜਿੱਥੇ ਅਸੀਂ ਬੈਠੇ ਹਾਂ, ਇੱਥੇ ਜਿੱਥੇ ਅਸੀਂ ਬੈਠੇ ਹਾਂ, ਇਹ ਇੱਕ ਡਿਵੈਲਪਡ ਕੰਟਰੀ ਹੈ। ਅਸੀਂ ਇਸ ਕੰਟਰੀ ਦੇ ਵਿੱਚ ਬਿਹਤਰ ਜ਼ਿੰਦਗੀ ਦੇ ਲਈ ਆਉਂਦੇ ਹਾਂ, ਬੈਟਰ ਲਾਈਫ ਦੇ ਲਈ ਆਉਂਦੇ ਹਾਂ। ਪਰ ਹੁਣ ਇੱਥੋਂ ਅਸੀਂ ਮੋੜਵੀਆਂ ਲਾਸ਼ਾਂ ਪੰਜਾਬ ਭੇਜਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤਰ੍ਹਾਂ ਗਿਆਨੀ ਨਰਿੰਦਰ ਸਿੰਘ ਦੱਸ ਕੇ ਗਏ ਆ। ਅਸੀਂ ਡੈੱਡ ਬੋਡੀਜ਼ ਇੱਥੋਂ ਭੇਜ ਰਹੇ ਹਾਂ, ਅਸੀਂ ਕਮਿਊਨਿਟੀ ਇੱਕ ਦੂਜੇ ਨੂੰ ਸਪੋਰਟ ਕਰ ਰਹੇ ਹਾਂ। ਪਰ ਗੱਲ ਇਹ ਹੈ ਕਿ ਰੂਟ ਕੀ ਹੈ ਇਸ ਸਾਰੇ ਕਾਸੇ ਦੀ। ਇਹ ਨਹੀਂ ਹੈ ਕਿ ਇੱਕ ਬੰਦਾ ਸਮੱਸਿਆ ਦੇ ਵਿੱਚ ਪਿਆ ਆ ਅਤੇ ਸਾਰੀ ਕਮਿਊਨਿਟੀ ਜੇ ਉਹਦੀ ਮਦਦ ਦੇ ਲਈ ਤਿਆਰ ਹੋ ਗਈ, ਦੈਟ ਮੀਨਸ ਉਹ ਜਿਹੜੀ ਪ੍ਰੋਬਲਮ ਹੈ ਉਹ ਹੋਰ ਕਿਸੇ 'ਤੇ ਨਹੀਂ ਪੈ ਸਕਦੀ। ਜਿੱਥੇ ਪ੍ਰੋਬਲਮ ਐਗਜ਼ਿਸਟ ਕਰ ਰਹੀ ਆ, ਜੇ ਅਸੀਂ ਡਰੱਗਸ ਦੀ ਗੱਲ ਕਰ ਰਹੇ ਹਾਂ ਕਿ ਸਟਰੀਟ ਡਰੱਗਸ ਕਿਉਂ ਮਿਲ ਰਹੇ ਆ, ਕਿਉਂ ਸਟਰੀਟ ਡਰੱਗਸ ਦੇ ਕਾਰਨ ਯੂਥ ਦੀਆਂ ਮੌਤਾਂ ਹੋ ਰਹੀਆਂ। ਅੱਜ ਥੋੜ੍ਹਾ ਜਿਹਾ ਇਹਦੇ ਬਾਰੇ ਵਿਚਾਰਨ ਦੀ ਕੋਸ਼ਿਸ਼ ਕੀਤੀ ਆ। ਬਹੁਤ ਕਲੀਅਰਲੀ ਅੱਜ ਟਾਈਸਨ ਸਿੰਘ ਕਲਸਲ ਅਤੇ ਅਨਮੋਲ ਸਵੈਚ ਉਹਨਾਂ ਨੇ ਆਪਣੇ ਵੱਲੋਂ ਦੱਸਿਆ ਕਿ ਅਸੀਂ ਜੇ ਇਸ ਫੀਲਡ ਦੇ ਵਿੱਚ ਰਿਸਰਚ ਕਰ ਰਹੇ ਹਾਂ, ਇੱਕ ਜਣਾ PhD ਕਰ ਰਿਹਾ, ਦੂਸਰਾ ਜਣਾ ਮਾਸਟਰਸ ਡਿਗਰੀ ਕਰ ਰਿਹਾ, ਇਹ ਸਿਰਫ ਇੱਕ ਚੀਜ਼ 'ਤੇ ਫੋਕਸ ਨਹੀਂ ਹੈ। ਇਹਦੀ ਜੜ ਤੱਕ ਜਾਣ ਦੀ ਕੋਸ਼ਿਸ਼ ਕਰ ਰਹੇ ਆ, ਰੂਟ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਆ। ਜੇ ਸਮੱਸਿਆ ਆ ਜਾਂਦੀ ਹੈ, ਅਸੀਂ ਉਹਦਾ ਹੱਲ ਜਿਹੜਾ ਜੇ ਲੱਭਣਾ, ਉਹ ਸਿਰਫ ਇਹ ਨਹੀਂ ਕਿ ਉੱਪਰੋਂ ਕਰ ਦੇਣਾ। ਜਦ ਤੱਕ ਜੜ ਤੱਕ ਨਹੀਂ ਜਾਵਾਂਗੇ, ਉਦੋਂ ਤੱਕ ਉਹ ਜਾਂ ਤਾਂ ਸਾਡਾ ਇਰਾਦਾ ਨਹੀਂ ਹੈ, ਸਾਡਾ ਇੰਟੈਂਸ਼ਨ ਨਹੀਂ ਸਾਡੀ ਹੈਗੀ। ਜੇ ਇੰਟੈਂਸ਼ਨ ਹੈਗੀ ਹੈ ਤਾਂ ਹੁਣ ਤੱਕ ਇੰਪਰੂਵਮੈਂਟ ਕਿਉਂ ਨਹੀਂ ਹੋ ਰਹੀ? ਲਗਾਤਾਰ ਓਵਰਡੋਜ਼ ਦੇ ਕੇਸਿਸ ਕਿਉਂ ਵੱਧ ਰਹੇ ਆ? ਜਿਹੜੀ ਗੈਂਗ ਵਾਰਸ ਦੇ ਵਿੱਚ ਲੋਕ ਮਰ ਰਹੇ ਆ, ਉਹ ਕਿਉਂ ਮਰ ਰਹੇ ਆ? ਇਹ ਸਵਾਲ ਕਿੰਨੇ ਸਾਲਾਂ ਦੇ ਅਸੀਂ ਕਰੀ ਜਾ ਰਹੇ ਹਾਂ ਅਤੇ ਅੱਜ ਵੀ ਅਸੀਂ ਉੱਥੇ ਦੇ ਉੱਥੇ ਹੀ ਖੜ੍ਹੇ ਹਾਂ। ਮੈਂ ਰੋਜ਼ ਕਹਿੰਦੀ ਹੁੰਦੀ ਹਾਂ, ਇਹ ਤਾਂ ਫਿਰ ਗਾਰੇ ਦੇ ਵਿੱਚ ਪੈਰ ਘਸਾਉਣ ਵਾਲੀ ਗੱਲ ਹੈ। ਤੁਸੀਂ ਉੱਥੇ ਹੀ ਖੜ੍ਹੇ ਹਾਂ, ਇੱਕ ਕਦਮ ਵੀ ਤੁਸੀਂ ਅਗਾਂਹ ਨਹੀਂ ਵੱਧ ਰਹੇ, ਰਾਦਰ ਤੁਹਾਡੀ ਜਿਹੜੀ ਸਿਚੁਏਸ਼ਨ ਹੈ ਉਹ ਵਰਸ ਹੋਈ ਜਾ ਰਹੀ ਹੈ। ਸੋ ਇਹਨਾਂ ਨੌਜਵਾਨਾਂ ਨੇ ਦੋਹਾਂ ਨੇ ਆਪੋ ਆਪਣੇ ਐਂਗਲਸ ਪੇਸ਼ ਕੀਤੇ ਆ। ਉਸ ਤੋਂ ਪਹਿਲਾਂ ਜਿਹੜਾ ਇੱਕ ਹੋਰ ਵੱਖਰਾ ਐਂਗਲ ਸੀ, ਉਹ ਗਿਆਨੀ ਨਰਿੰਦਰ ਸਿੰਘ ਆਪਣੇ ਵੱਲੋਂ ਪੇਸ਼ ਕਰਕੇ ਗਏ ਆ। ਅਖੀਰ 'ਚ ਇਹ ਕੀ ਕਹਿਣਾ ਚਾਹੁੰਦੇ ਨੇ, ਆਪਾਂ ਇੱਕ ਵਾਰੀ ਫਿਰ ਕਨਕਲੂਜਨ ਦੇ ਵਿੱਚ ਟਾਈਸਨ ਕੋਲੋਂ ਮੈਂ ਪੁੱਛਣਾ ਚਾਹੁੰਦੀ ਹਾਂ। ਟਾਈਸਨ, ਐਨੀਥਿੰਗ ਇਨ ਕਲੋਜ਼ਿੰਗ? Yeah, Navjot, thanks for having us today. It's very appreciated. Just to end, I wanted to draw a comparison between... All right, sorry, I want to actually draw a difference between using drugs and dying from drugs. And in our communities, in many communities, we have issues with problematic alcohol use, whether we see it at the open bar or at our homes. But even when we struggle with alcohol use, we don't die from it because we know how much we're drinking. We know the potency, like 40%. And we know exactly what we're drinking, so it's safe. It's not harmless, but we don't die. And I think that should be the same for all drugs. It used to be, but crack down on borders from Punjab to here, we've seen increases in what's in the drugs. It's more mixed than ever. We can't guess what's in it. And we want a regulated supply where we know exactly what we're taking, so people can use safely. And although there are some harms related to drug use, none of them are as bad as having people in our community die. And I think that's a really big difference. So we want to keep people alive. And we know, and we'll touch on this a few times as well already, but we continue to try to enforce gangs to reduce gang violence, but what we could actually be doing is taking all their profit away, because a lot of their profit, resources, money come from the drug trade. So legalizing drugs will not only stop overdoses by allowing us to know what's in our drugs, it will also stop that kind of gang-related harm. So thank you. Anmol? Hanji, yeah, thank you so much. For having us on today. Bisa no opportunity diti. Yeah, exactly what Tyson said. Shrab the botlan they likhe hunda 40% alcohol content. Beer they likhe hunda 7% alcohol content. So apanu pata, you know, like apa dekhne apni community vich bahut shrab na problem aundi vi par mardeni ke te bahut log ke vari later in life shad vi dinde ne hai na, like apa bahut success stories vi dekhne hain par drugs se na lo opportunity nahi mil rahi. Ab aj apa international
ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ ਕੀਤੀ ਵੀ ਇਹ 18 ਸਾਲਾਂ ਦੇ ਜਵਾਕ 20 ਸਾਲਾਂ ਦੇ ਜਵਾਕ BC ਦੇ ਵਿੱਚ ਲਾਈਫ ਐਕਸਪੈਕਟੈਂਸੀ already ਬਹੁਤ ਘੱਟ ਗਈ because of drug overdoses ਜਦੋਂ ਦੇ 2016 ਦੀ ਇੱਥੇ ਲਾਈਫ ਐਕਸਪੈਕਟੈਂਸੀ ਘੱਟ ਗਈ and that means ਕਿ we're not living as long ਇਹ issue ਕਰਕੇ and you know ਪਰ ਸ਼ਰਾਬ ਨਾਲ ਆਪਾਂ we don't see that ਲੋਕਾਂ ਮੇ ਮਰ ਨਹੀਂ ਰਹੇ and drugs ਨਾਲ ਵੀ ਉਵੇਂ ਹੋਣਾ ਚਾਹੀਦਾ and exactly Tyson ਕਹਿ ਕੇ ਗਿਆ ਵੀ drugs ਇਵੇਂ ਤਾਂ ਹੈ ਨਹੀਂ ਵੀ drugs ਦੇ ਕੋਈ harm ਨਹੀਂ ਹੈ ਕਿ drugs ਦੇ ਵੀ health harm ਨੇ ਤੇ ਸ਼ਰਾਬ ਨਾਲ ਆਪਾਂ ਦੇਖਦੇ ਹਾਂ ਸ਼ਰਾਬ ਦੇ ਬਹੁਤ health harm ਨੇ ਪਰ ਜੇ ਜਿੰਨੇ ਵੀ ਮੈਂ ਆਪਣੀ ਲਾਈਫ ਦੇ ਵਿੱਚ you know ਬਹੁਤ as a ਪੰਜਾਬੀ ਕੁੜੀ ਮੈਂ ਬਹੁਤ ਲੋਕਾਂ ਨੂੰ ਆਪਣੀ ਲਾਈਫ ਵਿੱਚ ਦੇਖਿਆ ਜਿਨ੍ਹਾਂ ਨੇ ਸ਼ਰਾਬ ਨਾਲ struggle ਕੀਤੀ ਹੈ ਜੇ ਉਹ ਮਰ ਜਾਂਦੇ ਫਿਰ ਮੇਰੀ ਲਾਈਫ ਬਹੁਤ ਡਿਫਰੈਂਟ ਹੁੰਦੀ ਮੈਂ ਬਹੁਤ people ਜਿਨ੍ਹਾਂ ਨੂੰ ਮੈਂ ਲਵ ਕਰਦੀ ਹਾਂ I would have lost those people and that would be really hard and I think every single family ਆਪਣੀ community ਵਿੱਚ ਕਹਿ ਸਕਦੀ ਹੈ ਵੀ ਜਿਹੜੇ ਉਹਨਾਂ ਦੇ loved one ਜਿਹੜੇ ਸ਼ਰਾਬ ਨਾਲ struggle ਕਰਦੇ ਨੇ ਜੇ ਉਹ ਮਰ ਜਾਂਦੇ their whole life would have been changed and we would have had so much loss and that's what we're seeing with drugs ਨਾਲ ਵੀ ਜੇ legal regulated ਹੋਵੇ ਆਪਾਂ ਨੂੰ ਪਤਾ ਲੋਕਾਂ ਨੂੰ ਪਤਾ ਹੋ ਗਿਆ ਵੀ ਕਿੰਨੀ ਕੁ ਵਰਤ ਰਹੇ ਨੇ ਅਤੇ ਉਹ ਆਪਣੀ ਮਰਜ਼ੀ ਨਾਲ ਮੇ ਵੀ ਇੱਕ ਦਿਨ ਹਟਾ ਵੀ ਸਕਦੇ ਨੇ ਅਤੇ ਉਹ ਦੂਜਾ ਪਾਸਾ we need more health services and ਉਹਦੀ ਵੀ ਆਪਾਂ ਅੱਜ ਕੱਲ੍ਹ ਕੀਤੀ ਬਹੁਤ I think ਅੱਜ we've talked about a lot of stuff ਕਿ ਇੱਕ ਪਾਸਿਓਂ we need more culturally appropriate health services ਇੱਕ ਪਾਸਿਓਂ ਆਪਾਂ ਗੱਲ ਕੀਤੀ ਵੀ ਜਿਹੜੀ legal regulated supply ਆ ਉਹਦੇ ਨਾਲ gangs ਦਾ profit ਘਟਾ ਸਕਦੇ ਹਾਂ gang ਵਾਲਾ violence ਉਹ ਵੀ ਘੱਟ ਸਕਦਾ and we can stop overdose deaths, right? Like we need to shift the way ਜਿਹੜੇ ਤਰੀਕੇ ਨਾਲ ਆਪਾਂ drugs ਬਾਰੇ ਸੋਚਦੇ ਹਾਂ ਆਪਾਂ ਨੂੰ ਸਾਰਾ shift ਕਰਨਾ ਪੈਣਾ so that ਆਪਣੀ community ਵੀ thrive ਕਰ ਸਕੇ since ਆਪਣੀ community ਇੱਥੇ ਕੈਨੇਡਾ ਪਹੁੰਚੀ ਹੈ we've seen so much success ਹੈ ਪਰ I think ਕਿ ਇਹ ਇੱਕ area ਜਿੱਥੇ ਆਪਾਂ ਫਿਰ ਵੀ ਨਈ success ਦੇਖ ਰਹੇ and that's why ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕਹਿਣਾ ਚਾਹੀਦਾ that we need a regulated drug supply so that ਆਪਣੀ community ਵੀ you know success ਦੇਖ ਸਕਦੀ ਹੈ thrive ਕਰ ਸਕਦੀ ਹੈ ਐਗਜ਼ੈਕਟਲੀ ਬਹੁਤ ਬਹੁਤ ਸ਼ੁਕਰੀਆ ਟਾਈਸਨ ਤੇ ਅਨਮੋਲ ਤੁਹਾਡਾ ਥੈਂਕ ਯੂ ਸੋ ਮੱਚ ਤੁਸੀਂ ਇੱਕ ਵੱਖਰੇ ਐਂਗਲ ਤੋਂ ਅੱਜ ਜਿਹੜੀ ਇਹ ਗੱਲਬਾਤ ਕੀਤੀ ਆ ਪਰ ਨਾਲ ਮੈਂ ਇੱਕ ਦੋ ਗੱਲਾਂ ਹੋਰ ਐਡ ਕਰਨਾ ਚਾਹੁੰਦੀ ਹਾਂ ਕਿ ਬੀਇੰਗ ਅ ਕਮਿਊਨਿਟੀ ਜਦੋਂ ਵੀ ਅਸੀਂ ਆਪਣੇ ਇਲੈਕਟਿਡ ਓਫੀਸ਼ੀਅਲਸ ਨੂੰ ਅਕਾਊਂਟੇਬਲ ਬਣਾਉਣਾ ਹੈ ਜਾਂ ਸਾਨੂੰ ਰੀਅਲੀ ਉਹਨਾਂ ਦੇ ਕੋਲੋਂ ਕੀ ਚਾਹੀਦਾ ਹੁੰਦਾ ਸਾਨੂੰ ਬਹੁਤ ਸਪਸ਼ਟ ਹੋਣਾ ਚਾਹੀਦਾ ਸਾਡੇ ਆਮ ਕਰਕੇ ਆਪਾਂ ਇਹ ਗੱਲ ਮਹਿਸੂਸ ਕਰਦੇ ਹਾਂ ਕਿ ਇਲੈਕਟਿਡ ਓਫੀਸ਼ੀਅਲਸ ਦੇ ਲਈ ਵੀ ਅਸੀਂ ਇੱਕ ਸਾਈਕੋਫੈਂਸੀ ਵਾਲਾ ਜਿਹੜਾ ਸਾਡਾ ਐਟੀਟਿਊਡ ਹੈ ਨਾ ਕਈ ਵਾਰ ਉਹ ਬਣ ਜਾਂਦਾ ਕਿ ਅਸੀਂ ਉਹਨਾਂ ਦੇ ਮੂੰਹ ਦੇ ਉੱਤੇ ਕੋਈ ਗੱਲ ਨਹੀਂ ਕਹਿੰਦੇ ਅਸੀਂ ਕੋਈ ਜਿਹੜੀ ਡਿਮਾਂਡ ਹੈ ਉਹ ਨਹੀਂ ਸਾਨੂੰ ਚਾਹੀਦੀ ਹੁੰਦੀ ਸਾਨੂੰ ਇਹੀ ਬਹੁਤ ਹੁੰਦਾ ਕਿ ਠੀਕ ਹੈ ਸਾਡਾ ਉਹਨਾਂ ਦੇ ਨਾਲ ਬੈਠਣ ਉੱਠਣਾ ਜਾਂ ਅਸੀਂ ਖੜ੍ਹਦੇ ਹਾਂ ਇਹ ਗੱਲ ਨਹੀਂ ਹੁੰਦੀ ਇਹ ਤਾਂ ਇਹ ਹੋ ਗਿਆ ਕਿ ਤੁਸੀਂ ਕੋਈ ਆਪਣਾ ਜਿਵੇਂ ਇੰਡੀਆ ਵਾਲਾ ਸਟਾਈਲ ਹੁੰਦਾ ਨਾ ਸਾਡਾ ਕਿ ਸਾਡਾ ਫਲਾਣੇ ਦੇ ਨਾਲ ਖੜ੍ਹਨ ਬੈਠਣ ਦਾ ਕੰਮ ਹੈ ਜੇ ਤੁਹਾਡਾ ਕਿਸੇ ਦੇ ਨਾਲ ਖੜ੍ਹਨ ਉੱਠਣ ਬੈਠਣ ਹੈਗਾ ਅਤੇ ਉਹਨਾਂ ਦੇ ਨਾਲ ਇਹੋ ਜਿਹੇ ਮੁੱਦੇ ਵੀ ਤੁਸੀਂ ਗੰਭੀਰਤਾ ਦੇ ਨਾਲ ਡਿਸਕਸ ਕਰ ਸਕਦੇ ਹੋ ਆਪਣੀਆਂ ਗੱਲਾਂ ਕਹਿ ਸਕਦੇ ਹੋ ਮਨਵਾ ਸਕਦੇ ਹੋ ਮੈਂ ਕੱਲ੍ਹ ਦੀ ਗੱਲ ਕਰ ਰਹੀ ਹਾਂ ਅਨਮੋਲ ਬੱਚਿਆਂ ਦੇ ਨਾਲ ਗੱਲਬਾਤ ਹੋ ਰਹੀ ਸੀ ਆਹੀ ਇਸ਼ੂਜ਼ ਦੇ ਉੱਤੇ ਕਿ ਕੀ ਹੋ ਰਿਹਾ ਹੈ ਮੈਨੂੰ ਬੜਾ ਧਿਆਨ ਦੇ ਨਾਲ ਗੱਲ ਕਰਨੀ ਪੈ ਰਹੀ ਸੀ ਕਿਉਂਕਿ ਬੱਚੇ ਮੇਰੇ ਛੋਟੇ ਆ ਜੇ ਕਿ ਵੀ ਮੈਂ ਕਿੰਨੀ ਕੁ ਗੱਲ ਕਰਾਂ ਕਿਹੋ ਜਿਹੀ ਗੱਲ ਕਰਾਂ ਪਰ ਇੱਕ ਚੀਜ਼ ਸੱਚੀ ਮੁੱਚੀ ਉਹਦੇ ਵਿੱਚ ਬੜੀ ਸਪਸ਼ਟ ਸੀ ਕਿ ਵੀ ਨਸ਼ਾ ਜਿਹੜਾ ਉਹ ਕੋਈ ਵੀ ਮਾੜਾ ਆ ਡਰੱਗ ਜਿਹੜੀ ਆ ਉਹ ਕੋਈ ਵੀ ਮਾੜੀ ਆ ਉਹਦਾ ਕੋਈ ਹੈਲਥ ਦੇ ਉੱਤੇ ਬਹੁਤੇ ਪੋਜ਼ੀਟਿਵ ਇਫੈਕਟ ਨਹੀਂ ਪੈਂਦੇ ਪਰ ਇਹ ਹੈ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਕਦੇ ਤੁਸੀਂ ਆਪਣੇ ਰੈਕ੍ਰੀਏਸ਼ਨ ਦੇ ਲਈ ਉਹਨੂੰ ਯੂਜ਼ ਕਰ ਰਹੇ ਹੋ ਥੋੜ੍ਹਾ ਬਹੁਤ ਤੁਸੀਂ ਕਿਸੇ ਖੁਸ਼ੀ ਮਨਾਉਣ ਲਈ ਜਾਂ ਕੋਈ ਦੁੱਖ ਮਨਾਉਣ ਲਈ ਉਹਦਾ ਇਸਤੇਮਾਲ ਕਰ ਰਹੇ ਹੋ ਕੋਈ ਦਵਾਈ ਦੀ ਤਰ੍ਹਾਂ ਜਿਵੇਂ ਦਾਰੂ ਕਹਿ ਦਿੰਦੇ ਆ ਉਸ ਤਰ੍ਹਾਂ ਵਰਤ ਰਹੇ ਹੋ ਉਹ ਹਰ ਕਿਸੇ ਦਾ ਆਪੋ ਆਪਣਾ ਅੰਦਾਜ਼ ਹੋ ਸਕਦਾ ਆਪੋ ਆਪਣੀ ਲੋੜ ਹੋ ਸਕਦੀ ਹੈ ਸਾਨੂੰ ਆਪਣੇ ਆਪ ਬਾਰੇ ਵੀ ਅਵੇਅਰ ਹੋਣਾ ਚਾਹੀਦਾ ਕਿ ਅਸੀਂ ਕਿਸੇ ਚੀਜ਼ ਦੀ ਵਰਤੋਂ ਕਿੰਨੀ ਕੁ ਕਰ ਰਹੇ ਹਾਂ ਅਤੇ ਕਾਹਦੇ ਲਈ ਸਾਡਾ ਪਰਪਜ਼ ਕੀ ਹੈਗਾ ਜਦੋਂ ਇਹੋ ਜਿਹੀ ਗਾਈਡੈਂਸ ਜਾਂ ਨਹੀਂ ਹੁੰਦੀ ਜਾਂ ਸਾਨੂੰ ਇਸ ਬਾਰੇ ਅਵੇਅਰਨੈਸ ਨਹੀਂ ਹੈਗੀ ਉਦੋਂ ਵੀ ਔਖਿਆਈ ਆਉਂਦੀ ਆ ਦੂਸਰੀ ਚੀਜ਼ ਹੈ ਜਦੋਂ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦੇ ਆ ਜਾਂ ਲੋੜ ਤੋਂ ਵੱਧ ਹੋ ਜਾਂਦੀ ਇਹ ਚੀਜ਼ ਈਵਨ ਰੈਗੂਲੇਟਿਡ ਡਰੱਗਸ ਦੀ ਵੀ ਆਪਾਂ ਗੱਲ ਕਰਦੇ ਹਾਂ ਜੇ ਆਪਾਂ ਸ਼ਰਾਬ ਦੀ ਵੀ ਗੱਲ ਕਰ ਲਈਏ ਬਹੁਤ ਘਰਾਂ ਦੇ ਵਿੱਚ ਸਮੱਸਿਆਵਾਂ ਜਿਹੜੀਆਂ ਸ਼ਰਾਬ ਨੇ ਵੀ ਪੈਦਾ ਕੀਤੀਆਂ ਹੋਈਆਂ ਅਗੇਨ ਅਸੀਂ ਕਾਉਂਸਲਿੰਗ ਲਈ ਨਹੀਂ ਜਾਂਦੇ ਹੁਣ ਕਈ ਲੋਕ ਕਾਉਂਸਲਿੰਗ ਲਈ ਜਾਂਦੇ ਆ ਉਹ ਫਿਰ ਕਹਿੰਦੇ ਆ ਵੀ ਸਾਡੇ ਕਾਉਂਸਲਰ ਵੀ ਕਲਚਰਲੀ ਸੈਂਸਿਟਿਵ ਨਹੀਂ ਹੈਗੇ ਸਾਡੇ ਕੋਲ ਉਹ ਸਰਵਿਸਿਜ਼ ਵੀ ਨਹੀਂ ਹੈਗੀਆਂ ਸੋ ਮੈਨੂੰ ਲੱਗਦਾ ਕਿ ਇਹ ਸਾਰਾ ਕੁਝ ਬਹੁਤ ਜ਼ਿਆਦਾ ਕੰਪਲੈਕਸ ਜਿਹਾ ਹੋਇਆ ਪਿਆ ਜਿਹਨੂੰ ਕਿ ਸਾਨੂੰ ਇਕੱਲਾ ਇਕੱਲਾ ਕਰਕੇ ਦੇਖਣ ਦੀ ਜ਼ਰੂਰਤ ਹੈਗੀ ਆ ਪਰ ਅੱਜ ਤੁਸੀਂ ਮੈਨੂੰ ਲੱਗਦਾ ਕਾਫੀ ਕਲੀਅਰਲੀ ਆਪਣੀਆਂ ਗੱਲਾਂ ਬਾਤਾਂ ਕਹੀਆਂ ਇਸ ਲਈ ਮੈਂ ਤੁਹਾਡੇ ਲਈ ਥੈਂਕਫੁਲ ਹਾਂ
Yeah, thank you so much to see at the end here. Yeah, like बहुत ज़्यादा different issues ने जिहड़े आपां नूं देखने पैणे ने and जदों आपां इकट्ठे होके देखते हैं we're hopefully going to be able to make a big difference.